वृंदावत वंदनीय अनुकुमार सर्वकला समरथ लोलन ते रखो प्रभु नानक दे कर हथ फिरत फिरत प्रमे आया परया तो शरणाय नानक की प्रभ बेनती अपनी भगती लाए प्रभ सब किछ तेरा जे मैं किछ नहीं मैं किछ नहीं सब किछ तेरा मैं किछ नहीं मैं किछ नहीं Thank you.
कारोबार संकोचते हुए आप गुरु दरबार च पहुंचे हो। चित बिरतियां नूं एकाग्र करो, बाहरों जाण ते रोको। अज का जो दिन है ये सारे संसार के इतिहास विच जब तो संसार रचिया उस वेले तो एक महान महत्वपूर्ण दिन है जिसनों असी समझ नहीं सके ते दुनिया नूं दस नहीं सके। संसार नूं नहीं असी यह गल दस सके क्योंकि एक बहुत बड़ा असूल गुरु महाराज ने कायम किया सी जिसनों असी संसार तक पहुँचा नहीं सके, केवल कुरबानी तक महदूद कर लिया भी गुरु महाराज ने अपना बलिदान दिता। उदों असी कोई सिक्ख्या नहीं ली क्योंकि ऐसिया अलौकिक बातां गुरुआ ने साडे भूमि दे मंच दे उत्ते कीतियां ने कि जिन्हां दे असी असली अर्थ नहीं समझ सके। जे असी पढ़ लैने कि गुरु नानक पातशाह ने नवाब दे नाल जाके मस्जिद दे विच नमाज पढ़न वेले उन्हां नूं इह कहा कि तुसीं बावजूद नमाज पढ़न दे नमाज नहीं पढ़ी, थोड़ी दरगाह दे विच कबूल नहीं हुई, थोड़ी नमाज कज़ा हो गई है, खंडित हो गई है, लेखे च नहीं पई, लेखे च थोड़ा उठना बैठना पिया, मस्जिद च आ जाना पिया, लेकिन रब नाल तुहाडा कनैक्शन नहीं जुड़िया। क्योंकि जिन्हें नमाज पढ़नी सी वह घोड़े खरीदता फिरदा सी, बछेरी मोड़दा सी, अनेक फुरने होंदे ने साडे। जे गुरु नानक जाण गया तो वाहिगुरू तो फिर जानता ही है सब कुछ। जे भला सी ये थोड़ी देर वास्ते मान लीए कि हुण तां गुरु नानक साहब इत्थे है नहीं, जिन्हों का गुरु ग्रंथ साहब ते विश्वास घट है, तां फिर वो नमाज नूं साडे जपजी साहब नूं कौन वाच कर रहा। पढ़ी जाने हैं मन कितने मिलता, डर नहीं लगता। अब ये तो गुरु साहब ने गल पहला ही मना करती है, तो कज़ा हो रहा साडा पाठ किसी लेखे च नहीं पै रहा क्योंकि असी अपने आप नूं तैयार नहीं करिया जपजी साहब पढ़न वास्ते। केवल नमाज तो कहानी असी लंघ सके, उहदी प्रशंसा करते हैं, अपने वास्ते कुछ नहीं है। सो इस तरह के नाल बेअंत सिख इतिहास के अंदर, गुरुआ के इतिहास के अंदर, दुनिया के वास्ते बेअंत ऐसिया मिसाल कायम कीतिया ने कि जिन्हों जे असी अपना लीए तो असी यूनीवर्सल बंदे बन जाने, सारे संसार के संदे सैक्शनल नहीं रेंदे, सारा ही संसार साडा हो जाता। बहुत वड्डी अप्रोच सी गुरु नानक पातशाह दी, असी रोल दित्ती क्योंकि साडे कमलियां दे हत्थ विच आ गई। अपनी जो साडी सोच सी उसका जिहड़ा नैरो सर्कल सी उह तों बाहर नहीं असी कढ सके। इत्थे तक कि गुरु ग्रंथ साहिब दी बाणी ते वी असी पाबंदी ला ली भई सिर्फ जिहने अमृत छकिया उह पढ़ सकदा, दूसरा नहीं पढ़ सकदा। एक विचार दे नाल देखो, गुरु नानक पातशाह ने अमृत छकन वालियां दे सामने बाणी विचारी सी कि दूजियां दे सामने विचारी सी, आपे ही देखो सोची। वह तो याद नहीं रहिंदी, जे उन्हें लिख ली होवे उह पढ़दे होण फिर असीं जाके उन्हां दे हत्थ चों गुटका खोलांगे, ताया जे अमृत नहीं छकिया तू नहीं पढ़ सकदा। इहनूं किड्डी तंगदिली है साडी, हर गल तंगदिली चलदी है। ਉਹ ਗੁਰੂ ਗ੍ਰੰਥ ਸਾਹਿਬ ਦੀ ਜੋ ਤਾਲੀਮ ਸੀ ਉਹ ਤਾਂ ਵਿਪਰੀਤ ਹੋ ਗਏ, ਅਸੀਂ 100% ਟੁੱਟ ਗਏ ਉਹਦੇ ਨਾਲੋਂ, ਸਾਨੂੰ ਸੋਝੀ ਨਹੀਂ ਆਉਂਦੀ, ਹੋਰ ਇਹ ਕੁਛ ਬਣ ਗਿਆ ਧਰਮ ਦਾ। ਉਹ ਰੋਸ਼ਨੀ ਨਹੀਂ ਰਹੀ, ਉਹ ਚੀਜ਼ ਨਹੀਂ ਰਹੀ ਸਾਡੇ ਅੰਦਰ, ਪ੍ਰਕਾਸ਼ ਨਹੀਂ ਰਿਹਾ, ਸਾਡੀ ਯੂਨੀਵਰਸਲ ਅਪਰੋਚ ਨਹੀਂ ਰਹੀ, ਨਿੱਕੀ ਜਿਹੀ ਅਪਰੋਚ ਹੋ ਗਈ ਸਾਡੀ। ਬਹੁਤ ਵੱਡਾ ਜੋ ਗਿਆਨ ਸੀ ਦੁਨੀਆ ਨੂੰ ਦੇਣ ਵਾਲਾ, ਗੁਰੂ ਨੇ ਸਾਡੇ ਉੱਤੇ ਬਹੁਤ ਵੱਡਾ ਵਿਸ਼ਵਾਸ ਕਰਿਆ ਸੀ, ਪੁਜਾਰੀ ਕਲਾਸ ਵਿੱਚੋਂ ਉਡਾਤੀ ਸੀ ਕਿਉਂਕਿ ਉਹ ਦੂਸ਼ਿਤ ਹੋ ਜਾਂਦੀ ਹੈ। ਪਹਿਲਾਂ ਸਾਡੇ ਜਿਹੜੇ ਬਜ਼ੁਰਗ ਸੀ ਸਾਡੇ ਹੀ ਮਾਂ ਬਾਪ, ਉਹ ਬੜੇ ਸਿਆਣੇ ਸੀ ਸਭ ਤੋਂ, ਬੜੀ ਦੇਰ ਤੱਕ ਉਹਨਾਂ ਨੇ ਇੱਕ ਵਰਗ ਬਣਾ ਰੱਖਿਆ ਕਿ ਤੁਸੀਂ ਭਾਈ ਕੰਮ ਨਾ ਕਰੋ, ਕੁਛ ਨਾ ਕਰੋ, ਤੁਹਾਡੇ ਕੱਪੜੇ ਦਾ ਫਿਕਰ, ਤੁਹਾਡੀ ਰੋਟੀ ਦਾ ਫਿਕਰ, ਤੁਹਾਡੇ ਰਹਿਣ ਦਾ ਫਿਕਰ ਅਸੀਂ ਕਰਾਂਗੇ। ਤੁਸੀਂ ਕੀ ਕਰਨਾ ਹੈ, ਤੁਸੀਂ ਭਾਈ ਰਿਸਰਚ ਕਰੋ, ਅੰਦਰਲੀਆਂ ਖੋਜਾਂ ਖੋਜੋ ਅਤੇ ਅਟਲ ਸੱਚਾਈਆਂ ਨੂੰ ਤੁਸੀਂ ਅੰਕਿਤ ਕਰੋ ਅਤੇ ਉਹ ਸਾਨੂੰ ਸੁਣਾਓ ਫਿਰ ਤੁਸੀਂ, ਕਿਉਂਕਿ ਤੁਸੀਂ ਰੋਟੀ ਪਾਣੀ 'ਚ ਰੁੱਲ ਜਾਓਗੇ।
ਉਹ ਕਲਾਸ ਨੂੰ ਬ੍ਰਾਹਮਣ ਕਲਾਸ ਬਣਾ ਦਿੱਤਾ। ਜੇ ਤਾਂ ਬੰਦਾ ਚੱਲਦਾ ਸੀ ਤਾਂ ਰਹਿੰਦਾ ਸੀ, ਜੇ ਗਿਰ ਜਾਂਦਾ ਸੀ ਹੇਠਲੀਆਂ ਸ਼੍ਰੇਣੀਆਂ 'ਚ ਉਹਨੂੰ ਦਾਖਲ ਕਰ ਦਿੱਤਾ ਜਾਂਦਾ ਸੀ, ਫਿਰ ਉਹ ਬ੍ਰਾਹਮਣ ਨਹੀਂ ਸੀ ਰਹਿੰਦਾ। ਵੱਡੇ ਵੱਡੇ ਜਿਹੜੇ ਬ੍ਰਾਹਮਣ ਹੋਏ ਨੇ, ਜਿਸ ਤਰ੍ਹਾਂ ਦੇ ਨਾਲ ਸ਼੍ਰੀ ਰਾਮ ਚੰਦਰ ਜੀ ਦੇ ਗੁਰੂ ਸੀ ਵਸ਼ਿਸ਼ਟ ਜੀ, ਉਹ ਬ੍ਰਾਹਮਣ ਨਹੀਂ ਸੀਗੇ, ਉਹਨਾਂ ਨੂੰ ਬ੍ਰਾਹਮਣ ਦੀ ਪਦਵੀ ਮਿਲੀ ਸੀ। ਉਹ ਆਪ ਅਛੂਤ ਸੀਗੇ, ਛੋਟੀਆਂ ਛੋਟੀਆਂ ਜਾਤਾਂ 'ਚੋਂ ਉੱਠ ਕੇ ਵੱਡੇ ਵੱਡੇ ਰੁਤਬੇ ਉਹਨਾਂ ਨੇ ਪ੍ਰਾਪਤ ਕਰੇ, ਜਿਵੇਂ ਡਿਗਰੀ ਹੁੰਦੀ ਹੈ PhD। ਇਹਨਾਂ ਨੂੰ ਮਹਾਰਾਜ ਕਹਿੰਦੇ ਵੀ ਰਹੇ ਵੀ ਸਾਡੇ ਤਾਂ ਬ੍ਰਾਹਮਣ ਉਹਨੂੰ ਕਹਿੰਦੇ ਨੇ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ, ਜਾਤ ਨੂੰ ਨਹੀਂ ਅਸੀਂ ਮੰਨਦੇ। ਲੇਕਿਨ ਅੱਗੇ ਜਾ ਕੇ ਕਲਾਸ ਬਣ ਗਈ, ਕਲਾਸ ਬਣ ਕੇ ਇਹ ਪੁਜਾਰੀ ਕਲਾਸ ਬਣ ਗਈ, ਤਰੱਕੀ ਰੋਕੀ ਉਹ ਰਿਜੈਕਟ ਹੋ ਗਈ ਵੀ ਨਹੀਂ ਤੁਹਾਡਾ ਹੁਣ ਕੋਈ ਕੰਮ ਨਹੀਂ ਹੈ, ਕਿਉਂਕਿ ਤੁਸੀਂ ਅਸਲੀ ਕੰਮ ਜੋ ਕਰਿਆ ਸੀ ਉਹਨੂੰ ਖਾਨਦਾਨੀ ਬਣਾ ਲਿਆ। ਗੁਰੂਆਂ ਨੇ ਵੀ ਗੱਦੀ ਸ਼੍ਰੀ ਚੰਦ ਨੂੰ ਨਹੀਂ ਸੀ ਦਿੱਤੀ ਵੀ ਇਹ ਖਾਨਦਾਨੀ ਬਣ ਜਾਓ, ਦਾਤੂ ਦਾਸੂ ਜੀ ਨੂੰ ਸੀ ਦਿੱਤੀ ਕਿ ਖਾਨਦਾਨੀ ਬਣ ਜਾਓ। ਜੇ ਚੌਥੇ ਪਾਤਸ਼ਾਹ ਤੋਂ ਬਾਅਦ ਚੱਲਿਆ, ਉਹ ਉੱਤਰਾਧਿਕਾਰੀ ਇੰਨੇ ਜ਼ਬਰਦਸਤ ਹੋਏ, ਉਹਨਾਂ ਦੇ ਮੁਕਾਬਲੇ ਦਾ ਹੋਰ ਕੋਈ ਹੈ ਨਹੀਂ ਸੀ। ਅਖੀਰ ਗੁਰੂ ਦਸਵੇਂ ਪਾਤਸ਼ਾਹ ਜੋ ਕੁਰਬਾਨੀ ਕਰ ਗਏ, ਹੋਰ ਕੋਈ ਹੈ ਨਹੀਂ ਸੀ ਇੰਨੀ ਕੁਰਬਾਨੀ ਕਰਨ ਵਾਲਾ। ਇਸ ਵਾਸਤੇ ਉਹ ਚੋਣ ਗਲਤ ਨਹੀਂ ਸੀ। ਗੁਰੂ ਮਹਾਰਾਜ ਨੇ ਫਿਰ ਪਰਿਵਾਰ 'ਚੋਂ ਕੱਢਤੀ, ਜੇ ਚਾਹੁੰਦੇ ਸਾਹਿਬਜ਼ਾਦਿਆਂ ਨੂੰ ਬਚਾ ਲੈਂਦੇ, ਕੋਈ ਔਖੀ ਬਾਤ ਨਹੀਂ ਸੀ ਉਹਨਾਂ ਨੂੰ। ਉਹਨਾਂ ਨੇ ਸਾਡੇ ਉੱਤੇ ਵਿਸ਼ਵਾਸ ਕਰਿਆ ਵੀ ਹੁਣ ਇਹ 200 ਸਾਲ ਦੀ ਤਾਲੀਮ ਤੋਂ ਬਾਅਦ ਸਭ ਕੁਛ ਸਮਝ ਗਏ। 235-36 ਸਾਲ ਰਹੇ ਨੇ ਗੁਰੂ, ਬਹੁਤ ਵੱਡਾ ਸਮਾਂ ਹੈ ਜਿਹਦੇ ਵਿੱਚ ਰਹੇ ਅਤੇ ਸਾਨੂੰ ਸਮਝਾਇਆ। ਲੇਕਿਨ ਸਮੇਂ ਦੇ ਫੇਰ ਨਾਲ ਅਸੀਂ ਫਿਰ ਉੱਥੇ ਹੀ ਗਿਰ ਗਏ ਜਿੱਥੋਂ ਕੱਢੇ ਸੀ, ਉਦੋਂ ਵੀ ਥੱਲੇ ਜਾ ਗਿਰੇ। ਸੋ ਅੱਜ ਦਾ ਜੋ ਦਿਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ, ਇਹਦੇ ਵਿੱਚ ਜੋ ਅਸਲੀ ਚੀਜ਼ ਹੈ ਉਹਨੂੰ ਸਮਝਣ ਦਾ ਯਤਨ ਕਰੋ, ਉਹਦੀ ਗੌਰਵਤਾ ਨਾ ਕਰੋ ਵੀ ਹਾਂ ਬਹੁਤ ਵੱਡਾ। ਉਹਦੇ ਵਿੱਚ ਦੇਖੋ ਵੀ ਸਾਡਾ ਕਿਰਦਾਰ ਕੀ ਹੈ। ਗੁਰੂ ਨੇ ਤਾਂ ਇੱਕ ਲੀਹ ਖਿੱਚ ਦਿੱਤੀ, ਅਸੀਂ ਉਹ ਲੀਹ 'ਤੇ ਚੱਲਦੇ ਹਾਂ ਕਿ ਅਸੀਂ ਅੱਡ ਹੋ ਰਹੇ ਹਾਂ। ਗੁਰੂ ਨੇ ਲਕੀਰ ਕੀਤੀ ਖਿੱਚੀ ਸੀ ਕਿ ਇੱਕ ਤਾਂ ਕਿਸੇ ਨੂੰ ਪੈ ਨਹੀਂ ਦੇਣੀ ਅਤੇ ਇੱਕ ਕਿਸੇ ਦੀ ਮੰਨਣੀ ਨਹੀਂ ਹੈ ਜੇ ਸੱਚ ਦੇ ਉੱਤੇ ਅਸੀਂ ਚੱਲ ਰਹੇ ਹਾਂ। ਦੂਸਰਾ ਇਹ ਸੀ ਕਿ ਧੱਕਾ ਜਿੱਥੇ ਵੀ ਹੁੰਦਾ, ਗਰੀਬ 'ਤੇ ਧੱਕਾ ਹੁੰਦਾ, ਉਹਦੇ ਨਾਲ ਤੁਸੀਂ ਉਸ ਪਾਸੇ ਖੜੋ। ਜੇ ਤਾਂ ਤੁਹਾਡੇ 'ਚ ਤਾਕਤ ਹੈ ਤਾਂ ਬਰਾਬਰ ਖੜ ਜਾਓ, ਜੇ ਇੰਨੀ ਤਾਕਤ ਨਹੀਂ ਹੈ ਤਾਂ ਤੁਸੀਂ ਭਾਈ ਫਿਰ ਉਹਦੇ ਨਾਲ ਹਮਦਰਦੀ ਰੱਖੋ। ਜੇ ਜ਼ਾਹਰਾ ਤੌਰ 'ਤੇ ਹਮਦਰਦੀ ਨਹੀਂ ਰੱਖ ਸਕਦੇ ਤਾਂ ਮਨ ਵਿੱਚ ਤਾਂ ਚਿਤਵਨੀ ਚਿਤੋਂ ਉਹਦੀ ਅਰਦਾਸ ਕਰੋ ਵੀ ਸੱਚੇ ਪਾਤਸ਼ਾਹ ਗਰੀਬ ਮਾਰ ਹੋ ਰਹੀ ਹੈ। ਜੈਸਾ ਬਿੱਤ ਤੈਸਾ ਤੈਸਾ ਬਲ, ਆਪਣਾ ਬਲ ਨਹੀਂ ਹਾਰ। ਜੈਸਾ ਬਿੱਤ ਐਸਾ ਹੋਏ ਵਰਤਾ, ਆਪਣਾ ਬਲ ਨਹੀਂ ਹਾਰੇ। ਜਿੰਨੀ ਕੁ ਤਾਕਤ ਦਿੱਤੀ ਹੈ ਉਹਨਾਂ ਕੁ ਵਰਤੋ, ਆਪਣਾ ਬਲ ਨਾ ਹਾਰੋ। ਲੇਕਿਨ ਸੱਚ ਦੀ ਮਦਦ ਕਰੋ, ਝੂਠ ਦੀ ਮਦਦ ਨਾ ਕਰੋ, ਉਸ ਨੂੰ ਘਟਾਉਣ ਦਾ ਯਤਨ ਕਰੋ। ਇਹ ਬਹੁਤ ਵੱਡਾ ਉਦੇਸ਼ ਸੀ। ਗੁਰੂ ਮਹਾਰਾਜ ਨਾ ਤਿਲਕ ਦੇ ਵਿੱਚ ਵਿਸ਼ਵਾਸ ਕਰਦੇ ਸੀ, ਨਾ ਜੰਝੂ 'ਚ ਕਰਦੇ ਸੀ, ਨਾ ਉਹ ਸੁੰਨਤਾਂ 'ਚ ਕਰਦੇ ਸੀ, ਨਾ ਕਿਸੇ ਰੂਪ ਰੇਖਾ 'ਚ ਕਰਦੇ ਸੀ ਵੀ ਆਹ ਭੇਖ ਧਾਰ ਲਓ, ਆਹ ਭੇਖ ਧਾਰ ਲਓ। ਕਿਤਾਬਾਂ ਵਿੱਚ ਪਿਆ ਲਿਖਿਆ ਮਿਲੇ ਪਰ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਆਉਂਦਾ। ਜੋ ਚੌਰ 'ਤੇ ਤਖਤ ਦਾ ਮਾਲਕ ਹੁੰਦਾ ਉਹਦੀ ਬਾਤ ਚੱਲਿਆ ਕਰਦੀ ਹੈ। ਜਦੋਂ ਕਹਿੰਦੇ ਹਾਂ ਰੋਜ਼ ਅਰਦਾਸ ਦੇ ਵਿੱਚ ਵੀ ਚੌਰ ਤਖਤ ਦੇ ਮਾਲਕ, ਤਖਤ ਦਾ ਮਾਲਕ ਹੋਏਗਾ ਉਹਦਾ ਹੁਕਮ ਚੱਲੇਗਾ। ਇਹ ਤਾਂ ਨਹੀਂ ਹੈ ਵੀ ਫਲਾਣੇ ਦਾ ਹੁਕਮ ਚੱਲਿਆ ਜੀ, ਫਲਾਣੇ ਨੇ ਐਂ ਕਿਹਾ। ਗੁਰੂਆਂ ਦੀ ਕੋਈ ਗੱਲ ਉਹ ਐਸੀ ਨਹੀਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀਕੂਲ ਹੋਵੇ, ਜਿਹੜੀ ਇਹਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਰਲਦੀ ਹੋਵੇ, ਉਹ ਬਾਤ ਨਹੀਂ ਹੈ। ਕਿਉਂਕਿ ਕਥਨੀ ਤਾਂ ਕਰਨੀ ਸੁਮੇਲ ਸੀ, ਇਹ ਨਹੀਂ ਸੀ ਵੀ ਆਪ ਕੁਛ ਹੋਰ ਕਰਦੇ ਨੇ। ਕਵੀਆਂ ਵਾਂਗਣ ਕਵਿਤਾ ਬਣਾ ਕੇ ਦੇ ਤੀ, ਲਿਖਾਰੀਆਂ ਵਾਂਗਣ ਕਿਤਾਬ ਬਣਾ ਕੇ ਦੇ ਤੀ। ਜਦ ਕਿਤਾਬ ਪੜ੍ਹਦੇ ਹਾਂ ਅਸੀਂ ਕਹਿੰਦੇ ਇਹ ਤਾਂ ਬੰਦਾ ਹੀ ਬਹੁਤ ਉੱਚਾ, ਐਡੇ ਉੱਚੇ ਖਿਆਲ। ਜਦ ਉਹਦੇ ਕੋਲ ਜਾ ਕੇ ਦੇਖਾਂਗੇ ਫਿਰ ਪਤਾ ਲੱਗੂ ਇਹ ਤਾਂ ਆਰਡੀਨਰੀ ਮੈਨ, ਇਹਨੇ ਤਾਂ ਚੋਰੀ ਕਰੀ ਹੋਈ ਹੈ, 1000 ਕਿਤਾਬਾਂ ਰੱਖ ਕੇ ਵਿੱਚੋਂ ਇੱਕ ਚੁਣ ਚੁਣ ਕੇ ਗੁਲਦਸਤਾ ਬਣਾ ਦਿੱਤਾ। ਗੁਲਦਸਤਾ ਖੂਬਸੂਰਤ ਹੈ ਪਰ ਬਣਾਉਣ ਵਾਲੇ ਦਾ ਜੀਵਨ ਖੂਬਸੂਰਤ ਨਹੀਂ ਹੈ, ਭੁਲੇਖਾ ਪੈ ਜਾਂਦਾ ਇਹ ਜ਼ਬਰਦਸਤ। ਗੁਰੂਆਂ ਦਾ ਇਹ ਨਹੀਂ ਸੀ, ਗੁਰੂ ਮਹਾਰਾਜ ਨੇ ਜੋ ਗੁਰੂ ਗ੍ਰੰਥ ਸਾਹਿਬ 'ਚ ਕਿਹਾ ਉਹ ਤੋਂ ਵਿਪਰੀਤ ਨਹੀਂ ਸੀਗੇ।
ਉਹੀ ਉਹਨਾਂ ਦਾ ਜੀਵਨ ਸੀ। ਜੇ ਲਿਖਾਰੀ ਦਾ ਮਨ ਵਿਪਰੀਤ ਹੈ, ਲਿਖਾਰੀ ਨੇ ਆਪਣੇ ਮਨ ਦੀ ਗੱਲ ਲਿਖ ਦਿੱਤੀ, ਆਪਣਾ ਖਿਆਲ ਲਿਖਤਾ, ਉਹ ਸਾਨੂੰ ਨਹੀਂ ਮੰਨਣਾ ਚਾਹੀਦਾ। ਸੋ ਗੁਰੂ ਮਹਾਰਾਜ ਇਹਦੇ 'ਚ ਨਹੀਂ ਸੀ ਰੱਖਦੇ। ਉਸ ਬੰਦੇ ਨੂੰ ਜਿਹਾ ਜਿਹਾ ਪੈਦਾ ਹੋਇਆ ਹੈ, ਉਹਦੇ 'ਤੇ ਕੋਈ ਬੰਦਿਸ਼ ਨਹੀਂ ਸੀ ਲਾਉਂਦੇ। ਜੇ ਲਾਉਂਦੇ ਸੀ ਤਾਂ ਸੈਲਫ ਕਰੈਕਟਰ ਦੀ ਲਾਉਂਦੇ ਸੀ। ਜੇ ਕੇਸ ਨੇ ਸਾਡੇ, ਕੇਸ ਦਰਗਾਹ ਦੇ ਵਿੱਚੋਂ ਆਏ ਹੋਏ ਨੇ, ਕੋਈ ਚੀਜ਼ ਐਸੀ ਤਾਂ ਨਹੀਂ ਹੈ ਵੀ ਕੇਸਾਂ ਨੂੰ ਤੁਸੀਂ ਕੇਸ ਉਗਾਓ ਦਵਾਈਆਂ ਲਾ ਲਾ ਕੇ। ਹਾਂ, ਇਹਦੇ ਵਿਪਰੀਤ ਕਰਨਾ ਜਿਹੜਾ ਹੈਗਾ ਉਹਨੂੰ ਹਟਾ ਤਾ ਮਹਾਰਾਜ ਨੇ, ਵੀ ਜਿਹਾ ਜਿਹਾ ਨੇਚਰਲੀ ਤੁਸੀਂ ਆਏ ਹੋ ਉਹੋ ਜਿਹੇ ਰਹੋ। ਨੇਚਰ ਨੇ ਦਿੱਤੇ ਨੇ, ਕਦੇ ਰਿਸਰਚ ਹੋ ਜਾਏਗੀ, ਪਤਾ ਲੱਗ ਜਾਏਗਾ ਵੀ ਇਹ ਕਿੰਨੇ ਜ਼ਰੂਰੀ ਨੇ। ਪਹਿਲਾਂ ਤੋਂ ਕਹਿੰਦੇ ਸੀ ਵੀ ਮਾਸ ਨਾ ਖਾਓ, ਮਾਸ ਨਾ ਖਾਓ, ਆ ਹੁਣ ਲੱਗ ਗਏ ਕਹਿਣ ਮਾਸ। ਪਹਿਲਾਂ ਦੂਏ ਕਹਿੰਦੇ ਸੀ ਮਾਸ ਖਾਓ, ਮਾਸ ਖਾਓ, ਜ਼ੋਰ ਲਾਉਂਦੇ ਸੀ। ਸਾਡੀ ਕਮੇਟੀ ਨੇ ਸਰਕੂਲਰ ਕਰਿਆ ਹੋਇਆ ਸੀ, ਸ਼੍ਰੋਮਣੀ ਕਮੇਟੀ ਜਿਹਨੂੰ ਤੁਸੀਂ ਕਹਿੰਦੇ ਹੋ, ਮੈਨੂੰ ਜਥੇਦਾਰ ਨੇ ਦਿਖਾਇਆ ਸੀ, ਅਕਾਲ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਮਾਲੋਨ ਸਾਹਿਬ। ਮੈਂ ਉਹਨੂੰ ਕਿਹਾ ਤੁਸੀਂ, ਅਸੀਂ ਤਿਆਰ ਕਰੀ ਜਾਂਦੇ ਹਾਂ, ਤੁਸੀਂ ਅੰਮ੍ਰਿਤ ਛਕਾਈ ਜਾਓ, ਪਰ ਇੱਕ ਗੱਲ ਨਾਲ ਅਸੀਂ ਤੁਹਾਡੇ ਨਾਲ ਸਹਿਮਤ ਨਹੀਂ। ਤੁਸੀਂ ਮਾਸ ਖਾਣ ਦੀ ਗੱਲ ਕਹਿੰਦੇ ਹੋ ਔਰ ਕਹਿੰਦੇ ਹੋ ਵੀ ਨਾਮ ਜਪ ਨਾ ਜਪ, ਮਾਸ ਜ਼ਰੂਰ ਖਾ। ਫਿਰ ਜਿਹੜਾ ਮਾਸ ਖਾਊ ਉਹਨੂੰ ਹਜ਼ਮ ਕਰਨ ਵਾਸਤੇ ਸ਼ਰਾਬ ਚਾਹੀਦੀ ਹੈ, ਉਹਦਾ ਤਾਂ ਘੱਟ ਦੋਸ਼ ਹੈ। ਉਹ ਤਾਂ ਕਿਸੇ ਨੂੰ ਮਾਰਦਾ ਨਹੀਂ ਹੈ, ਗੱਲ ਨਹੀਂ ਵੱਢਣਾ, ਕੁਛ ਨਹੀਂ ਕਰਨਾ, ਉਹ ਤਾਂ ਇੱਕ ਗਲਤ ਪਾਣੀ ਪੀਣਾ, ਉਹਦੇ ਨਾਲ ਬੇਹੋਸ਼ ਹੋ ਜਾਣਾ ਆਦਮੀ ਨੇ, ਉਹ ਤਾਂ ਅੱਧਾ ਪਾਪ ਹੈ, ਉਹ ਤਾਂ ਕਿਸੇ ਦਾ ਦਿਲ ਤਾਂ ਨਹੀਂ ਦਿਖਾਉਂਦਾ। ਲੇਕਿਨ ਤਮੋ ਗੁਣ 'ਚ ਸਿੱਟਣ ਕਰਕੇ ਉਹਨੂੰ ਮਨਾ ਕਰਦੇ ਹਾਂ ਵੀ ਤੇ ਨਾਮ ਨਹੀਂ ਜਪ ਹੋਣਾ, ਤੇਰੀ ਬਿਰਤੀ ਤਮੋ ਗੁਣ ਹੋ ਜੂਗੀ, ਨਾ ਸ਼ਰਾਬ ਪੀ। ਜੇ ਮਾਸ ਖਾਣ ਨੂੰ ਕਹਿੰਦੇ ਹਾਂ ਤਾਂ ਸ਼ਰਾਬ ਤਾਂ ਆਪਣੇ ਆਪ ਆ ਗਈ, ਉਹਦਾ ਦੋਸ਼ ਘੱਟ ਆ, ਉਹਨੂੰ ਕਹੋ ਨਾ ਕਹੋ ਆਪੇ ਪੀ ਲੈਣੀ ਹੈ, ਗ੍ਰਾਹ ਤਾਂ ਨਾ। ਮੈਂ ਕਿਹਾ ਫਿਰ ਕਹਿੰਦਾ ਮੈਂ ਤੁਹਾਨੂੰ ਸਰਕੂਲਰ ਦਿਖਾਉਣਾ, ਆਹ ਸਾਡੇ ਚਾਰ ਅਸੀਂ ਹਾਂ ਜਿਹੜੇ ਮਾਸ ਨਹੀਂ ਖਾਂਦੇ, ਸਾਨੂੰ ਹੁਕਮ ਆਇਆ ਵੀ ਤੁਹਾਡੇ ਪੰਜ ਪਿਆਰਿਆਂ 'ਚ ਮਾਸ ਨਹੀਂ ਖਾਂਦੇ, ਅਸੀਂ ਤੁਹਾਨੂੰ ਰਿਮੂਵ ਕਰ ਦਾਂਗੇ ਜੇ ਤੁਸੀਂ ਇਹ ਗੱਲ ਨਾ ਕਹੀ। ਮੈਂ ਹੈਰਾਨ ਹੋ ਗਿਆ ਵੀ ਆਹ ਸਭ ਤੋਂ ਵੱਡੀ ਜਿਹੜੀ ਸਾਡੀ ਧਾਰਮਿਕ ਕਮੇਟੀ ਆ ਉਹਦੀ ਥਿੰਕਿੰਗ ਇਸ ਤਰ੍ਹਾਂ ਦੀ ਹੈ, ਗਲਤ। ਆਪਣੇ ਆਪ ਨੂੰ ਅਥਾਰਿਟੀ ਮੰਨੀ ਬੈਠੇ ਨੇ, ਜੋ ਕੁਝ ਅਸੀਂ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਨੇ। ਗੁਰੂ ਗ੍ਰੰਥ ਸਾਹਿਬ ਕਹਿੰਦਾ ਵੀ ਨਹੀਂ, ਤਮੋ ਗੁਣੀ ਭੋਜਨ ਨਹੀਂ ਖਾਣਾ। ਕਬੀਰ ਖੂਬ ਖਾਣਾ ਖਿਚੜੀ ਜਾਵਾਂ ਅੰਮ੍ਰਿਤ ਲਾਉਣ, ਸਾਦੀ ਰੋਟੀ ਖਾਓ, ਹੀਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ, ਪਹਿਲਾਂ ਜਾਨਵਰ ਮਾਰ ਕੇ ਖਾਓ, ਹੀਰਾ ਕਹਿੰਦੇ ਨੇ ਸ਼ਿਕਾਰ ਕਰਕੇ ਖਾਣਾ। ਅਹੇਰ ਬਿਰਤੀ ਹੁੰਦੀ ਹੈ, ਸ਼ਿਕਾਰ ਵਾਲੀ ਬਿਰਤੀ, ਉਹਦੇ ਵਾਸਤੇ ਪਹਿਲਾਂ ਖਾਓ ਅਤੇ ਫਿਰ ਬਦਲੇ ਦੇ ਕੇ ਆਪਣੇ ਸਿਰ ਕਟਾਓ। ਇਸ ਤਰ੍ਹਾਂ ਦੇ ਨਾਲ ਦੂਸ਼ਿਤ ਹੋ ਜਾਂਦਾ ਪ੍ਰਚਾਰ, ਗਲਤ ਹੋ ਜਾਂਦਾ। ਗੁਰੂ ਗ੍ਰੰਥ ਸਾਹਿਬ ਤੋਂ ਬਾਹਰਲੀ ਗੱਲ ਨਾ ਮੰਨੋ, ਸਾਧ ਸਿੰਘ ਜੀ ਕੋਈ ਕਹਿੰਦਾ ਚਾਹੇ ਕੁਛ ਕਹੀ ਜਾਵੇ, ਜੇ ਹਿੰਮਤ ਹੈ ਪੁੱਛ ਲਓ ਅਗਲੇ ਨੂੰ ਵੀ ਗੁਰਬਾਣੀ 'ਚ ਮੈਨੂੰ ਇਹ ਦੱਸ ਵੀ ਕਿਤੇ ਆਉਂਦੀ ਹੈ ਇਹ ਗੱਲ ਜਿਹੜੀ ਤੈਂ ਕਹੀ ਹੈ। ਰਲਦੀ ਗੱਲ ਕਹਿ ਰਿਹਾ ਕਿਉਂਕਿ ਬੋਲਣਾ, ਬੋਲਣ ਵਿੱਚ ਬਾਣੀ ਤਾਂ ਹੁੰਦੀ ਨਹੀਂ, ਵਿਆਖਿਆ ਹੁੰਦੀ ਹੈ, ਖਿਆਲਾਂ ਦੀ ਚੋਣ ਹੁੰਦੀ ਹੈ। ਉਹ ਜੇ ਗੁਰੂ ਸਾਹਿਬ ਦੇ ਪੈਰਲਲ ਜਾਂਦੇ ਨੇ, ਉਹਦੇ ਵਿੱਚ ਸਮਾਉਂਦੇ ਨੇ ਤਾਂ ਠੀਕ, ਜਦ ਉਹ ਤੋਂ ਉਲਟ ਕਹੇ ਉਹ ਫਿਰ ਗੱਲ ਸਾਨੂੰ ਮੰਨਣੀ ਨਹੀਂ ਚਾਹੀਦੀ, ਪਰ ਸਾਨੂੰ ਪਤਾ ਨਹੀਂ ਲੱਗਦਾ ਵੀ ਇਹ ਉਲਟ ਕਹਿ ਰਿਹਾ ਕਿ ਸਹੀ ਕਹਿ ਰਿਹਾ, ਕਿਉਂਕਿ ਸ਼ਬਦ ਦਾ ਬਲ ਬਹੁਤ ਜ਼ਬਰਦਸਤ ਹੈ। ਇਸ ਤਰ੍ਹਾਂ ਜੋ ਉਹ ਸਮਾਂ ਸੀ ਜਿਸ ਸਮੇਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਬੜੀ ਭਾਰੀ ਸੈਕਰੀਫਾਈਸ ਦੇਣੀ ਪਈ, ਉਹਦੇ ਨਾਲ ਸਾਈਲੈਂਟਲੀ ਪਿਛਲੇ ਪੌਣੇ 200 ਸਾਲ ਤੋਂ ਇੱਕ ਸੰਘਰਸ਼ ਚੱਲਿਆ ਆਉਂਦਾ ਸੀ ਵੀ ਸਭ ਨੂੰ ਆਜ਼ਾਦੀ ਚਾਹੀਦੀ ਹੈ, ਜਿਹਨੂੰ ਅੱਜ ਹਿਊਮਨ ਰਾਈਟਸ ਕਹਿ ਕੇ ਬੜਾ ਬਾਵੇਲਾ ਕੀਤਾ ਜਾ ਰਿਹਾ। ਉਹ ਹਿਊਮਨ ਰਾਈਟਸ ਭਾਰਤ ਵਰਸ਼ ਵਿੱਚ ਹੈ ਨਹੀਂ ਸੀ ਉਸ ਸਮੇਂ, ਉਸ ਵੇਲੇ ਧੱਕੇ ਦਾ ਰਾਜ ਸੀ, ਮੂਰਖਾਂ ਦਾ ਰਾਜ ਸੀ, ਐਂ ਕਹਿ ਲਓ ਇਨਸਾਨੀਅਤ ਤੋਂ ਪਾਗਲ ਹੋਏ ਬੰਦਿਆਂ ਦਾ ਰਾਜ ਸੀ, ਜਿਨ੍ਹਾਂ ਦੇ ਮਨ ਦੇ ਵਿੱਚ ਨਾ ਪਰਮੇਸ਼ਰ ਦਾ ਭੈ। ਸਭ ਤੋਂ ਵੱਡੀ ਗੱਲ ਇਹ ਸੀ ਕਿ ਜਿਹੜਾ ਉਹ ਕੰਮ ਕਰਦੇ ਸੀ ਉਹ ਕਹਿੰਦੇ ਸੀ ਅਸੀਂ ਪੁੰਨ ਕਰ ਰਹੇ ਹਾਂ, ਜਿਵੇਂ ਭੂਮੀਆਂ ਡਾਕੇ ਮਾਰ ਕੇ ਦਾਨ ਕਰ ਰਿਹਾ ਸੀ, ਦਾਨੀ ਬਣਿਆ ਹੋਇਆ ਸੀ, ਇਸੇ ਤਰ੍ਹਾਂ ਨਾਲ ਉਹ ਵੀ ਪੁੰਨ ਕਰ ਰਹੇ ਸੀ, ਪਾਪ ਨਹੀਂ ਸੀ ਕਰ ਰਹੇ, ਬਿਸ਼ਤਾਂ ਦੇ ਭਾਗੀ ਹੋ ਰਹੇ ਸੀ, ਕਿੰਨਾ ਜ਼ੁਲਮ ਕਰਦੇ ਸੀ। ਹਮਲਾ ਹੋਇਆ ਦੀਪਾਲਪੁਰ ਦੇ ਉੱਤੇ, 5000 ਬੰਦਾ ਲਾਈਨ 'ਚ ਕਢਾ ਕੇ ਕਤਲ ਕਰਾਤਾ, 5000, ਦੇਖੋ ਕਿੰਨਾ ਗਿਣਤੀ।
ਉਜਦਿਆ ਤੇ ਹਮਲਾ ਹੁੰਦਾ। 14,000 ਬੰਦਾ ਫੜ ਲਿਆ ਤੇ ਲਾਈਨ ਲਾ ਲਈ ਤੇ 14,000 ਦਾ ਸਿਰ ਕੱਟ ਦਿੱਤਾ। ਬਨਾਰਸ ਤੇ ਹਮਲਾ ਹੋਇਆ, ਉੱਥੇ ਜ਼ਿਆਦਾ ਪੜ੍ਹੇ ਲਿਖੇ ਵਿਦਵਾਨ ਸੀ ਜਿਹਨੂੰ ਕਾਸ਼ੀ ਕਹਿੰਦੇ ਨੇ। ਇੱਕ ਵਾਰੀ ਪੁੱਛਿਆ ਗਿਆ ਵੀ ਜੇ ਜਾਨ ਚਾਹੀਦੀ ਹੈ ਇਸ ਲਾਈਨ 'ਤੇ ਹੋ ਜਾਓ, ਇਸਲਾਮ ਧਾਰਨ ਕਰ ਲਓ। ਜੇ ਆਪਣਾ ਨਿੱਜ ਧਰਮ ਰੱਖਣਾ ਹੈ, ਇਹ ਤਿਲਕ ਅਤੇ ਜੰਝੂ ਨਹੀਂ ਅਸੀਂ ਰਹਿਣ ਦੇਣਾ ਭਾਰਤ ਵਰਸ਼ 'ਚ। 33,000 ਬੰਦਾ ਲਾਈਨ 'ਚ ਖੜਾ ਕੇ ਕਤਲ ਕਰ ਦਿੱਤਾ। ਉਹਨਾਂ ਦੀਆਂ ਕਿਤਾਬਾਂ 'ਚ ਲਿਖਿਆ ਹੋਇਆ ਇਹ ਜਿਹੜਾ ਮੈਂ ਬੋਲ ਰਿਹਾ, ਇਤਿਹਾਸਾਂ 'ਚ ਲਿਖੀ ਹੋਈ ਉਹਨਾਂ ਹੀ ਲੋਕਾਂ ਨੇ। ਉਹਦੇ ਅੱਗੇ ਇਸ ਤਰ੍ਹਾਂ ਲਿਖਿਆ ਹੋਇਆ ਕਿ ਉਸਨੇ ਬੜਾ ਸਵਾਬ ਦਾ ਕੰਮ ਕੀਤਾ, ਪੁੰਨ ਦਾ ਕੰਮ, ਕਿ ਇੰਨੇ ਕਾਫਰ ਰੱਬ ਦੀ ਦੁਨੀਆ 'ਚੋਂ ਚੁਣ ਕੇ ਮਾਰ ਦਿੱਤੇ ਅਤੇ ਇੰਨੇ ਮੋਮਨ ਬਣਾ ਲਏ। ਪਟਨੇਰ ਦੇ ਉੱਤੇ ਹਮਲਾ ਕੀਤਾ, 29,000 ਬੰਦਾ ਖੜਾ ਕਰ ਲਿਆ, ਥੋੜ੍ਹਾ ਬਹੁਤਾ ਨਹੀਂ। ਰੂੰ ਬਲੇਟ ਦਿੱਤੀ ਉਹਨਾਂ ਦੇ ਆਲੇ ਦੁਆਲੇ, ਦਰੱਖਤਾਂ ਨਾਲ ਬੰਨ੍ਹ ਦਿੱਤੇ, ਦਸਿਆਂ ਨਾਲ ਬੰਨ੍ਹ ਦਿੱਤੇ, ਲੱਕੜੀਆਂ ਗੜਤੀਆਂ। 29,000 ਬੰਦੇ ਜਿਵੇਂ ਬੱਲੀਆਂ ਗੜਦੀਏ, ਸਭ ਨੂੰ ਬੰਨ੍ਹਦੀਏ ਬੱਲੀਆਂ ਦੇ ਨਾਲ, ਬਾਹਾਂ ਬੰਨ੍ਹਤੀਆਂ ਪਿੱਛੇ, ਹਿੱਲਣ ਜੁਲਣ ਤੋਂ ਹਟਾ ਤੇ ਰੂੰ ਲਾ ਬਲੇਟ ਦਿੱਤੀ ਆਲੇ ਦੁਆਲੇ। ਇੱਕਦਮ ਇੱਕ ਪਾਸਿਓਂ ਅੱਗ ਲੱਗਣੀ ਸ਼ੁਰੂ ਹੋਈ, 29,000 ਬੰਦਾ ਜਲ ਰਿਹਾ। ਕਿੰਨੀਆਂ ਚੀਕਾਂ ਮਾਰਦੇ ਹੋਣੇ ਆ, ਕਿੰਨੇ ਪਰਮੇਸ਼ਰ ਨੂੰ ਯਾਦ ਕਰਦੇ ਹੋਣੇ ਨੇ। ਜਾਲਣ ਤੋਂ ਬਾਅਦ ਉਹਨੇ ਲਿਖਿਆ ਕਿ ਅੱਜ ਮੈਂ ਬੜਾ ਭਾਰਾ ਪੁੰਨ ਕਰਿਆ ਅਤੇ ਮੈਨੂੰ ਬਿਸ਼ਤ ਦੇ ਦਰਵਾਜ਼ੇ ਜ਼ਰੂਰ ਖੁੱਲ੍ਹ ਜਾਣਗੇ। ਅਤੇ 1,25,000 ਬੰਦਾ ਤੁਰਕੀ ਦੇ ਤੈਮੂਰ ਆਇਆ, ਉਸਨੇ ਆ ਕੇ 1,25,000 ਬੰਦਾ ਕਤਲ ਕਰਾ ਦਿੱਤਾ। 1,25,000 ਬੰਦੇ ਨੂੰ ਉਹਦੀ ਫੌਜ ਸੀ 1,50,000 ਦੀ। ਉਹ ਕਹਿੰਦਾ ਦੇਖੋ, ਭਾਰਤ ਵਰਸ਼ ਵਿੱਚ ਤੁਸੀਂ ਆਏ ਹੋ, ਇਹਨਾਂ ਕੋਲ ਕੋਈ ਦੌਲਤ ਨਹੀਂ ਚਾਹੀਦੀ, ਕੋਈ ਚੰਗਾ ਬੱਚਾ ਨਹੀਂ, ਕੋਈ ਲੜਕੀ ਨੇ ਨਾ ਕੋਈ ਚੰਗੀ ਰਹਿਣੀ ਚਾਹੀਦੀ, ਸਭ ਲੈ ਜਾਓ, ਤੁਹਾਨੂੰ ਫੁੱਲ ਹੈ। 1,50,000 ਬੰਦਾ ਲੁੱਟਣ ਲੱਗਿਆ, ਲੁਟੇਰਾ ਲੁੱਟ ਰਿਹਾ ਸੀ। ਕਿੰਨੀ ਕੁ ਦੌਲਤ ਲੈ ਗਏ ਇਹਦਾ ਕਿਸੇ ਨੇ ਹਿਸਾਬ ਨਹੀਂ ਲਾਇਆ। ਸੋ ਇਸ ਤਰ੍ਹਾਂ ਦੇ ਨਾਲ ਤੈਮੂਰ ਆਉਂਦਾ ਹਿੰਦੁਸਤਾਨ ਦੇ ਅੰਦਰ। ਉਹਨੇ ਆਪਣੀ ਕਿਤਾਬ 'ਚ ਲਿਖਿਆ, ਆਪਦਾ ਲਿਖਦੇ ਹੁੰਦੇ ਸੀ ਇਹ ਡਾਇਰੀਆਂ, ਉਹਨੇ ਲਿਖਿਆ ਕਿ ਮੈਂ ਭਾਰਤ ਵਰਸ਼ ਦੇ ਵਿੱਚ ਜਾ ਕੇ ਇੱਕ ਵੱਡਾ ਪੁੰਨ ਦਾ ਕੰਮ ਕੀਤਾ ਕਿ ਮੈਂ 7,00,000 ਕਾਫਰਾਂ ਨੂੰ ਕਤਲ ਕਰਵਾ ਦਿੱਤਾ ਅਤੇ 2,50,000 ਮੈਂ ਮੋਮਨ ਬਣਾ ਲਏ। ਇਸੇ ਤਰ੍ਹਾਂ ਦੇ ਨਾਲ ਜ਼ੁਲਮ ਹੁੰਦਾ ਚੱਲਿਆ ਗਿਆ। ਮਹਿਮੂਦ ਆਇਆ, ਬਹੁਤ ਸ਼ਾਨਦਾਰ ਮੰਦਰ ਬਣਿਆ ਸੀ ਉੱਥੇ। ਦੁਨੀਆ ਦੇ ਵਿੱਚ ਉਸ ਤਰ੍ਹਾਂ ਦੀ ਬਿਲਡਿੰਗ ਨਾ ਕਿਤੇ ਦੇਖਣ ਨੂੰ ਆਉਂਦੀ ਸੀ ਨਾ ਸੁਣਨ ਨੂੰ ਆਉਂਦੀ ਸੀ। ਉਹ ਮੰਦਰ ਦੇ ਬਣਾਉਣ ਵਾਸਤੇ 80 ਕਰੋੜ ਮੋਹਰ ਲੱਗੀ ਸੀ ਉਸ ਸਮੇਂ ਦੀ, ਜਦ 1 ਰੁਪਈਏ ਦੇ 9 ਮਣ ਛੋਲੇ ਆਉਂਦੇ ਹੁੰਦੇ ਸੀ। 80 ਕਰੋੜ, ਇਹਦਾ ਮਤਲਬ ਹੈ ਵੀ 1,000,000,000 ਰੁਪਈਆ ਲੱਗਿਆ ਸੀ ਉਹਨੂੰ ਬਣਾਉਣ ਵਾਸਤੇ। 500 ਰਾਜ ਲੱਗੇ ਰਹੇ, 100 ਸਾਲ 'ਚ ਬਣਿਆ। ਮਿੰਟਾਂ 'ਚ ਹੀ ਉਹਨੇ ਬਰੂਦ ਪਾ ਪਾ ਕੇ ਜੜ੍ਹਾਂ ਤੋਂ ਹਟਾ ਕੇ ਮਸਜਿਦ ਬਣਾ ਦਿੱਤੀ ਉਹਦੇ ਥਾਂ 'ਤੇ। 1266 'ਚ ਇੱਕ ਬਹੁਤ ਵੱਡਾ ਮੰਦਰ ਸੀ ਭਿਲਸਾ ਦਾ ਦੱਖਣ ਵਿੱਚ, ਅਤੇ ਸ਼ਮਸ਼ਦੀਨ ਗੌਰੀ ਨੇ ਉੱਥੇ ਚੜ੍ਹਾਈ ਕੀਤੀ। 72 ਕਰੋੜ ਦੇ ਹੀਰੇ ਉਸ ਮੰਦਰ 'ਚੋਂ ਇਹਦੇ ਹੱਥ ਲੱਗੇ ਢਾਉਣ ਦੇ ਵੇਲੇ। 315 ਫੁੱਟ ਉੱਚਾ ਮੰਦਰ, ਅੱਧੇ ਕੋਹ ਲੰਮਾ, 300 ਸਾਲ ਵਿੱਚ ਬਣਿਆ ਸੀ। 50,000 ਹਿੰਦੂਆਂ ਨੂੰ ਉੱਥੇ ਖੜ੍ਹੇ ਕਰਕੇ, ਸਾਰੇ ਮੰਦਰ ਦੀਆਂ ਮੂਰਤੀਆਂ ਇਕੱਠੀਆਂ ਕਰਕੇ, 50,000 ਬੰਦਾ ਮੂਰਤੀਆਂ ਦੇ ਉੱਤੇ ਕੜਾ ਕੇ ਕਤਲ ਕਰਿਆ। ਮੂਰਤੀਆਂ ਖੂਨ ਵਿੱਚ ਡੁੱਬ ਗਈਆਂ। ਉਹਦੇ ਉੱਤੇ 25,000 ਬੰਦਿਆਂ ਨੇ ਖੜ੍ਹੇ ਹੋ ਕੇ ਨਮਾਜ਼ ਪੜ੍ਹੀ ਅਤੇ ਅੱਲਾਹ ਤਾਲਾ ਨੂੰ ਕਿਹਾ, ਹੇ ਅੱਲਾਹ ਤਾਲਾ, ਅੱਜ ਜਿੰਨਾ ਨੇਕ ਕੰਮ ਅਸੀਂ ਕਰਿਆ ਹੈ ਇਹ ਸਾਡਾ ਗਿਣਤੀ ਜਵਾਲੀ। ਮੁਹੰਮਦ ਕਾਸਮ ਆਇਆ, ਉਹਨੇ 11,000 ਬੰਦਾ ਬਗਦਾਦ ਭੇਜਿਆ ਖਲੀਫਾ ਹਾਰੂਨ ਰਸ਼ੀਦ ਦੇ ਗੁਲਾਮ ਬਣਾ ਕੇ। ਮਹਿਮਨਾਬਾਦ 'ਚ ਗਿਆ, 16,000 ਕਤਲ ਕਰਾਇਆ। ਅਬਦੁਲ ਰਜ਼ਾਕ ਆਇਆ 700 ਸਮੁੰਦ, ਉਹਨੇ ਜਾ ਕੇ ਦੱਸਿਆ ਤੁਰਕੀ ਦੇ ਅੰਦਰ ਕਿ ਮੈਂ ਬਿਹਿਸ਼ਤ ਦੇਖ ਕੇ ਆਇਆ, ਭਾਰਤ ਵਰਸ਼ ਬਿਹਿਸ਼ਤ ਹੈ,
ਕਹਿੰਦੇ ਉਹ ਕਿਹੜੀ ਗੱਲ ਆ? ਕਹਿੰਦੇ ਉੱਥੇ ਲੋਕ ਇੰਨੇ ਨੇ, ਨਾ ਕੋਈ ਝੂਠ ਬੋਲਦਾ, ਨਾ ਕੋਈ ਸ਼ਰਾਬ ਪੀਂਦਾ, ਨਾ ਕੋਈ ਵਿਚਾਰ ਕਰਦਾ, ਨਾ ਕੋਈ ਉੱਥੇ ਚੋਰੀ ਕਰਦਾ। ਰਾਜ ਵੱਲੋਂ ਹੁਕਮ ਹੈ ਕਿ ਦਰਵਾਜ਼ੇ ਨਹੀਂ ਬੰਦ ਕਰਨੇ, ਜੌਹਰੀਆਂ ਦੇ ਦਰਵਾਜ਼ੇ ਖੁੱਲ੍ਹੇ ਪਏ ਨੇ, ਉਹਨਾਂ ਦੇ ਹੀਰੇ ਮੋਤੀਆਂ ਦੇ ਐਂ ਢੇਰ ਲੱਗੇ ਹੋਏ ਨੇ ਜਿਵੇਂ ਆਪਣੇ ਦਾਣਿਆਂ ਦੇ ਬੋਲ ਲੱਗੇ ਹੁੰਦੇ ਨੇ, ਉਸੇ ਤਰ੍ਹਾਂ ਛੱਡ ਕੇ ਚਲੇ ਜਾਂਦੇ ਨੇ। ਕਿਸੇ ਦਾ ਕੋਈ ਚੋਰੀ ਨਹੀਂ ਹੁੰਦੀ, ਐਸਾ ਧਰਮ ਦਾ ਦੇਸ਼ ਹੈ ਉਹ। ਉਹਨੇ ਤਾਰੀਫਾਂ ਲਿਖੀਆਂ ਜਿੰਨੀਆਂ ਜੀ ਭਰ ਕੇ ਲਿਖਦਾ ਸੀ, ਇੱਥੇ ਦੇ ਸਾਧੂਆਂ ਦੇ ਬਚਨ ਲਿਖੇ। ਇਸ ਤਰ੍ਹਾਂ ਸਿਕੰਦਰ ਲੋਧੀ ਆਇਆ ਜਿਹਨੇ ਨਾਮਦੇਵ ਦੇ ਕੋਲ ਗਊ ਮਾਰ ਕੇ ਰੱਖਤੀ, ਜਿਹਨੇ ਕਬੀਰ ਸਾਹਿਬ ਨੂੰ ਫੜ ਕੇ ਅੱਗ 'ਚ ਬਿਠਾ ਤਾ, ਪਾਣੀ ਦੇ ਵਿੱਚ ਡੋਬਣ ਦਾ ਯਤਨ ਕਰਿਆ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀ। ਉਹ ਆਪਣੇ ਲਿਖਦਾ ਹੈ ਕਿ ਮੈਂ 432,000 ਮੁਮਿਨ ਬਣਾਏ, ਜਿਵੇਂ ਅਸੀਂ ਕਹਿੰਦੇ ਹਾਂ ਇੰਨਿਆਂ ਨੂੰ ਅੰਮ੍ਰਿਤ ਛਕਾਇਆ, ਅਤੇ 2,53,000 ਮੈਂ ਕਤਲ ਕਰਾਏ। ਇਸ ਨੂੰ ਮਹਾਰਾਜ ਕਹਿੰਦੇ ਆ ਕਿ ਐਸਾ ਯੁੱਗ ਚੱਲ ਰਿਹਾ ਸੀ, ਨਾ ਧਰਮ ਦਾ ਸੀ, ਹੋ ਰਿਹਾ ਸੀ ਅਧਰਮ। ਉਹਨਾਂ ਨੂੰ ਕਿਵੇਂ ਸਮਝਾਇਆ ਜਾਵੇ ਜੇ ਬੰਦਾ ਕਹਿੰਦਾ ਮੈਂ ਤਾਂ ਧਰਮ ਕਰ ਰਿਹਾ? ਸਾਡੇ ਮਨਾਂ 'ਚ ਖਿਆਲ ਹੈ ਜੇ ਕਹਿੰਦੇ ਆ ਵੀ ਭਾਈ ਪ੍ਰੇਮੀਆਂ ਤੂੰ ਕਾਹਨੂੰ ਬੱਕਰਾ ਮਾਰਦਾ, ਸਿਰ ਪਾਰ ਲਾਉਂਦਾ ਤੇਰੇ। ਕਹਿੰਦਾ ਮੈਂ ਬੱਕਰਾ ਮਾਰਦਾ, ਮੈਂ ਤਾਂ ਇਹਦੀ ਮੁਕਤੀ ਕਰਦਾ। ਬਈ ਮੁਕਤੀ ਤਾਂ ਜੇ ਤੇਰੀ ਵੀ ਨਹੀਂ ਹੋਈ ਹੈ, ਤੂੰ ਬਾਗਿਆਂ ਦੀ ਮੁਕਤੀ ਕਰ ਦੇਗਾ? ਕਿਉਂਕਿ ਮਨ ਵਿੱਚ ਗਲਤ ਧਾਰਨਾ ਧਾਰ ਲਈ। ਉਹਦੇ ਨਾਲ ਭਾਈ ਗੁਰਦਾਸ ਨੂੰ ਲਿਖਣਾ ਪਿਆ ਕਿ ਹਨੇਰਾ ਨਹੀਂ ਸੀ ਪ੍ਰੇਮੀਓ, ਗਲਤ ਫਹਿਮੀ 'ਚ ਨਾ ਜਾਓ, ਧੁੰਦ ਸੀ ਉੱਥੇ, ਧੁੰਦ ਦੇ ਵਿੱਚ ਨਹੀਂ ਦਿਸਦਾ। ਅੱਜ ਅਸੀਂ ਸਵੇਰੇ ਗਏ, 20 ਗਜ ਤੇ ਬਿਨਾਂ ਨਜ਼ਰ ਆਵੇ, 3 ਲੱਗੇ ਹੋਏ ਬਲਬ, 3 ਜਾਲੇ ਹੋਏ ਰੋਸ਼ਨੀ, ਵਾਪਸ ਸਾਨੂੰ ਇਹ ਆਵੇ ਉਹਦੇ ਵਿੱਚ ਬੱਦਲ ਦੇ ਰਲ ਕੇ। ਧੁੰਦ ਦੇ ਵਿੱਚ ਪ੍ਰਕਾਸ਼ ਨਹੀਂ ਹੁੰਦਾ, ਲੇਕਿਨ ਇਹ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਧੁੰਦ ਨੂੰ ਹੱਥ ਪਾਇਆ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ, ਜਗ ਚਾਨਣ ਹੋਇਆ, ਚਾਨਣਾ ਲਿਆਉਂਦਾ ਮਹਾਰਾਜ ਜੀ ਨੇ। ਸੋ ਉਸ ਵੇਲੇ ਦਾ ਹਾਲਤ ਜੋ ਦੱਸਦੇ ਨੇ ਕਿ ਦੁਖੀ ਰੋ ਰਹੇ ਸੀ, ਕੋਈ ਉਹਨਾਂ ਦੀ ਫਰਿਆਦ ਨਹੀਂ ਸੀ ਸੁਣਦਾ, ਇਨਸਾਨੀਅਤ ਨਾਮ ਦੇ ਉੱਤੇ ਵਾਸਤੇ ਪਾ ਰਹੇ ਸੀ, ਕੋਈ ਸਮਝਣ ਦਾ ਯਤਨ ਨਹੀਂ ਸੀ ਕਰਦਾ। ਕਿਉਂਕਿ ਸਮਝਣਾ ਕਿਹਨੇ ਸੀ? ਸ਼ਾਸਕ ਵਰਗ ਨੇ, ਜਿਹੜਾ ਰਾਜ ਕਰਦਾ ਉਹਨੇ ਸਮਝਣਾ ਹੁੰਦਾ। ਦੂਏ ਤਾਂ ਵਿਚਾਰੇ ਬੇਵੱਸ ਹੁੰਦੇ ਨੇ, ਉਹ ਵੀ ਮਾਰੇ ਜਾ ਰਹੇ ਨੇ, ਉਹ ਵੀ ਮਾਰੇ ਜਾ ਰਹੇ ਨੇ। ਭਾਈ ਗੁਰਦਾਸ ਜੀ ਉਸ ਵੇਲੇ ਦਾ ਜੋ ਵਾਤਾਵਰਨ ਸੀ ਉਹਦੇ ਬਾਰੇ ਇਸ ਤਰ੍ਹਾਂ ਨਾਲ ਫਰਮਾਨ ਕਰ ਰਹੇ ਹਾਂ, ਪੜ੍ਹੋ ਪਿਆ ਨਾ। ਸਾਰੇ ਜੱਗ ਤੇ ਪਸਾਰਾ ਹੋ ਗਿਆ ਪਾਪ ਦਾ, ਰੋਣਾ ਕੌਣ ਸੁਣੇ ਦੁਖੀ ਦਾ। ਜੱਗ ਤੇ ਪਸਾਰਾ ਹੋ ਗਿਆ ਪਾਪ ਦਾ, ਰੋਣਾ ਕੌਣ ਸੁਣੇ ਦੁਖੀ ਦਾ। Thank you.
ਜਦ ਕੋਈ ਕਾਨੂੰਨ ਇਹ ਨਾ ਰਿਹਾ ਹੋਵੇ, ਰਾਜ ਦਾ ਕੋਈ ਅਸੂਲ ਇਹ ਨਾ ਹੋਵੇ, ਫਿਰ ਕੌਣ ਸੁਣਦਾ ਹੈ ਗਰੀਬ ਦੀ ਗੱਲ? ਨਾ ਕੋਈ ਕਚਹਿਰੀ ਸੁਣ ਸਕਦੀ ਹੈ। ਥੋੜ੍ਹਾ ਚਿਰ ਪਹਿਲਾਂ ਐਮਰਜੈਂਸੀ ਦੇ ਵਿੱਚ ਕਾਨੂੰਨ ਹਟ ਗਏ ਸੀ, ਸਾਡੀਆਂ ਜ਼ਮੀਨਾਂ ਖੋਲੀਆਂ। ਜਦ ਕੋਰਟ 'ਚ ਜਾਈਏ ਕਹਿੰਦੇ ਜੀ ਕੋਈ ਰੱਖੇ ਨਹੀਂ ਸਕਦਾ ਤੁਹਾਨੂੰ, ਕਿਉਂਕਿ ਇਹਨਾਂ ਨੇ ਕਾਨੂੰਨ ਐਸੇ ਬਣਾ ਤੇ, ਅਰਬਾਂ ਰੁਪਈਆਂ ਦੀਆਂ ਜ਼ਮੀਨਾਂ ਸੀਲਿੰਗ 'ਚ ਲਿਆਤੀਆਂ। ਉਸ ਵੇਲੇ ਜੇ ਕੋਈ ਜਾ ਕੇ ਫਰਿਆਦ ਕਰਦਾ ਕਹਿੰਦੇ ਨਾ ਜੀ ਕਾਨੂੰਨ ਤਾਂ ਬੰਦ ਹੋ ਗਿਆ, ਹੁਣ ਤਾਂ ਅਖਤਿਆਰ ਹੋਰ ਚੱਲਦੇ। ਅੱਜ ਦੇ ਜ਼ਮਾਨੇ 'ਚ ਵੀ ਇਹ ਗੱਲਾਂ ਹੋ ਜਾਂਦੀਆਂ। ਜਿਹਨੂੰ ਹਿਊਮਨ ਰਾਈਟਸ ਕਹਿੰਦੇ ਨੇ, ਉਹ ਬਹੁਤ ਸੁਲਝੇ ਹੋਏ ਬੰਦੇ ਨੇ ਜਿਹੜੇ ਇਹਦੀ ਗੱਲ ਕਰਦੇ, ਪਰ ਧੱਕਾ ਤੋੜਾ ਹੀ ਚੱਲਦਾ, ਅਣਜਾਣਪੁਣਾ ਹੀ ਚੱਲਦਾ। ਅਤੇ ਭਾਈ ਗੁਰਦਾਸ ਜੀ ਲਿਖਦੇ ਨੇ ਕਿ ਉਹ ਸਮਾਂ ਐਸਾ ਸੀ ਧਰਮ ਦੇ ਉੱਤੇ ਕਿਸੇ ਦਾ ਅਕੀਦਾ ਨਹੀਂ ਸੀ, ਜਿੰਨੇ ਬੰਦੇ ਉਨਾ ਹੀ ਧਰਮ। ਇੱਕ ਘਰ 'ਚ 10 ਬੰਦੇ ਰਹਿੰਦੇ ਨੇ, ਕੋਈ ਸੂਰਜ ਨੂੰ ਮੰਨਦਾ, ਕੋਈ ਚੰਦ ਨੂੰ ਮੰਨਦਾ, ਕੋਈ ਦਰੱਖਤਾਂ ਨੂੰ ਮੰਨਦਾ, ਕੋਈ ਕਬਰ ਨੂੰ ਮੰਨਦਾ, ਕੋਈ ਰਾਮਚੰਦਰ ਜੀ ਨੂੰ ਮੰਨਦਾ, ਕੋਈ ਕ੍ਰਿਸ਼ਨ ਮਹਾਰਾਜ ਨੂੰ ਮੰਨਦਾ, ਕੋਈ ਕਿਸੇ ਚੀਜ਼ ਨੂੰ, ਕੋਈ ਧਰਮਰਾਜ ਨੂੰ ਮੰਨਦਾ, ਕੋਈ ਕਿਸੇ ਦੇਵਤੇ ਨੂੰ ਮੰਨਦਾ, ਇੱਕ ਨੂੰ ਕੋਈ ਮੰਨਣ ਵਾਲਾ ਹੀ ਨਹੀਂ ਸੀਗਾ। ਕਹਿੰਦੇ ਐਸਾ ਸੰਸਾਰ ਦੇ ਉੱਤੇ ਗੱਲਬਾਤ ਚੱਲ ਪਈ। ਉਸ ਸਮੇਂ ਦੇ ਵਿੱਚ ਇੱਕ ਮਹਾਨ ਵਿਅਕਤੀ ਆਈ ਜਿਸ ਨੂੰ ਮੁਹੰਮਦ ਸਾਹਿਬ ਕਹਿੰਦੇ, ਬਹੁਤ ਸੁਲਝੇ ਹੋਏ, ਬਹੁਤ ਹੀ ਜਾਗੇ ਹੋਏ ਪੁਰਸ਼ ਸੀਗੇ ਆਪ। ਤਪੱਸਿਆ, ਤਿਤਿਕਸ਼ਾ, ਤਿਆਗ ਬਹੁਤ ਜ਼ਿਆਦਾ ਸੀ ਉਹਨਾਂ ਦੇ ਅੰਦਰ। ਲਿਖਣ ਵਾਲੇ ਕੁਛ ਲਿਖੀ ਜਾਣ, ਪਰਮੇਸ਼ੁਰ ਦਾ ਗਿਆਨ ਨਹੀਂ ਸੀ ਹੋ ਸਕਦਾ ਜੇ ਉੱਚੇ ਨਾ ਹੁੰਦੇ। 40 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗਿਆਨ ਪ੍ਰਕਾਸ਼ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਸੰਸਾਰ ਨੂੰ ਹੋਕਾ ਦੇਣਾ ਸ਼ੁਰੂ ਕਰਿਆ, ਇੱਕ ਧਰਮ ਚਲਾਇਆ ਜਿਸ ਨੂੰ ਪਿਆਰ ਅਤੇ ਮੁਹੱਬਤ ਦਾ ਧਰਮ ਇਸਲਾਮ ਕਹਿੰਦੇ ਨੇ। ਲੇਕਿਨ ਉਹਦੇ ਵਿੱਚ ਛੇਤੀ ਦੇ ਕਈ ਵਾਇਲੈਂਸ ਆ ਗਿਆ, ਉਹ ਲੋਕਾਂ ਨੇ ਉਹਨੂੰ ਚੱਲਣ ਨਾ ਦਿੱਤਾ, ਮੁਹੰਮਦ ਸਾਹਿਬ ਨੂੰ ਵੀ ਮਾਰ ਕੇ ਸੁੱਟ ਦਿੱਤਾ, ਦੂਏ ਵੀ ਮਾਰਤੇ, ਮੁਰਦਿਆਂ 'ਚੋਂ ਉੱਠ ਕੇ ਮਦੀਨੇ ਚਲਿਆ ਗਿਆ। ਉੱਥੇ ਜਾ ਕੇ ਇਹਨੇ ਕਿਹਾ ਵੀ ਇਹ ਖਿਆਲਾਂ ਦੀ ਰਾਖੀ ਕਰਨ ਵਾਸਤੇ, ਨੇਕੀ ਨੂੰ ਉਗਾਉਣ ਵਾਸਤੇ ਜਥੇਬੰਦੀ ਦੀ ਲੋੜ ਹੈ। ਜਥੇਬੰਦੀ ਹੋ ਗਈ, ਜਿਸ ਵਕਤ ਕਿਸੇ ਵੀ ਧਰਮ ਦੇ ਵਿੱਚ ਵਾਇਲੈਂਸ ਸ਼ਾਮਿਲ ਹੋ ਜਾਏਗਾ, ਉਸ ਵੇਲੇ ਉਹਦੀਆਂ ਬਹੁਤ ਸਾਰੀਆਂ ਕਦਰਾਂ ਕੀਮਤਾਂ ਜਿਹੜੀਆਂ ਨੇ ਉਹਨਾਂ ਦੇ ਮਹਿਨੇ ਬਦਲ ਜਾਂਦੇ ਨੇ, ਅਪਰੋਚ ਬਦਲ ਜਾਂਦੀ ਹੈ ਉਹਦੀ। ਸੋ ਉਹਦੇ ਨਾਲ ਬੰਦੇ ਤਕੜੇ ਹੋ ਗਏ, ਦੂਏ ਹਾਰਨ ਲੱਗ ਗਏ, ਰਾਜ ਕਰਨ ਲੱਗ ਗਏ, ਬੰਦੇ ਉਹੀ ਸੀ ਇਸਲਾਮ ਧਾਰਨ ਕਰ ਲਿਆ। ਲੇਕਿਨ ਕੁਰਾਨ ਸ਼ਰੀਫ ਦੀ ਜੋ ਤਸ਼ਰੀਹ ਸੀ, ਇਹਦਾ ਉਹਦੇ ਮਹਿਨੇ ਸੀ ਉਹ ਬਦਲ ਦਿੱਤੇ। ਕਾਫਰ ਉਹਨੂੰ ਕਹਿਣ ਲੱਗ ਗਏ ਜਿਹੜਾ ਇਸਲਾਮ ਵਿੱਚ ਨਹੀਂ ਆਇਆ। ਉਹਦਾ ਮਤਲਬ ਨਹੀਂ ਸੀ ਵੀ ਕਾਫਰ ਉਹ ਹੁੰਦਾ, ਕਾਫਰ ਉਹ ਹੁੰਦਾ ਜਿਹਨੂੰ ਅਸੀਂ ਮਨਮੁੱਖ ਅਤੇ ਬੇਮੁੱਖ ਕਹਿੰਦੇ। ਅਸੀਂ ਵੀ ਮਨਮੁੱਖ ਨੂੰ ਕਹਿੰਦੇ ਹਾਂ, ਮਨਮੁੱਖ ਦੁੱਖ ਆ ਖੇਤ ਹੈ, ਦੁੱਖ ਬੀਜੇ, ਦੁੱਖ ਖਾਏ, ਦੁੱਖ ਵੀ ਜੰਮੇ, ਦੁੱਖ ਮਰੇ, ਹਉਮੈ ਕਰਦ ਵਿਹਾਏ। ਮਨ ਦੇ ਪਿੱਛੇ ਲੱਗਣ ਵਾਲਾ ਬੰਦਾ ਚਾਹੇ ਕਿਸੇ ਧਰਮ ਦਾ, ਉਹ ਮਨਮੁੱਖ ਹੋਏਗਾ। ਪਰਮੇਸ਼ੁਰ ਦੇ ਉੱਤੇ ਯਕੀਨ ਨਾ ਲਿਆਉਣ ਵਾਲਾ ਬੰਦਾ ਕਾਫਰ ਹੋਏਗਾ। ਸੋ ਪਰਿਭਾਸ਼ਾ ਗਲਤ ਹੋ ਗਈ, ਦੂਸਰਿਆਂ ਨੂੰ ਇਹਨਾਂ ਨੇ ਜ਼ੋਰ ਜ਼ਬਰ ਨਾਲ ਬਣਾਉਣਾ ਸ਼ੁਰੂ ਕਰ ਦਿੱਤਾ। ਕੌਮ ਬਹੱਤਰ ਸੰਗ ਕਰ, ਬਹੁਵਿਧ ਵੈਰ ਵਿਰੋਧ ਪਸਾਰ। ਮੁਹੰਮਦ ਸਾਹਿਬ ਹੋਏ ਅਤੇ ਚਾਰ ਯਾਰ ਹੋਏ ਉਹਨਾਂ ਦੇ, ਅਬੂ ਬਕਰ ਸਦੀਕ, ਉਮਰ ਰਜ਼ਾਕ, ਉਸਮਾਨ ਗਨੀ ਅਤੇ ਹਜ਼ਰਤ ਅਲੀ। ਇਹਨਾਂ ਨੂੰ ਮੰਨਣ ਵਾਲੇ ਚਾਰ ਹਿੱਸਿਆਂ 'ਚ ਵੰਡੇ ਗਏ, ਫਿਰ 72 ਖਿਆਲ ਹੋ ਗਏ। ਜਿਵੇਂ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਹਾਂ, ਸਾਡੇ ਵੀ ਬੇਅੰਤ ਬਣਦੇ ਜਾਂਦੇ ਨੇ ਹੌਲੀ ਹੌਲੀ, ਕੋਈ ਸਰਕਲ ਜੇ ਬਣਦੇ ਜਾਂਦੇ ਨੇ। ਉਹਨਾਂ ਦੀ ਆਪਣੀ ਪਰਿਭਾਸ਼ਾ ਹੁੰਦੀ ਹੈ, ਆਪਣੇ ਖਿਆਲ ਹੁੰਦੇ ਨੇ, ਇੱਕ ਦੂਏ ਦਾ ਖਿਆਲ ਇੱਕ ਦੂਏ ਨਾਲ ਰਲਦਾ ਨਹੀਂ। ਫਿਰ ਸੁੰਨੀ ਹੋ ਗਏ, ਦੂਸਰੇ ਹੋ ਗਏ, ਸ਼ੀਏ ਹੋ ਗਏ। ਕਹਿੰਦੇ ਇਸ ਤਰ੍ਹਾਂ ਦੇ ਨਾਲ ਆਪਸ ਵਿੱਚ ਰੌਲਾ ਪੈ ਗਿਆ ਇਹਨਾਂ ਦਾ। ਕੌਮ ਬਹੱਤਰ ਸੰਗ ਕਰ, ਬਹੁਵਿਧ ਵੈਰ ਵਿਰੋਧ ਪਸਾਰ। ਰੋਜੇ ਈਦ ਨਵਾਜ਼ ਕਰ, ਕਰਮੀ ਬੰਦ ਕੀਆ ਸੰਸਾਰ। ਕਰਮਾਂ 'ਚ ਬੰਨ ਦਿੱਤਾ ਬਈ 30 ਰੋਜੇ ਰੱਖੋ। ਕਹਿੰਦੇ ਰੋਜੇ ਰੱਖਣੇ ਮਾੜੇ ਨੇ? ਨਹੀਂ ਮਾੜੇ ਨਹੀਂ। ਵਰਤ ਰੱਖਣੇ ਨੇ ਮਾੜੇ ਨਹੀਂ? ਕਹਿੰਦੇ ਨਹੀਂ ਮਾੜੇ ਨਹੀਂ, ਜੇ ਕੋਈ ਜ਼ੋਰ ਨਾਲ ਰਖਾਵੇ ਉਹ ਗੱਲ ਮਾੜੀ ਹੈ। ਜਦੋਂ ਭਾਈ ਮਨਸੁਖ ਜੀ ਜਾਂਦੇ ਨੇ ਲੰਕਾ 'ਚ, ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦੇਤੀ ਸੀ ਰਾਜੇ ਸ਼ਿਵਨਾਬ ਨੇ, ਵੀ ਇਸ ਨੇ ਵਰਤ ਨਹੀਂ ਰੱਖਿਆ। ਇਸੇ ਤਰ੍ਹਾਂ ਹੋਰ ਵੀ ਅਨੇਕਾਂ, ਉਹ ਕਹਿੰਦੇ ਵਰਤਦਾ ਸੀ, ਰੱਖਦੇ ਹਾਂ ਅਸੀਂ, ਰੋਜ਼ ਵਰਤ ਰੱਖਦੇ ਹਾਂ। 4 ਰੋਟੀਆਂ ਦੀ ਥਾਂ 'ਤੇ ਅਸੀਂ 3 ਖਾਂਦੇ ਹਾਂ, ਭੁੱਖ ਸਾਨੂੰ 4 ਦਿਨ ਦੇ। ਤਾਂ ਰੋਜ਼ ਦੇ ਵਰਤ ਰੱਖਣ ਵਾਲੇ ਹਾਂ, ਅਲਪਹਾਰ ਸੁਲਪ ਸੀ, ਨਿੰਦਰਾ ਦਿਆ ਛੇਵਾਂ ਤਨਪ੍ਰੀਤ।
ਤੁਸੀਂ 30 ਦਿਨ ਰੱਖਦੇ ਹੋ, ਅਸੀਂ ਸਾਰਾ ਸਾਲ ਹੀ ਰੱਖਦੇ ਹਾਂ। ਉਹ ਬੰਧਨ ਪਾ ਦਿੱਤਾ, ਦੋ ਈਦਾਂ ਹੋ ਗਈਆਂ, 5 ਨਮਾਜ਼ਾਂ ਹੋ ਗਈਆਂ, 5 ਵੇਲੇ ਰੱਬ ਯਾਦ ਕਰਨਾ, ਬਾਕੀ ਚਾਹੇ ਭੁੱਲੇ ਰਹੋ ਸਾਰਾ ਦਿਨ। ਉਹ 5 ਜ਼ਰੂਰ ਕਰ ਲੈਣੀਆਂ, ਕਰਿਆ ਤਾਂ ਮੋਮਨ, ਨਾ ਕਰਿਆ ਤਾਂ ਕਾਫਰ। ਕਹਿੰਦੇ ਬੰਨ ਦਿੱਤੇ ਬੰਦੇ, ਸੰਗਲ ਨਾਲ ਬੰਨ ਦਿੱਤੇ, ਕਰਮੀ ਬੰਦ ਕੀਆ ਸੰਸਾਰਾ, ਪੀਰ ਪੈਗੰਬਰ ਔਲੀਏ ਗੌਸ ਕੁਤਬ ਭੇਖ ਸਵਾਰਾ, ਬੇਅੰਤ ਭੇਖ ਬਣ ਗਏ। ਜਿਹੇ ਜੇ ਪੀਰਾਂ ਦਾ ਹੋਰ ਭੇਖ, ਪੈਗੰਬਰਾਂ ਦਾ ਹੋਰ, ਔਲੀਆਂ ਦਾ ਹੋਰ, ਗੌਸ ਦਾ ਹੋਰ, ਕੁਤਬਾਂ ਦਾ ਹੋਰ, ਅੱਡ ਅੱਡ ਭੇਸ ਧਾਰ ਲਏ ਅਤੇ ਕੰਮ ਕੀ ਕਰਨ ਲੱਗ ਗਏ, ਠਾਕਰ ਦੁਆਰੇ ਢਾਏ ਕੇ ਅਤੇ ਠੌੜ ਮਸੀਤ ਉਹ ਸਾਰਾ, ਇੱਕ ਰੱਬ ਦਾ ਮੰਦਰ ਢਾ ਤਾ, ਦੂਆ ਰੱਬ ਦਾ ਮੰਦਰ ਸਾਰ ਲਿਆ। ਉਹ ਕਿੰਨਿਆਂ ਦਿਲਾਂ, ਕਿੰਨੇ ਦਿਲ ਟੁੱਟੇ, ਉਹਨੂੰ ਕਾਹਨੂੰ ਢਾਉਣਾ ਸੀ, ਤੁਸੀਂ ਆਪਣਾ ਬਰਾਬਰ ਹੋਰ ਬਣਾ ਲੈਂਦੇ, ਰੌਲਾ ਪੈਂਦਾ ਇੱਥੇ ਕਿਤੇ, ਉਹਨੂੰ ਢਾਓ ਪਹਿਲਾਂ, ਢਾਏ ਤਾਂ ਹੀ ਉਹਨਾਂ ਦਾ ਦਿਲ ਟੁੱਟਦਾ, ਉੱਥੇ ਹੀ ਗਲਤੀ ਕਰ ਲਈ। ਕਹਿੰਦੇ ਆ ਗਲਤੀ ਕਰ ਰਹੇ ਸੀ, 3000 ਮੰਦਰ ਢਾ ਤਾ ਸੀ, ਵੱਡਾ ਵੱਡਾ ਜਿਹੜਾ ਸੀ, ਜਿਹਨੂੰ ਦੇਖਣ ਵਾਸਤੇ ਦੁਨੀਆ ਆਇਆ ਕਰਦੀ ਸੀ। 7 ਵੰਡਰਸ ਆਫ ਵਰਲਡ ਮਸ਼ਹੂਰ ਨੇ, ਇੱਥੇ ਤਾਂ ਪਤਾ ਨਹੀਂ ਕਿੰਨੇ ਕੁ ਸੀਗੇ ਵੰਡਰਸ ਜਿਹੜੇ ਢਾ ਕੇ ਖਤਮ ਕਰ ਦਿੱਤੇ। ਠਾਕਰ ਦੁਆਰੇ ਢਾਏ ਕਹਿ ਤੇ ਠੌੜ ਮਸੀਤ ਸਾਰਾ, ਫਿਰ ਗਰੀਬ ਨੂੰ ਮਾਰਨਾ ਸ਼ੁਰੂ ਕਰਤਾ, ਮਾਰਨ ਗਊ ਗਰੀਬ ਨੂੰ, ਧਰਤੀ ਉੱਪਰ ਪਾਪ ਸਾਰਾ। ਜਦੋਂ ਗਰੀਬ ਮਾਰਿਆ ਜਾਂਦਾ ਹੈ ਉਸ ਵੇਲੇ ਪਰਮੇਸ਼ੁਰ ਦਾ ਦਿਲ ਦੁੱਖ ਜਾਂਦਾ, ਹੈ ਤਾਂ ਵਾਹਿਗੁਰੂ ਦੁੱਖਾਂ ਸੁੱਖਾਂ ਤੋਂ ਬਾਹਰ, ਪਰ ਉਹ ਰਹਿੰਦਾ ਹਰੇਕ ਹਿਰਦੇ 'ਚ। ਸੰਤਨ ਦੁੱਖ ਪਾਏ ਤੇ ਦੁਖੀ, ਸੁੱਖ ਪਾਏ ਸਾਧਨ ਕਿਸੇ। ਕਾਫਰ ਮੁਰਹਦ ਇਰਮਨੀ ਰੂਮੀ ਜੰਗੀ ਦੁਸ਼ਮਣ ਦਾਰ, ਇਹ ਸਾਰੀਆਂ ਕੌਮਾਂ ਜਿਹੜੀਆਂ ਸੀ ਇਹ ਸਾਰੇ ਲੜਨ ਲੱਗ ਗਏ, ਕੋਈ ਮੰਤਵ ਨਹੀਂ ਸੀ ਇਹਨਾਂ ਦੇ ਸਾਹਮਣੇ, ਔਰਤਾਂ ਦੇ ਪਿੱਛੇ ਲੜਨ ਲੱਗ ਗਏ। ਰਾਜ ਪਿੱਛੇ ਤਾਂ ਰਾਜੇ ਲੜਦੇ ਆਏ ਨੇ, ਔਰਤ ਪਿੱਛੇ 2 ਲੜਾਈਆਂ ਹੋਈਆਂ ਸੀ ਭਾਰਤ ਵਰਸ਼ 'ਚ, ਹੁਣ ਤਾਈਂ ਯਾਦ ਨੇ। ਇੱਕ ਤਾਂ ਦ੍ਰੋਪਦੀ ਵਾਲੀ ਹੋਈ ਸੀ, ਉਹਦੇ 'ਚ 45 ਲੱਖ ਬੰਦੇ ਨੂੰ ਮਰਨਾ ਪਿਆ, ਬੜੀ ਮਾੜੀ ਗੱਲ ਉਹ ਕਰ ਰਹੇ ਸੀ। ਦੂਸਰੀ ਰਾਵਣ ਨਾਲ ਹੋਈ ਸੀ, ਸੀਤਾ ਜੀ ਦੇ ਜਾਣ ਨਾਲ, ਉਹ ਵੀ ਅੱਜ ਤੱਕ ਮਸ਼ਹੂਰ ਹੈ। ਲੰਕਾ ਗਵਾਉਣੀ ਪਈ ਉਸ ਨੂੰ, ਫੌਜ ਮਰਵਾਉਣੀ ਪਈ ਉਸ ਨੂੰ। ਲੇਕਿਨ ਇੱਧਰ ਆ ਕੇ ਹੁਣੇ ਥੋੜ੍ਹੇ ਸਮਾਂ ਪਹਿਲਾਂ, 800-700 ਸਾਲ ਪਹਿਲਾਂ, ਔਰਤਾਂ ਦੇ ਪਿੱਛੇ ਲੜਾਈ ਲੜੀ। ਪਦਮਨੀ ਸੀ ਚਿਤੌੜਗੜ੍ਹ ਦੀ, ਭੀਮ ਸਿੰਘ ਦੀ ਔਰਤ, 1000 ਬੰਦਾ ਮਾਰਿਆ ਗਿਆ ਉਸ ਲੜਾਈ 'ਚ। 12-15 ਹਜ਼ਾਰ ਰਾਜਪੂਤ ਮਰਿਆ, 12-15 ਹਜ਼ਾਰ ਜਾਂ 20 ਹਜ਼ਾਰ ਮਰਿਆ ਮੁਹੰਮਦ ਗੌਰੀ ਦਾ, ਅਤੇ ਸਾਰੀਆਂ ਹੀ ਔਰਤਾਂ ਜਿੰਨੀਆਂ ਸੀ ਉਹ ਜਿਉਂਦੀਆਂ ਹੀ ਅੱਗ ਚਾਲ ਕੇ ਵਿੱਚ ਮਰ ਗਈਆਂ। ਇੱਕ ਮਾਈ ਜਿਸਨੂੰ ਅੱਖਾਂ ਤੋਂ ਦਿਸਦਾ ਨਹੀਂ ਸੀ, ਸਿਰਫ ਉਹ ਜਿਉਂਦੀ ਰਹਿ ਗਈ। ਘੋੜੇ ਸਾਰੇ ਅੰਨੇ ਕਰਤੇ ਉਹਨਾਂ ਨੇ, ਬਈ ਦੁਸ਼ਮਣ ਦੇ ਹੱਥ ਨਾਲ ਹੀਰੇ ਜਵਾਹਰਾ ਸਭ ਜਲਾ ਦਿੱਤੇ। ਜਦ ਆ ਕੇ ਮੁਹੰਮਦ ਗੌਰੀ ਨੇ ਪੁੱਛਿਆ ਵੀ ਪਦਮਣੀ ਕਿੱਥੇ ਹੈ, ਉਸ ਨੂੰ ਪੁੱਛਿਆ, ਉਹਨੇ ਐਂ ਹੱਥ ਕਰਤਾ ਢੇਰ ਵੱਲ, ਕਹਿੰਦਾ ਇਹਦੇ 'ਚੋਂ ਟੋਲ ਲੈ ਪਦਮਣੀ ਨੂੰ। ਇਸੇ ਤਰ੍ਹਾਂ ਚੰਚਲ ਕੁਮਾਰੀ ਸੀ ਰਾਜੇ ਭੱਟੀ ਦੀ, ਪਟਨੇਰ ਵਾਲੇ ਦੀ ਲੜਕੀ, ਉਹਦੇ ਪਿੱਛੇ ਬੜਾ ਯੁੱਧ ਹੋਇਆ, ਯੁੱਧੇ ਹੀ ਹੁੰਦੇ ਸੀ। ਕਹਿੰਦੇ ਕੋਈ ਗੱਲ ਨਹੀਂ ਸੀ ਕਰਦਾ ਧਰਮ ਦੀ, ਚਾਰੇ ਜਾਗੇ ਚੌਂ ਚੁਗੀ ਪੰਚਾਇਣ ਭਰਾ ਆਪੇ ਹੋਇਆ, ਆਪੇ ਪੱਟੀ ਕਲਮ ਆਪੇ ਲਿਖਣ ਹਾਰ ਹੋਇਆ, ਬਾਅਦ ਗੁਰੂ ਅੰਧਾਰ ਅੰਧੇਰ ਹੈ, ਖਹਿ ਖਹਿ ਮਰਦੇ ਬਹੁ ਬਿਦਲੋਆ, ਵਰਤਿਆ ਪਾਪ ਜਗਤਰ ਤੇ। ਜਦ ਪਾਪ ਵਰਤ ਜਾਂਦਾ ਸੰਸਾਰ ਦੇ ਉੱਤੇ, ਉਸ ਵੇਲੇ ਧਰਤੀ ਦਾ ਜਿਹੜਾ ਸੰਤੁਲਨ ਹੈ ਹਿੱਲਣ ਲੱਗ ਜਾਂਦਾ, ਕਿਉਂਕਿ ਮਹਾਰਾਜ ਕਹਿੰਦੇ ਧਰਤੀ ਦੇ ਥੱਲੇ ਬੈਲ ਨਹੀਂ ਹੈ ਭਾਈ, ਧਰਤੀ ਤਾਂ ਧਰਮ ਨਾਲ ਖੜੀ ਹੈ, ਧਰਮ ਵਧੇਗਾ ਸੁੱਖ ਸ਼ਾਂਤੀ ਰਹੇਗੀ, ਧਰਮ ਘਟੇਗਾ ਸੰਤੁਲਨ ਵਿਗੜੇਗਾ, ਮੌਸਮ ਦਾ ਵੀ ਸੰਤੁਲਨ ਵਿਗੜੇਗਾ, ਬੇਮਤਲਬੇ ਮੀਂਹ ਪੈਣਗੇ, ਭੂਚਾਲ ਆਉਣਗੇ, ਅਨੇਕਾਂ ਆਫਤਾਂ ਆਉਣਗੀਆਂ, ਕਿਉਂਕਿ ਧਰਮ ਦਾ ਸੰਤੁਲਨ ਵਿਗੜ ਗਿਆ। ਸੂਖਸ਼ਮ ਲਹਿਰਾਂ ਉੱਠਦੀਆਂ ਨੇ ਆਦਮੀ ਦੇ ਮਨ 'ਚੋਂ, ਜੇ ਪਰਮੇਸ਼ਰ ਵੱਲ ਦੀਆਂ ਲਹਿਰਾਂ ਉੱਠਦੀਆਂ ਸੰਸਾਰ ਸੁਖੀ ਵੱਸਦਾ, ਦੁੱਖ ਨਿਕਲ ਜਾਂਦਾ, ਜੇ ਇਹਦੇ ਵਿਪਰੀਤ ਉੱਠਦੀਆਂ ਨੇ ਤਾਂ ਧਰਤੀ ਹਿੱਲ ਡੋਲਣ ਲੱਗ ਜਾਂਦੀ ਹੈ, ਹਿੱਲਣ ਲੱਗ ਜਾਂਦੀ ਹੈ। ਇੱਕ ਸੂਤ ਜਿੰਨਾ ਹਿੱਲ ਜਾਵੇ ਉਸੇ ਵੇਲੇ ਐਕਸੀਡੈਂਟ ਹੋ ਜਾਂਦਾ, ਕਿਸੇ ਹੋਰ ਸਿਤਾਰੇ ਨਾਲ ਜਾ ਕੇ ਜੁੜ ਜੂਗੀ, ਲੱਗ ਜੂਗੀ। ਕਹਿੰਦੇ ਐਂ ਹੋ ਗਿਆ ਧੌਲ, ਧੌਲ ਤਾਂ ਹੁਣ ਬੋਝ ਨਹੀਂ ਸਹਿ ਹੁੰਦਾ, ਬਾਝ ਦੇ ਆ ਬਲਹੀਣ ਹੋਏ, ਵਰਤਿਆ ਪਾਪ ਜਗੱਤਰ ਤੇ, ਧੌਲ ਨੀਣਾ ਨਿਸਦਨ ਹੋਇਆ, ਬਾਝ ਦਿਆ ਬਲਹੀਣ ਹੋਏ। ਦਿਆ ਉੜ ਗਈ, ਮਾਂ ਸੀ ਦਿਆ ਧਰਮ ਦੀ, ਜੇ ਮਾਂ ਚਲੀ ਗਈ ਬੱਚੇ ਨੂੰ, ਬੱਚੇ ਨੂੰ ਕਿਹੜਾ ਥਾਂ, ਬੱਚੇ ਦਾ ਨਿਆਣਾ ਸੀ। ਧੌਲ ਧਰਮ
ਦਇਆ ਕਾ ਪੂਤ। ਕਹਿੰਦੇ ਮਾਂ ਚਲੀ ਗਈ ਇੱਥੋਂ ਦਿਆ, ਅਤੇ ਧੌਲ ਜਿਹੜਾ ਸੀ ਮਾਂ ਦੀ ਗੈਰ ਹਾਜ਼ਰੀ ਦੇ ਵਿੱਚ ਨਿਗਰਨ ਲੱਗ ਗਿਆ ਹੇਠਾਂ ਨੂੰ, ਨਿਗਰ ਚੱਲੇ ਰਸਾਤਲ ਟੋਆ ਖੜ੍ਹਾ ਇੱਕ ਤੇ ਪੈਰ 'ਤੇ, ਪਾਪ ਸੰਗ ਬਹੁਤ ਭਾਰਾ ਹੋਇਆ, ਭਾਰਾ ਹੋ ਗਿਆ, ਸੰਤੁਲਨ ਆਉਂਦਾ ਨਹੀਂ ਸਹੀ, ਪਾਪ ਵਰਤ ਗਏ। ਹੁਣ ਇਹ ਪਾਪ ਨੂੰ ਕੋਈ ਸਾਧੂ ਰੋਕ ਸਕਦਾ? ਸਾਧੂ ਰਿਹਾ ਨਾ ਸੰਸਾਰ ਦੇ ਅੰਦਰ, ਥੰਮੇ ਕੋਈ ਨਾ ਸਾਧਵੇ ਨਾ ਸਾਧਨਾ ਦਿਸਿਆ ਜੱਗ ਵਿੱਚ, ਉਹ ਆ ਸਾਧਾਂ ਦੀ ਅਣਹੋਦ ਹੋ ਗਈ। ਧਰਮ ਧੌਲ ਪੁਕਾਰੇ ਤਲੇ ਖੜੋਆ, ਧਰਮ ਜਿਹੜਾ ਪੁਕਾਰਾਂ ਕਰਦਾ, ਕਿਉਂਕਿ ਸਾਧੂ ਨਾ ਰਿਹਾ ਸੰਸਾਰ 'ਤੇ। ਭਾਈ ਗੁਰਦਾਸ ਜੀ ਨੇ ਬਹੁਤ ਵੱਡੀ ਗੱਲ ਲਿਖੀ ਹੈ ਕਿ ਸਾਧ ਤੇ ਬਿਨਾਂ ਸੰਸਾਰ ਨਹੀਂ ਥੰਮ ਹੁੰਦਾ, ਸਾਧੂ ਘੱਟ ਜਾਣਗੇ ਸੰਸਾਰ ਦੇ ਅੰਦਰ, ਚੋਰ ਡਾਕੂਆਂ ਵਾਲੀ ਬਿਰਤੀ ਆਜੂ, ਖੋਹ ਖਿੰਜ ਆਜੂ, ਬੈਗ ਬੋਰੋ ਆਰ ਸਟੀਲ, ਚੋਰੀ ਕਰੋ, ਖੋਹੋ, ਜੋ ਕਰਨਾ ਕਰੋ, ਧਰਮ ਕੋਈ ਚੀਜ਼ ਨਹੀਂ ਹੈ। ਐਸਾ ਹੀ ਸਮਾਂ ਚੱਲ ਰਿਹਾ, ਰਿਸ਼ਵਤਾਂ ਚੱਲਦੀਆਂ, ਤੋਹਫੇ ਚੱਲਦੇ ਆ, ਮਿਲਾਵਟਾਂ ਚੱਲਦੀਆਂ। ਪੀ ਜੀ ਆਈ ਇੱਕ ਨਹੀਂ, ਚਾਹੇ 50 ਪੀ ਜੀ ਆਈ ਵਰਗੇ ਹਸਪਤਾਲ ਬਣਾ ਦਿਉ ਤਾਂ ਵੀ ਬਿਮਾਰੀਆਂ ਨਹੀਂ ਹਟਣੀਆਂ, ਕਿਉਂਕਿ ਧਰਮ ਹਿੱਲ ਗਿਆ, ਖਾਣ ਨੂੰ ਕੋਈ ਚੀਜ਼ ਸਹੀ ਨਹੀਂ ਮਿਲਦੀ। ਜਿੰਨਾ ਜੀ ਕਰਦਾ ਪੈਸਾ ਖਰਚ ਲਓ, ਕੱਪੜਾ ਲੈਣ ਜਾਓ, ਖਬਰਾਂ ਕੀ ਪਾਤਾ ਸਰੀਰ ਨਾਲੇ ਚਿੰਬੜੇ ਨੇ, ਹਰੇ ਕਹਿੰਦਾ ਜੀ ਮੇਰੀ ਸਕਿੰਨ ਨੂੰ ਕੰਮ ਨਹੀਂ, ਕੀ ਹੋ ਗਿਆ? ਕੱਪੜੇ ਵਾਲਿਆਂ ਨੇ ਕਰਤਾ, ਇੰਡਸਟਰੀਆਂ ਲੱਗ ਗਈਆਂ ਗਲਤ, ਆਦਮੀ ਨੂੰ ਨੁਕਸਾਨ ਪਹੁੰਚਾਉਂਦੀਆਂ। ਇਸ ਤਰ੍ਹਾਂ ਦੇ ਨਾਲ ਸਾਰਾ ਕੁਛ ਇਹ ਗਲਤ ਹੋ ਗਿਆ ਸਾਧ ਸਿੰਘ ਜੀ। ਉਹਦੇ ਨਾਲ ਕਹਿੰਦੇ ਹੁਣ ਸਾਧ ਨਹੀਂ ਹੈ ਰਿਹਾ, ਕੋਈ ਸਾਧ ਨਹੀਂ ਹੈ ਤਾਂ ਥੰਮ ਨਹੀਂ ਹੁੰਦਾ ਇਹ, ਸਾਧੂ ਥੰਮ ਕੇ ਰੱਖਦੇ ਨੇ, ਲਾਈਟ ਹਾਊਸ ਹੁੰਦੇ ਆ ਸਭ, ਜਿੰਨੇ ਏਰੀਏ 'ਚ ਰਹਿੰਦੇ ਨੇ ਉਨੇ ਏਰੀਏ ਨੂੰ ਸੁਧਾਰਦੇ ਰਹਿੰਦੇ ਨੇ, ਦਿਨ ਰਾਤ ਇੱਕ ਕਰਕੇ ਦੱਸਦੇ ਨੇ। ਲੇਕਿਨ ਸਾਧੂ ਕਹਿੰਦੇ ਕਿਹਨੂੰ ਨੇ? ਜਿਹਦਾ ਪਰਮੇਸ਼ੁਰ ਦਾ ਗਿਆਨ ਜਿਹਦੇ ਵਿੱਚ ਪ੍ਰਗਟ ਹੋਵੇ, ਐਵੇਂ ਭੇਖ ਧਾਰ ਕੇ ਸਾਧੂ ਨਹੀਂ ਹੁੰਦਾ, ਕਿਸੇ ਸਥਾਨ ਦਾ ਮਾਲਕ ਹੋ ਕੇ ਸਾਧੂ ਨਹੀਂ ਹੁੰਦਾ, ਕਿਸੇ ਡੇਰੇ ਦਾ ਵੱਡਾ ਮਹੰਤ ਹੋ ਕੇ ਸਾਧੂ ਨਹੀਂ ਹੁੰਦਾ। ਸਾਧੂ ਹੁੰਦਾ ਜਿੰਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨਮੰਤ, ਧਨ ਸੇਈ ਨਾਨਕਾ ਪੂਰਨ ਸੇਈ ਸੰਤ, ਜਿਹਦੇ ਹਿਰਦੇ 'ਚੋਂ ਪੰਜਾਂ ਭਰਮਾਂ ਦਾ ਪੂਰਨ ਤੌਰ 'ਤੇ ਨਾਸ਼ ਹੋ ਜਾਵੇ, ਜਿਹਨੂੰ ਇਹ ਸਾਰਾ ਸੰਸਾਰ ਪਰਮੇਸ਼ੁਰ ਦਾ ਰੂਪ ਦਿਸਣ ਲੱਗ ਜਾਵੇ। ਜਦ ਉਹ ਅੱਖਾਂ ਨਾਲ ਦੇਖਦਾ ਤਾਂ ਵੀ ਪਰਮੇਸ਼ੁਰ, ਕੰਨਾਂ ਨਾਲ ਸੁਣਦਾ ਤਾਂ ਵੀ ਪਰਮੇਸ਼ੁਰ, ਉਹਨੂੰ ਹੋਰ ਕੁਛ ਸੁਣਿਆ ਨਹੀਂ ਕਰਦਾ। ਹਰ ਹਰ ਵੀ ਤੂੰ ਤੂੰ ਕਰੇ ਬੋਲੇ ਭਲੀ ਵਾਂ, ਜੋ ਬੋਲਦਾ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਜਿਹਦੀ ਐਸੀ ਦ੍ਰਿਸ਼ਟੀ ਹੋ ਜਾਂਦੀ ਹੈ ਉਹ ਕਿਸੇ ਇੱਕ ਧਰਮ ਦਾ ਬੰਦਾ ਨਹੀਂ ਹੁੰਦਾ, ਇਹ ਭੁਲੇਖਾ ਬੜਾ ਹੈ ਬਈ। ਸਾਡੇ ਧਰਮ ਦੇ ਸਾਧੂ, ਸਾਧੂ ਦਾ ਧਰਮ ਤਾਂ ਪਰਮੇਸ਼ੁਰ ਹੁੰਦਾ, ਹੋਰ ਕੋਈ ਨਹੀਂ ਹੁੰਦਾ, ਕਿਉਂਕਿ ਧਰਮ ਸਭ ਇੱਕੋ ਹੀ ਨੇ, ਦੋ ਨਹੀਂ ਹੁੰਦੇ। ਮਹਾਰਾਜ ਨੇ ਆਪ ਬਾਣੀ 'ਚ ਲਿਖਿਆ, ਬੀਜ ਮੰਤਰ ਸਰਬ ਕੋ ਗਿਆਨ, ਸਾਰਿਆਂ ਦਾ ਗਿਆਨ ਬੀਜ ਮੰਤਰ ਹੈ, ਜਿਹੜਾ ਬੀਜ ਮੰਤਰ ਤੱਕ ਪਹੁੰਚ ਗਿਆ ਉਹਨੂੰ ਸਾਰੀ ਸ੍ਰਿਸ਼ਟੀ ਇੱਕ ਹੋ ਗਈ, ਦੋ ਨਾ ਰਹੀ। ਭਾਈ ਕਨ੍ਹਈਏ ਨੂੰ ਦੂਆ ਦਿਸਿਆ, ਪਾਣੀ ਪਿਲਾਈ ਗਿਆ, ਗੁਰੂ ਦਸਵੇਂ ਪਾਤਸ਼ਾਹ ਦੇ ਪੇਸ਼ੀ ਹੋਈ, ਕਨ੍ਹਈਆ ਤੂੰ ਇਸਲਾਮ ਨੂੰ ਵਾਲਿਆਂ ਨੂੰ, ਮੁਗਲਾਂ ਨੂੰ ਪਾਣੀ ਪਿਲਾਉਂਦਾ ਨਾ ਸਤਿਗੁਰੂ, ਪਹਾੜੀਆਂ ਨੂੰ ਪਾਣੀ ਪਿਲਾਇਆ ਫਿਰ ਨਾ ਸਤਿਗੁਰੂ, ਫਿਰ ਖਾਲਸੇ ਨੂੰ ਪਿਲਾਇਆ ਨਹੀਂ ਮਹਾਰਾਜ, ਕਹਿੰਦੇ ਫਿਰ ਪਾਣੀ ਪਿਲਾਇਆ ਕਿਹਨੂੰ ਹੈ? ਕਹਿੰਦਾ ਸੱਚੇ ਪਾਤਸ਼ਾਹ ਪੁਰਾਣੀ ਗੱਲ ਹੈ, ਜਦ ਮੈਨੂੰ ਕੋਈ ਨਜ਼ਰ ਆਉਂਦੇ ਸੀ, ਲੇਕਿਨ ਹੁਣ ਤਾਂ ਤੈਂ ਮੇਰੇ ਨੇਤਰਾਂ ਦੇ ਵਿੱਚ ਗਿਆਨ ਦਾ ਸੁਣਵਾ ਪਾਤਾ, ਮੈਨੂੰ ਤਾਂ ਹੁਣ ਤੇਰੇ ਬਗੈਰ ਦੂਜਾ ਨਜ਼ਰ ਹੀ ਨਹੀਂ ਆਉਂਦਾ, ਜਿੱਧਰ ਦੇਖਦਾ ਤੂੰ ਹੀ ਤੂੰ ਹੈ, ਦੂਸਰਾ ਨਹੀਂ ਕੋਈ, ਦੂਸਰਾ ਨਹੀਂ ਨਜ਼ਰ ਆਉਂਦਾ, ਇਸ ਤਰ੍ਹਾਂ ਨਾਲ ਫਰਮਾਨ ਕਰਦਾ। ਤੁਸੀਂ ਤੁਸੀਂ ਮੋਹਨਾ ਹੋ, ਤੁਸੀਂ ਤੁਸੀਂ ਮੋਹਨਾ।
ਕਰਤਾ ਹੈ, ਘੱਟ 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 ਤੂੰ ਹੀ ਤੂੰ ਹੀ ਮੈਂ। ਗੁਰੂ ਦਸ਼ਮੇਸ਼ ਪਿਤਾ ਨੇ ਉੱਠ ਕੇ ਬੁੱਕਲ 'ਚ ਲੈ ਲਿਆ, ਕਹਿੰਦੇ ਕਨ੍ਹਈਆ ਨਿਹਾਲ ਨਿਹਾਲ ਨਿਹਾਲ, ਦੇਖ ਹੁਣ ਤੂੰ ਮੈਨੂੰ ਪਾਣੀ ਪਿਲਾਉਣਾ, ਆਹ ਫੜ ਡੱਬੀ ਮੱਲਣ ਦੀ ਅਤੇ ਇਹ ਪੱਟੀਆਂ, ਅੱਜ ਤੋਂ ਬਾਅਦ ਮੇਰੇ ਜ਼ਖਮ ਨੂੰ ਸਾਫ਼ ਕਰਕੇ ਪਹਿਲਾਂ ਮੱਲਮ ਭਰੀ ਫਿਰ ਪੱਟੀਆਂ ਲਾਈ, ਕਿਉਂਕਿ ਸਾਧ ਹੋ ਗਿਆ, ਖੁਸ਼ੀ ਹੋ ਗਈ ਵੀ ਇੱਕ ਸਾਧ ਬਣ ਗਿਆ ਸਾਡੇ। ਇਹਨੂੰ ਸਾਧ ਕਹਿੰਦੇ ਨੇ, ਸਾਧ ਹੈ ਨਹੀਂ ਸੀ, ਸਾਧ ਨਾ ਦਿਸੇ ਜੱਗ ਵਿੱਚ ਕੋਆ, ਥੰਮੇ ਕੋਈ ਨਾ ਸਾਧ ਬਿਨ, ਸਾਧ ਨਾ ਦਿਸਾ ਜੱਗ ਵਿੱਚ ਕੋਆ। ਅਕਾਲ ਪੁਰਖ ਦਾ ਹੁਕਮ ਹੋਇਆ, ਆਪ ਗੁਰੂ ਪਰਮੇਸ਼ਰ ਰੂਪ ਧਾਰ ਕਰਕੇ ਗੁਰੂ ਨਾਨਕ ਦੇ ਰੂਪ 'ਚ ਪ੍ਰਗਟਿਆ। ਬਾਕੀ ਕੌਣ ਸੀਗੇ? ਨੌ ਜੋਤਾਂ ਬਾਅਦ ਵਿੱਚ ਨੌ ਸਰੀਰ ਬਦਲੇ, ਕੋਈ ਵੀ ਨਹੀਂ ਸੀ, ਹੁਣ ਵੀ ਕੋਈ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਵੀ ਗੁਰੂ ਨਾਨਕ ਹੈ, ਉਹ ਵੀ ਗੁਰੂ ਨਾਨਕ ਸੀ, ਗੱਲ ਕਰਨ ਵਾਸਤੇ ਫਰਕ ਪੈ ਜਾਂਦਾ ਇਹ ਗੁਰੂ ਤੇਗ ਬਹਾਦਰ ਸਾਹਿਬ, ਕਿਉਂਕਿ ਸਮਝਦਾ ਨਹੀਂ, ਜੇ ਅਸੀਂ ਕਹੀਏ ਗੁਰੂ ਨਾਨਕ ਸਾਹਿਬ ਨੇ ਐਂ ਦਿੱਤਾ, ਸਾਰੇ ਮੈਨੂੰ ਕਹਿਣਗੇ ਵੀ ਇਹ ਕੀ ਗੱਲਾਂ ਕਰਨ ਲੱਗ ਗਿਆ, ਸਾਡੀ ਸਮਝ ਤੋਂ ਉੱਪਰਲੀਆਂ ਗੱਲਾਂ ਕਰ, ਜਾਂ ਇਹਨੂੰ ਗੱਲ ਕਰਨ ਦਾ ਨਹੀਂ ਪਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਦਿੱਤੀ ਹੈ, ਕਹਿੰਦੇ ਗੁਰੂ ਨਾਨਕ ਸਾਹਿਬ ਨੇ ਦਿੱਤੀ ਹੈ। ਫਿਰ ਇਹ ਹੁੰਦਾ ਵੀ ਉਹਨਾਂ ਦਾ ਨਾਂ ਸੀਗਾ, ਵੀ ਨਾਂ ਦਾ ਸੀਗਾ, ਲੇਕਿਨ ਗੁਰੂ ਗ੍ਰੰਥ ਸਾਹਿਬ 'ਚ ਤਾਂ ਉਹਨਾਂ ਦਾ ਨਾਂ ਹੀ ਨਹੀਂ ਕੋਈ ਹੈ, ਉੱਥੇ ਤਾਂ ਨਾਨਕ ਹੀ ਨਾਂ ਹੈ, ਪੰਜਵਾਂ ਨਾਨਕ, ਚੌਥਾ ਨਾਨਕ, ਨੌਵਾਂ ਨਾਨਕ, ਕਿਤੇ ਨਹੀਂ ਲਿਖਿਆ ਹੋਇਆ ਗੁਰੂ ਤੇਗ ਬਹਾਦਰ ਸਾਹਿਬ, ਜਿਹਦੇ ਵਿੱਚ ਅਸੀਂ ਪੜ੍ਹਦੇ ਹਾਂ ਉਹ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਆਇਆ। ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀ ਜੈ ਬਾਹੇ ਨਾ ਛੋੜੀਏ, ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ, ਉਹ ਆਇਆ ਨਹੀਂ ਹੈ। ਸੋ ਇਸ ਤਰ੍ਹਾਂ ਦੇ ਨਾਲ ਗੁਰੂ ਨਾਨਕ ਜੋਤ ਸੀ, ਨਿਗਰ ਚੁੱਕਿਆ ਸੀ, 236 ਸਾਲ ਦੇ 35 ਸਾਲ ਦੇ ਕਰੀਬ ਉਹਨਾਂ ਨੂੰ ਸੰਸਾਰ 'ਤੇ ਰਹਿਣਾ ਪਿਆ, ਸਾਧ ਬਣਾਉਣ ਵਾਸਤੇ ਵੀ ਸਾਧੂ ਬਣਾ ਦਿਉ, ਫਿਰ ਇਹ ਸੰਸਾਰ ਨੂੰ ਥੰਮ ਲੈਣਗੇ ਇਕੱਠੇ ਹੋ ਕੇ। ਜੇ ਬਲੀ ਕਨਾਰੀ ਕੋਲ ਗਏ ਨੇ, ਉਹਦੇ 'ਚੋਂ ਤਕੱਬਰ ਕੱਢ ਦਿੱਤਾ, ਗਰੂਰ ਹੰਕਾਰ ਸ਼ੈਤਾਨ ਕੱਢ ਕੇ ਬੋਡੀ ਉਹੀ ਰਹਿਣ ਦਿੱਤੀ, ਲੇਕਿਨ ਸਾਧ ਦਾ ਇੰਜੈਕਸ਼ਨ ਦੇ ਤਾ। ਜੇ ਕੌਡੇ ਰਾਕਸ਼ ਕੋਲ ਗਏ ਨੇ, ਉਹਦੇ 'ਚੋਂ ਰਾਕਸ਼ ਪੁਣਾ ਕੱਢ ਦਿੱਤਾ ਅਤੇ ਸਾਧੂ ਬਣਾ ਦਿੱਤਾ, ਮੰਜੀ 'ਤੇ ਬਿਠਾ ਤਾ। ਜੇ ਸੱਜਣ ਠੱਗ ਕੋਲ ਗਏ ਨੇ, ਠੱਗ ਪੁਣਾ ਉਹਦੇ 'ਚੋਂ ਕੱਢ ਦਿੱਤਾ, ਸਾਧੂ ਬਣਾ ਕੇ ਬਿਠਾ ਤਾ। ਕਹਿੰਦੇ ਸੱਜਣਾ, ਆ ਜਿਹੜਾ ਤੈਨੂੰ ਆਨੰਦ ਆਇਆ ਨਾ, ਇਹ ਤਾਂ ਰਹਿਣਾ ਜੇ ਆ ਪਾਪ ਦੀ ਕਮਾਈ ਬਣ ਦੇਵੇਂ ਸਾਰੀ। ਇੱਕ ਸੈਕਿੰਡ ਨਹੀਂ ਲਾਇਆ, ਉਜਰ ਨਹੀਂ ਕਰਿਆ, ਬਚਨ ਹੋ ਗਿਆ। ਉਸੇ ਵੇਲੇ ਜਾ ਕੇ 150 ਰਾਜ ਲਿਆਇਆ, ਗੈਂਤੀਆਂ ਲਿਆਇਆ, ਮਜ਼ਦੂਰ ਲੈ ਆਉਂਦੇ, ਕਹਿੰਦਾ ਢਾ ਦਿਓ, ਇਰੀਟੇਟ ਕਰ ਦਿਓ ਇਹਦੀ ਸਾਰੇ ਦੀ। ਹੋਕਾ ਫਰਾ ਤਾਂ ਦੁਨੀਆ ਭਰ ਦੂਰ ਤੱਕ, ਬਈ ਸੱਜਣ ਨੇ ਮਹਿਲ ਢਾਏ ਨੇ ਆਪਣੇ, ਜਿਨ੍ਹਾਂ ਨੇ ਮਲਬਾ ਚੱਕਣਾ ਆ ਜਾਓ, ਇੱਟਾਂ ਵੱਟੇ ਸਭ ਫਰੀ ਮਿਲਦਾ, ਬੇਅੰਤ ਮਾਲ ਹੈ ਉਹਦੇ, ਭਰੇ ਪਏ ਨੇ ਭੰਡਾਰੇ। 3 ਦਿਨ ਦੇ ਅੰਦਰ ਸਾਰੀਆਂ ਇੱਟਾਂ ਚੁਗਵਾਤੀਆਂ, ਸਾਰਾ ਜਿੰਨਾ ਮਾਲ ਮਤਾ ਸੀ ਉਠਾਤਾ, ਦਰਖਤ ਦੇ ਥੱਲੇ ਬਹਿ ਗਿਆ ਧੀਏ ਦਿਨ। ਜਿਹੜੇ ਨਾਲ ਸੀ ਕਹਿੰਦਾ ਹੁਣ ਜਾਓ, ਹੁਣ ਤੁਹਾਡਾ ਮੇਰਾ ਸਾਥ ਨਹੀਂ ਰਿਹਾ, ਜੇ ਰਹਿਣਾ ਤਾਂ ਐਵੇਂ ਜਿਵੇਂ ਰਹੋ ਜਿਵੇਂ ਮੈਂ। ਝੌਂਪੜੀ ਪੈ ਗਈ, ਮੰਜੇ ਦੇ ਉੱਤੇ ਗੁਰੂ ਮਹਾਰਾਜ ਬੈਠੇ ਨੇ, ਬਾਲਣ ਦੇ ਮੰਜੇ 'ਤੇ, ਕਿਉਂਕਿ ਬਾਕੀ ਤਾਂ ਰਿਹਾ ਹੀ ਨਹੀਂ ਕੁਛ, ਮੰਜਾ ਆ ਗਿਆ ਕਿਤੋਂ। ਕਹਿੰਦੇ ਸੱਜਣਾ ਇੱਕ ਮੰਜੀ ਹੋਰ ਮੰਗਾ, ਮੰਜੀ ਮੰਗਾ ਲਈ। ਕਹਿੰਦੇ ਲੈ ਬਈ ਸੱਜਣਾ, ਅਤੇ ਇਹ ਮੰਜੀ 'ਤੇ ਤੈਨੂੰ ਅਸੀਂ ਬਿਠਾਉਂਦੇ ਹਾਂ, ਆਹ ਜਿਹੜਾ ਤੇਰੇ ਅੰਦਰ ਨਾਮ ਦਾ ਨਿਵਾਸ ਹੋਇਆ ਨਾ, ਹੁਣ ਇਹ ਸੰਸਾਰ ਨੂੰ ਵੰਡ ਦੇ, ਤੈਨੂੰ ਅਸੀਂ ਸਾਧ ਬਣਾ ਤਾ, ਠੱਗ ਨਹੀਂ ਰਿਹਾ ਤੂੰ। ਸਾਧ ਬਣਾਉਣ ਵਾਸਤੇ ਗੁਰੂ ਸਾਹਿਬ ਆਏ ਸੀ, ਕਿਉਂਕਿ ਸੰਸਾਰ ਰਹਿੰਦਾ ਨਹੀਂ ਸਾਧ ਬਿਨਾਂ, ਇੱਕ ਬੰਦਾ ਤਾਂ ਕਰੇ ਨਹੀਂ ਸਕਦਾ। ਥਾਂ ਥਾਂ 'ਤੇ ਲਾਈਟ ਹਾਊਸ ਹੋਣ ਤਾਂ ਹਨੇਰਾ ਥੋੜ੍ਹਾ ਜਿਹਾ ਦੂਰ ਹੁੰਦਾ, ਇੱਕ ਬੰਦਾ ਤਾਂ ਸਾਰੀ ਦੁਨੀਆ ਨੂੰ ਸਾਂਭ ਨਹੀਂ ਸਕਦਾ। ਪਰਮੇਸ਼ਰ ਨੇ ਥਾਂ ਥਾਂ ਦੇ ਉੱਤੇ ਡਿਊਟੀਆਂ ਲਾਈਆਂ ਹੋਈਆਂ, ਆਪਣੀ ਆਪਣੀ ਡਿਊਟੀ ਦੇ ਮੁਤਾਬਕ ਪਰਮੇਸ਼ਰ ਕੰਮ ਕਰਾ ਰਿਹਾ ਸਾਰਿਆਂ ਨੂੰ। ਸੋ ਐਸੀ ਹਾਲਤ ਦੇ ਵਿੱਚ ਮਹਾਰਾਜ ਕਹਿੰਦੇ ਸਮਾਂ ਸੀ, ਕੱਲ ਕਾਤੀ ਰਾਜੇ ਕਾਸਾਈ, ਧਰਮ ਭੰਗ ਕਰ ਉੱਡ ਰਿਹਾ, ਧਰਮ ਰਿਹਾ ਹੀ ਨਾ, ਉੜ ਕੇ ਚਲਿਆ ਗਿਆ। ਜਿਹੜੀ ਸਮਾਜ 'ਚੋਂ ਧਰਮ ਨਿਕਲ ਜਾਵੇ, ਉਹ ਸਮਾਜ ਕੀ ਹੁੰਦੀ ਹੈ? ਅਧਰਮੀਆਂ ਦੀ ਸਮਾਜ, ਚੋਰਾਂ ਦੀ, ਡਾਕੂਆਂ ਦੀ, ਕਤਲ ਕਾਤਲਾਂ ਦੀ, ਬੇਰਹਿਮਾਂ ਦੀ। ਕਹਿੰਦੇ ਜੀ ਪੋਲੀਟਿਕਸ ਵਿੱਚ ਧਰਮ ਨਾ ਰਲਾਓ, ਫਿਰ ਪੋਲੀਟਿਕਸ ਕੀ ਰਹਿ ਗਈ? ਇਹ ਤਾਂ ਬੇਈਮਾਨੀ ਦਾ ਸਾਰਾ ਰਹਿ ਗਿਆ, ਫਿਰ ਤਾਂ ਬੰਦੇ ਹੀ ਨਾ ਰਹੇ, ਡਰ ਪੈ ਗਏ। ਧਰਮ ਤਾਂ ਕਰੈਕਟਰ ਨੂੰ ਕਹਿੰਦੇ ਨੇ, ਮਜ਼ਹਬ ਨੂੰ ਨਹੀਂ ਕਹਿੰਦੇ। ਕਿੰਨੀ ਬੜੀ ਗਲਤ ਕਰਦੇ ਆ ਉਹ, ਇਹ ਕਹਿਣ ਵੀ ਮਜ਼ਹਬ ਨਾ ਰਲਾਓ ਧਰਮ, ਕਿਉਂਕਿ ਮਜ਼ਹਬ ਰਲਿਆ ਬੁਰੀ ਕਰਦਾ। ਸਾਰੇ ਮਜ਼ਹਬਾਂ ਦੇ ਚੰਗੇ ਅਸੂਲ ਛਾਂਟ ਕੇ
ਕੰਸਟੀਟਿਊਸ਼ਨ ਬਣਾ ਦਿਓ ਦਿੱਲੀ ਦਾ, ਜੇ ਕਦੇ ਰੌਲਾ ਪੈ ਜਾਵੇ ਅਸੂਲ ਬਣਾ ਦਿਓ ਵੀ ਆਹ ਗੱਲਾਂ ਨਹੀਂ ਕਰਨੀਆਂ। ਜਦ ਧਰਮ ਵਾਲੇ ਹੋਣਗੇ ਸਾਡੇ ਮੁਖੀ, ਫਿਰ ਇੱਥੇ ਤਾਂ ਮੀਂਹ ਵੀ ਟਾਈਮ ਨਾਲ ਪੈਣਗੇ, ਨਾ ਕੋਈ ਰੌਲਾ ਪਵੇ, ਨਾ ਸਟਾਈਕਾਂ ਹੋਣ, ਕੁਛ ਨਹੀਂ ਹੁੰਦਾ। ਕਰਮਚਾਰੀ ਵੀ ਕੰਮ ਕਰਨਗੇ ਕਿਉਂਕਿ ਧਰਮ ਨੇ ਆ ਕੇ ਕੰਮ ਰਾਜ ਕਰ ਲਿਆ। ਯਥਾ ਰਾਜਾ ਤਥੀ ਤਥਾ ਪਰਜਾ, ਅਧਰਮ ਜ਼ਿਆਦਾ ਕਰ ਲੂਗਾ ਫਿਰ ਖੋਹ ਖਿੰਜ ਵੱਧ ਜਾਏਗੀ। ਸੋ ਧਰਮ ਉੜ ਗਿਆ ਸਮਾਜ ਦੇ ਵਿੱਚੋਂ, ਨਾ ਸਮਾਜ ਦਾ ਧਰਮ ਰਿਹਾ ਨਾ ਰਾਜੇ ਦਾ ਰਿਹਾ। ਕੱਲ ਕਾਤੀ ਰਾਜੇ ਤਾਂ ਬਣ ਗਏ ਕਸਾਈ, ਕਲਯੁੱਗ ਦੀ ਕੈਂਚੀ ਹੱਥ 'ਚ ਫੜ ਲਈ ਉਹਨਾਂ ਨੇ, ਡਿਵਾਈਡ ਐਂਡ ਰੂਲ। ਧਰਮ ਭੰਗ ਕਰ ਉੱਡ ਰਿਹਾ, ਕੂੜਾ ਮਾਵਤ ਸੱਚ ਚੰਦਰਮਾ, ਕੂੜ ਦੀ ਹੋ ਗਈ ਮੱਸਿਆ, ਸੱਚਾਈ ਦਾ ਜੋ ਚੰਦਰਮਾ ਸੀ ਕਹਿੰਦੇ ਹੈਰਾਨ ਹੋ ਗਏ, ਦਿਸੇ ਨਾ ਹੀ ਕਹਿ ਚੜਿਆ। ਮੱਸਿਆ ਇੱਕ ਦਿਨ ਰਹਿੰਦੀ ਹੈ, ਦੂਜੇ ਦਿਨ ਪਹਿਲੀ ਦਾ ਚੰਦ ਆ ਜਾਂਦਾ ਹੈ, ਅਸੀਂ ਮੱਥੇ ਟੇਕਦੇ ਹਾਂ ਵੀ ਸੱਚੇ ਪਾਤਸ਼ਾਹ ਫੇਰ ਚਾਨਣਾ ਆ ਗਿਆ। ਦੂਜ ਨੂੰ ਬਹੁਤੇ ਟੇਕਦੇ ਹਾਂ, ਉਹ ਪ੍ਰਕਾਸ਼ ਨੂੰ ਮੱਥਾ ਟੇਕਦੇ, ਮੱਸਿਆ ਮਨਾਉਂਦੇ ਹਾਂ ਵੀ ਹੁਣ ਅੱਜ ਖਤਮ ਹੋ ਜਾਣਾ ਹਨੇਰਾ, ਮਨਾ ਲਓ ਅੱਜ, ਕੱਲ੍ਹ ਤਾਂ ਚਾਨਣਾ ਸ਼ੁਰੂ ਹੋ ਜੂ। ਇਹ ਜ਼ਿੰਦਗੀ ਦੀ ਮੱਸਿਆ ਜਦ ਮਨਾ ਲਈ ਜਾਵੇ ਫਿਰ ਪ੍ਰਕਾਸ਼ ਆਉਣਾ ਸ਼ੁਰੂ ਹੋ ਜਾਂਦਾ। ਕਹਿੰਦੇ ਮੱਸਿਆ ਛਾ ਗਈ, ਦਿਸਦਾ ਨਹੀਂ ਹੈ ਪ੍ਰਕਾਸ਼। ਕਹਿੰਦੇ ਹਾਂ ਭਾਲ ਵੀ ਕੁੰਨੀ ਹੋਈ, ਬੇਤਾਬ ਹੋ ਕੇ ਸਾਹੋ ਸਾਹ ਹੋ ਕੇ ਅਸੀਂ ਕਹਿੰਦੇ ਸੱਚ ਨੂੰ ਭਾਲਦੇ ਫਿਰਦੇ ਹਾਂ, ਕਿਤੇ ਲੱਭਦਾ ਹੀ ਨਹੀਂ ਹੈ। ਅੰਧੇਰਾ ਰਾਹ ਨਾ ਕੋਈ ਅਸੀਂ ਸਾਰਿਆਂ 'ਚ ਦੇਖਿਆ, ਜੋਗੀਆਂ 'ਚ ਗਏ, ਮੱਠਾਂ ਵਾਲਿਆਂ 'ਚ ਗਏ, ਬੜੇ ਬੜੇ ਪੀਰਾਂ ਦੇ ਆਸ਼ਰਮਾਂ 'ਚ ਗਏ। ਸਭ ਤੋਂ ਵੱਡਾ ਪੀਰ ਜਿਹੜਾ ਉਸ ਵੇਲੇ ਦਾ ਸੀ ਬਗਦਾਦ ਦਾ, ਦਸਤਗੀਰ ਪੀਰ ਸੀਗਾ, ਗੁਰੂ ਨਾਨਕ ਨੂੰ ਟੋਲਰੇਟ ਨਾ ਕਰ ਸਕਿਆ। ਗੁਰੂ ਨਾਨਕ ਨੇ ਪ੍ਰਭੂ ਦਾ ਸ਼ਬਦ ਪੜ੍ਹ ਦਿੱਤਾ ਅਤੇ ਜਪਜੀ ਸਾਹਿਬ ਪੜ੍ਹਨ ਵੇਲੇ ਉਹਦੇ ਕੰਨ 'ਚ ਆਵਾਜ਼ ਪਹੁੰਚ ਗਈ ਮਰੀਦ ਦੇ ਰਾਹੀਂ ਕਿ ਇੱਕ ਆਇਆ ਹੋਇਆ ਕੋਈ ਫਕੀਰ ਨਦੀ ਦੇ ਕੰਢੇ ਬੈਠਾ ਹੈ ਅਤੇ ਉਹ ਕਹਿ ਰਿਹਾ ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ। ਪੜ੍ਹਦਾ ਕੌਣ ਸੀ? ਮਰਦਾਨਾ। ਉਹ ਹਿੰਦੁਸਤਾਨ ਤੋਂ ਗਿਆ ਹੋਇਆ, ਹਿੰਦੀ ਵੀ ਸਮਝਦਾ ਸੀ। ਪੀਰ ਜੀ ਕਹਿੰਦਾ ਕੁਫਰ ਹੋ ਗਿਆ, ਸਤਾਰ ਵਾਜਨ ਵੀ ਵੱਜ ਰਿਹਾ, ਕੀਰਤਨ ਹੋ ਰਿਹਾ, ਰਬਾਬ ਵੱਜ ਰਹੀ ਅਤੇ ਨਾਲ ਆ ਕੁਫਰ ਵੀ ਮੈਂ ਸੁਣ ਕੇ ਆਇਆ। ਪੀਰ ਕਹਿੰਦਾ ਐਡਾ ਕਾਫਰ, ਔਰ ਮੇਰੇ ਕੋਲ ਆ ਕੇ ਜਿੱਥੇ ਧਰਮ ਦੀ ਸੀਟ ਹੈ ਜਿਵੇਂ ਦਰਬਾਰ ਸਾਹਿਬ ਜਾ ਕੇ ਕੋਈ ਗੱਲ ਕਰੇ। ਕਹਿਣ ਲੱਗਿਆ ਇਸ ਬੰਦੇ ਨੂੰ ਇੱਟਾਂ ਨਾਲ ਮਾਰ ਦਿਉ, ਪੱਥਰ ਚੱਕੋ, ਸਾਰਾ ਸ਼ਹਿਰ ਜਾਓ, ਜਾ ਕੇ ਇਹਨੂੰ ਖਤਮ ਕਰ ਦਿਉ, ਸੰਗਸਾਰ ਕਰਕੇ ਪੱਥਰਾਂ ਦੇ ਥੱਲੇ ਤਿੰਨਾਂ ਨੂੰ ਦੱਬ ਦਿਉ। ਪੱਥਰਾਂ ਦੇ ਥੱਲੇ ਆ ਜਾਂਦੇ ਕਿਉਂਕਿ ਸਮਝ ਨਹੀਂ ਸੀ ਸਕਿਆ। ਗੁਰੂ ਨਾਨਕ ਨੇ ਜਦ ਸਮਝਾਇਆ ਫਿਰ ਮਰੀਦ ਹੋ ਗਿਆ, ਉਹਦੇ ਲੜਕੇ ਨੂੰ ਲੈ ਗਏ ਮਹਾਰਾਜ, ਅਤੇ ਲੜਕੇ ਨੂੰ ਲਿਜਾ ਕੇ ਸਾਰੇ ਕਲ ਅੱਖ ਦੇ ਪਲਕਾਰੇ 'ਚ ਕਰੋੜਾਂ ਬ੍ਰਹਿਮੰਡ ਦਿਖਾ ਦਿੱਤੇ। ਬਹਿਲੋਲ ਮੁੰਡੇ ਦਾ ਨਾਮ ਸੀ, ਜਿਸ ਵਕਤ ਮਹਾਰਾਜ ਜੀ ਆਏ ਪ੍ਰਸ਼ਾਦ ਲੈ ਆਏ ਧੁਰ ਪਤਾਲੋਂ, ਉਹ ਬੋਲਿਆ ਹੀ ਨਹੀਂ, ਕਹਿੰਦਾ ਅੱਬਾ ਜਾਨ ਇਹ ਤਾਂ ਖੁਦ ਖੁਦਾ ਆ ਗਿਆ, ਖੁਦਾ ਆ ਗਿਆ ਸਿਜਦਾ ਕਰ, ਮੈਂ ਬਣ ਗਿਆ ਇਹ ਤਾਂ, ਹੁਣ ਮੈਨੂੰ ਨਾ ਕਹੀਂ। ਸਮਝ ਗਿਆ ਵੀ ਇਹ ਹੈ ਐਡੀ ਬੜੀ ਹਸਤੀ, ਉਹ ਸਮਝਾਉਣ ਚਲੇ ਗਏ। ਗੁਰੂ ਨਾਨਕ ਲਿਖਦੇ ਨੇ ਉੱਥੇ ਪੱਥਰ ਲੱਗਿਆ ਹੋਇਆ, ਬਹਿਲੋਲ ਤੈਨੂੰ ਖੋਜਦਾ ਮੈਂ ਇੱਥੇ ਪਹੁੰਚਿਆ ਸੀ, ਕਿਉਂਕਿ ਪਿਆਰ ਵਾਲੀ ਰੂਹ ਸੀ, ਉਹ ਨਿਰਛਲ ਸੀ, ਰੋਸ਼ਨੀ ਵਾਲੀ ਰੂਹ ਸੀ। ਗੁਰੂ ਨਾਨਕ ਆ ਜਾਂਦੇ ਨੇ, ਥੜਾ ਬਣਾਉਂਦਾ ਉੱਥੇ ਸਾਹਮਣੇ ਦੇਖੀ ਜਾਂਦਾ ਉਸ ਥਾਂ ਨੂੰ ਜਿੱਥੇ ਗੁਰੂ ਨਾਨਕ ਨੇ ਚੌਂਕੜਾ ਮਾਰ ਕੇ 9 ਮਹੀਨੇ ਬੈਠੇ ਗੁਰੂ ਨਾਨਕ ਬਗਦਾਦ 'ਚ। ਹੁਣ ਕਈ ਕਹਿੰਦੇ ਨੇ ਜੀ ਗੁਰੂ ਨਾਨਕ ਸਾਹਿਬ ਹਿੰਦੂਆਂ ਦੇ ਘਰੋਂ ਮੰਗਾ ਕੇ ਖਾਂਦੇ ਸੀ। ਗੁਰੂ ਨਾਨਕ ਦੀ ਨਿਗਾਹ 'ਚ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਨਾ ਕੋਈ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ, ਇਹ ਤਾਂ ਸਾਡੇ ਵਾਸਤੇ ਨੇ। ਕਈਆਂ ਨੂੰ ਇਹ ਗੱਲ ਔਖੀ ਲੱਗੂ, ਹੈ ਜੀ ਫਿਰ ਗੁਰੂ ਨਾਨਕ ਸਾਹਿਬ ਮੁਸਲਮਾਨਾਂ ਦਾ ਖਾਂਦੇ ਨੇ, ਮੁਸਲਮਾਨ ਹਿੰਦੂ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਇਨਸਾਨ ਸੀ, ਮਾਟੀ ਕੇ ਹਮ ਪੂਤਰੇ ਮਾਨਸ ਰੱਖੇ ਉਹਨੂੰ, ਉਹ ਮਾਨਸ ਸਮਝਦੇ ਸੀ ਕਿਸੇ ਨੂੰ ਆਹ ਤਾਂ ਊਤ ਪਟਾਂਗ ਹੈਗੀਆਂ ਗੱਲਾਂ ਵੀ ਆ ਫਲਾਣਾ ਜੀ ਧਿਮਕਾ ਜੀ ਹੈ ਤਾਂ ਪੰਜਾਂ ਤੱਤਾਂ ਦੇ ਇੱਕੋ ਲੋਕ ਹੈ ਸਾਡੇ 'ਚ, ਜਾਂ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਆਣ ਬਾਟ ਕਾਹੇ ਨਾ ਆਇਆ। ਕਹਿੰਦੇ ਜੇ ਸਾਡੇ 'ਚ ਲਹੂ ਹੈ ਤੇਰੇ 'ਚ ਦੁੱਧ ਹੈ, ਇੱਕੋ ਜਿਹੀ ਆ, ਜਿਹੋ ਜਿਹੇ ਪੰਜ ਤਾਂ ਤੇਰੇ ਹੋ ਜੇ ਸਾਡੇ। ਉੱਥੇ ਹੀ ਬਹਿ ਗਿਆ 36 ਸਾਲ, ਕੰਧ ਦੇ ਵੱਲ ਮੂੰਹ ਕਰਕੇ ਬੈਠਾ ਰਿਹਾ 36 ਸਾਲ, ਥੋੜ੍ਹਾ ਬਹੁਤਾ ਚਿਰ ਨਹੀਂ। ਧੰਨ ਸੀ ਉਹ ਪ੍ਰੇਮੀ,
ਜਿਹਨੇ ਇੱਕ ਵਾਰੀ ਗੁਰੂ ਨਾਨਕ ਦੇਖ ਲਿਆ ਫਿਰ ਪਿਆਰ 'ਚ ਇੰਨਾ ਮਸਤ ਹੋ ਗਿਆ, ਮੁੜ ਨਹੀਂ ਫਿਰ ਕਿਸੇ ਹੋਰ ਨੂੰ ਦੇਖਿਆ, ਉਹਨੇ ਲਿਖਤਾ ਕੰਧ ਦੇ ਉੱਤੇ ਵੀ ਮੈਂ ਅੱਲਾ ਪਾਕ ਦੀ ਜ਼ਾਤ ਦੇਖੀ ਅਤੇ ਮੈਂ ਹੁਣ ਕੋਈ ਨਹੀਂ ਦੇਖਣਾ ਚਾਹੁੰਦਾ ਉਹਦੇ ਬਗੈਰ। ਧਿਆਨ ਇੰਨਾ ਪਰਪੱਕ ਹੋ ਗਿਆ, ਗੁਰੂ ਨਾਨਕ ਚੌਂਤਰੇ 'ਤੇ ਬੈਠੇ ਹੀ ਉਹਨੂੰ ਦਿਸੀ ਜਾਣ। ਉਹਨੇ ਲਿਖ ਕੇ ਲਾਤਾ ਵੀ 36 ਉਨਾਲ 36 ਸਿਆਲ ਮੈਂ ਇਸ ਥਾਂ ਦੇ ਉੱਤੇ ਗੁਰੂ ਨਾਨਕ ਦੇ ਦਰਸ਼ਨ ਕਰਦਾ ਰਿਹਾ ਬੈਠ ਕੇ, ਮੈਂ ਹੋਰ ਕਿਸੇ ਨੂੰ ਨਹੀਂ ਦੇਖਿਆ। ਪਿਆਰ ਵਾਲਾ ਸੀ, ਗੁਰੂ ਨਾਨਕ ਗਿਆ ਇਸੇ ਸਖਤ ਬੰਦੇ ਕੋਲ, ਰਾਹ ਸਾਧ ਬਣਾਇਆ ਹੈ ਉਹਨੂੰ, ਕੱਪੜੇ ਨਹੀਂ ਬਦਲਾਏ, ਕੁਛ ਨਹੀਂ ਬਦਲਾਇਆ, ਅੰਦਰ ਸਾਧ ਦਾ ਇੰਜੈਕਸ਼ਨ ਕਰਤਾ। ਸੋ ਕਹਿੰਦੇ ਸਾਧ ਤੋਂ ਬਿਨਾਂ ਕੋਈ ਥੰਮ ਨਹੀਂ ਸਕਦਾ। ਲੱਭਿਆ ਨਹੀਂ ਅੰਧੇਰੇ 'ਚ ਰਾਹ, ਹੋ ਭਾਲ ਵੀ ਕੁੰਨੀ ਹੋਈ, ਅੰਧੇਰਾ ਰਾਹ ਨਾ ਕੋਈ, ਵਿੱਚ ਹੋਮੇ ਕਰ ਦੁੱਖ ਹੋਈ, ਕਹੋ ਨਾਨਕ ਕਿਨਵਿਤ ਕਤ। ਸੰਸਾਰ ਤਾਂ ਹੋਮੇ 'ਚ ਪੈ ਗਿਆ, ਹੁਣ ਗਤੀ ਕਿਵੇਂ ਹੋਵੇ ਸੰਸਾਰ ਦੀ। ਸੋ ਮੱਸਿਆ ਛਾ ਗਈ ਇੱਥੇ, ਕਿੰਨਾ ਧਰਮ ਹੁੰਦਾ ਸੀ। ਇੱਕ ਦੋ ਮਿਸਾਲਾਂ ਨਾਲ ਸਮਝ ਆ ਜੂ, ਜਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੀ, ਔਰੰਗਜ਼ੇਬ ਦਾ ਰਾਜ ਹੋ ਗਿਆ। ਔਰੰਗਜ਼ੇਬ ਨੇ ਕੌਂਸਲ ਬੁਲਾਈ, ਮੀਟਿੰਗ ਬੁਲਾਈ, ਸਾਰੇ ਸੂਬੇਦਾਰ, ਸਾਰੇ ਕਾਜੀ, ਸਾਰੇ ਮੁਲਾਣੇ। ਉਹਦੇ ਵਿੱਚ ਫੈਸਲਾ ਹੋਇਆ ਵੀ ਹਿੰਦੁਸਤਾਨ ਨੂੰ ਇਸਲਾਮ ਦੇ ਵਿੱਚ ਲਿਆਉਂਦਾ ਜਾਵੇ, ਇਸਲਾਮੀ ਝੰਡਾ ਰਹੇ, ਕਿਸੇ ਮੰਦਰ 'ਤੇ ਕਿਸੇ ਠਾਕਰ ਦੁਆਰੇ 'ਤੇ ਹੋਰ ਝੰਡਾ ਨਾ ਝੂਲੇ। ਤਾਰੇ ਵਾਲਾ ਝੰਡਾ ਹਰ ਥਾਂ 'ਤੇ ਹੋਣਾ ਚਾਹੀਦਾ। ਇਹ ਵਿਚਾਰ ਕਰੋ ਕਿਵੇਂ ਹੋਵੇ, ਕਿਉਂਕਿ ਆਬਾਦੀ ਬਹੁਤ ਜ਼ਿਆਦਾ ਆ, ਉਸ ਵੇਲੇ ਮੁਸਲਮਾਨ ਥੋੜ੍ਹੇ ਸੀਗੇ। ਅਤੇ ਰਾਜ ਪੱਕਾ ਹੋ ਸਕਦਾ ਇਸਲਾਮ ਦਾ, ਜਿਵੇਂ ਅਫਗਾਨਿਸਤਾਨ ਹੋ ਗਿਆ, ਈਰਾਨ ਹੋ ਗਿਆ, ਇਸੇ ਤਰ੍ਹਾਂ ਹਿੰਦੁਸਤਾਨ ਨੂੰ ਵੀ ਜੇ ਮੈਂ ਕਰ ਲਵਾਂ ਤਾਂ ਮੈਂ ਬਹੁਤ ਵੱਡਾ ਪੁੰਨ ਖੱਟਾਂਗਾ। ਉਹਦੇ ਸਕੀਮਾਂ ਬਣਾਈਆਂ, ਕਹਿਣ ਲੱਗੇ ਰਿਆਇਤਾਂ ਦੇਵੋ ਇਸਲਾਮ ਵਾਲਿਆਂ ਨੂੰ, ਦੂਸਰਿਆਂ ਦੇ ਉੱਤੇ ਡੰਨ ਲਾਓ, ਜੇਜ਼ੀਏ ਲਾ ਦਿੱਤੇ। ਹੁਕਮ ਹੋ ਗਿਆ ਕਿ 6 ਮਹੀਨੇ ਖਾਣ ਤੋਂ ਵੱਧ ਅਨਾਜ ਨਹੀਂ ਤੁਸੀਂ ਘਰ 'ਚ ਰੱਖ ਸਕਦੇ, ਘੋੜੇ ਦੀ ਸਵਾਰੀ ਨਹੀਂ ਕਰ ਸਕਦੇ, ਪਜਾਮਾ ਪਾਉਣੇ ਗਿੱਟੇ ਨਹੀਂ ਢੱਕ ਸਕਦੇ, ਕੋਠੇ 'ਤੇ ਨਹੀਂ ਚੜ੍ਹ ਸਕਦੇ। ਜੇ ਗਲੀ ਪੈ ਜਾਵੇ ਤਾਂ ਨਾਲ ਦੇ ਪੜੋਸੀ ਇਸਲਾਮ ਦੇ, ਜੇ 4 ਬੰਦੇ ਰਹਿੰਦੇ ਨੇ, ਉਹਨਾਂ ਦੇ ਘਰ ਜਾ ਕੇ ਸੁਨੇਹਾ ਭੇਜੋ ਵੀ ਸਾਡੇ ਕੋਠੇ 'ਤੇ ਗਲੀ ਪੈ ਗਈ ਅਤੇ ਅਸੀਂ ਬੰਦ ਕਰਨੀ ਹੈ, ਤੁਸੀਂ ਆ ਕੇ ਕਰੋ। ਆਪਣੇ ਮਕਾਨ ਦੇ ਉੱਤੇ ਨਹੀਂ ਸੀ ਚੜ੍ਹ ਸਕਦੇ, ਜੇ ਚੜ੍ਹਨਾ ਤਾਂ ਪਹਿਲਾਂ ਖਬਰ ਕਰੋ ਉਹਨਾਂ ਨੂੰ, ਫਿਰ ਘੋੜੇ 'ਤੇ ਨਹੀਂ ਚੜ੍ਹ ਸਕਦੇ। ਵੱਡੇ ਵੱਡੇ ਅਮੀਰ ਦੇਖੇ ਨੇ ਮੈਂ ਸਿੰਧ ਵਿੱਚ, ਮੈਂ ਚੱਲਿਆ ਗਿਆ ਇੱਕ ਦੇ ਘਰ, ਮੈਂ ਕਿਹਾ ਇਸ ਤਰ੍ਹਾਂ ਕਿਵੇਂ ਤੁਸੀਂ ਰਹਿੰਦੇ ਹੋ, ਮੈਨੂੰ ਸਾਰੀ ਗੱਲ ਦੱਸੀ ਵੀ ਐਂ ਰਹਿੰਦੇ, ਮੈਂ ਤੁਸੀਂ ਸਾਰੇ ਪਿੰਡ ਦੇ ਤਾਂ ਸ਼ਾਹ ਹੋ। ਕਹਿੰਦੇ ਸ਼ਾਹ ਤਾਂ ਹੈਗੇ, ਕਾਨੂੰਨ ਇਹੋ ਜਿਹਾ, ਰਫ ਅਨਾਜ ਸਾਨੂੰ ਖਾਣ ਨੂੰ ਦਿੰਦੇ, ਸ਼ਰ੍ਹਾਂ ਦੇ ਨਾਲ ਸਾਡੇ ਮੁਕੱਦਮੇ ਆਉਂਦੇ ਨੇ, ਇੱਥੇ ਸ਼ਰ੍ਹਾਂ ਚੱਲਦੀ ਹੈ ਸਾਡੇ, ਹਾਲਾਂਕਿ ਅੰਗਰੇਜ਼ਾਂ ਦਾ ਰਾਜ ਸੀ। ਸੋ ਇਸ ਤਰ੍ਹਾਂ ਦੁਨੀਆ ਬੰਨੀ ਗਈ ਸਾਰੀ। ਅਤੇ ਉਸ ਵੇਲੇ ਹੋਇਆ ਕਿ ਜੱਟ ਕੌਮ ਜਿਹੜੀ ਹੈ ਇਹ ਰਜਿਸਟੈਂਸ ਕਰੂਗੀ, ਉਹ ਵਿਚਾਰਾਂ ਹੋਈਆਂ ਵੀ ਅੱਧੇ ਤਾਂ ਇਹ ਮੁਸਲਮਾਨ ਅਸੀਂ ਬਣਾਏ ਲਏ ਪਿੰਡਾਂ ਦੇ ਲੋਕ, ਕਿਉਂਕਿ ਜਿਹੜੇ ਸਾਡੇ ਪੀਰ ਨੇ, ਨਗਾਹੇ ਵਾਲਾ ਪੀਰ ਹੈ, ਲਾਲਾਂ ਵਾਲਾ ਹੈ, ਅਹਿਮਦ ਪੀਰ ਹੈ, ਉਹਨੂੰ ਸਾਰੇ ਹੀ ਮੰਨਣ ਲੱਗ ਗਏ ਸੀ, ਕਰਾਮਾਤੀ ਸੀਗਾ ਉਹ, ਭਾਈਆਂ ਨੇ ਹੀ ਮਾਰਤਾ ਸੀ ਉਹਨੂੰ, ਨੱਠ ਗਿਆ ਸੀ ਭਾਈਆਂ ਨਾਲ ਲੜ ਕੇ, ਉਹਨਾਂ ਨੇ ਜਾ ਕੇ ਮਾਰਤਾ। ਉਹ ਸਾਰੇ ਉੱਥੇ ਸੰਗ ਜਾਂਦਾ ਹੁੰਦਾ, ਪੰਜਾਬ ਦੇ ਜੱਟ ਤਾਂ ਅੱਧੇ ਮੁਸਲਮਾਨ ਬਣ ਗਏ ਸੀ, ਉਵੇਂ ਜਿਵੇਂ ਕਰਨ ਲੱਗ ਗਏ ਸੀ, ਸਲਾਮ ਅਲੈਕੁਮ ਵੀ ਕਹਿਣ ਲੱਗ ਗਏ ਸੀ। ਕਹਿੰਦੇ ਭੱਟੀਆਂ ਨੂੰ ਬਣਾ ਲਓ, ਜਾਂ ਭੱਟੀ ਬਣ ਜਾਣਗੇ ਰਾਜਪੂਤ, ਫਿਰ ਸਾਰੇ ਇਹਨਾਂ ਤੋਂ ਹੇਠਾਂ ਨੇ, 2 ਨੰਬਰ 'ਤੇ ਫਿਰ ਨਾ ਚੱਲਾਂਗੇ, ਪਹਿਲਾਂ ਹਾਰਡ ਕੋਰ ਜਿਹੜੇ ਨੇ ਉਹਨਾਂ ਨੂੰ ਬਣਾਓ। ਦੂਸਰਾ, ਕਸ਼ਮੀਰ ਦੇ ਅੰਦਰ ਜਿਹੜੇ ਪੰਡਿਤ ਨੇ ਇਹ ਬਹੁਤ ਵਿਦਵਾਨ ਨੇ, ਇਹ ਵੇਦਾਂ ਦੇ ਗਿਆਤਾ ਨੇ, ਮਹਾਨ ਵਿਦਵਾਨ ਨੇ, ਜੇ ਵਿਦਵਾਨ ਬਣ ਜਾਣਗੇ ਆਪੇ ਹੀ ਆਪਣੇ ਧਰਮ ਦਾ ਪ੍ਰਚਾਰ ਕਰਨਗੇ, ਬਾਕੀ ਸਾਰੇ ਬਣ ਜਾਣਗੇ। ਉੱਥੇ ਦਮਨ ਚੱਕਰ ਚੱਲਿਆ, ਇੱਕ ਤਾਂ ਇਹ ਕਿ ਸਵਾ ਮਨ ਜਨੇਊ ਰੋਜ਼ ਲੈਣਾ ਚਾਹੀਦਾ, ਦੂਸਰਾ ਇਹ ਹੈ ਕਿ ਸਾਡੇ ਹਮਾਮ ਦੇ ਅੰਦਰ 3 ਬਾਦਸ਼ਾਹ ਐਸੇ ਹੋਏ ਨੇ ਲਗਾਤਾਰ, ਜਿਨ੍ਹਾਂ ਦਾ ਹਮਾਮ, ਜਿਹਨੂੰ ਗਰਮ ਪਾਣੀ ਕਹਿੰਦੇ ਨੇ, ਗਰਮ ਪਾਣੀ ਕਰਕੇ ਇਸ਼ਨਾਨ ਵਗੈਰਾ ਕਰਨਾ, ਉਹ ਸਾਰਾ ਭਾਰਤ ਵਰਸ਼ ਦੇ ਵੇਦ ਪੋਥੀਆਂ, ਪੁਰਾਣ ਵਗੈਰਾ, ਧਾਰਮਿਕ ਪੋਥੀਆਂ ਉਹਦੇ ਚੁੱਲ੍ਹੇ 'ਚ ਜਲਣਗੀਆਂ ਤਾਂ ਪਾਣੀ ਦੇ ਨਾਲ ਨਾ ਹੋਣ। ਕਿੰਨੇ ਸਾਲ ਅੱਗ ਮੱਚਦੀ ਰਹੀ ਇਹਨਾਂ ਦੀ ਪੁਸਤਕਾਂ ਦੀ, ਹੱਥ ਲਿਖ ਕਿਤਾਬਾਂ ਆਉਂਦੀਆਂ, ਕਿਤਾਬਾਂ ਖਤਮ ਕਰ ਦਿਉ ਆਪਣੇ ਆਪ ਇਹ ਖਤਮ ਹੋ ਜਾਣਗੀਆਂ, ਵਿੱਦਿਆ ਖਤਮ ਕਰ ਦਿਉ
ਆਪਣੇ ਆਪ ਹੀ ਅਗਲੀਆਂ ਪੀੜ੍ਹੀਆਂ ਅਣਜਾਣ ਬਣ ਜਾਣਗੀਆਂ। ਸੋ ਕਸ਼ਮੀਰ ਦੇ ਉੱਤੇ ਉਸ ਥਾਂ ਦੇ ਉੱਤੇ ਇਫਤਖਾਰ ਖਾਨ ਨੂੰ 1674 'ਚ ਗਵਰਨਰ ਬਣਾ ਦਿੱਤਾ, ਹਦਾਇਤਾਂ ਦੇਤੀਆਂ ਵੀ ਕਸ਼ਮੀਰ ਨੂੰ ਹਰ ਹਾਲਤ ਦੇ ਵਿੱਚ ਇਸਲਾਮ 'ਚ ਲੈ। ਉਹਨੇ ਸਾਰਾ ਇਕੱਠ ਕਰ ਲੈਣਾ ਸ਼੍ਰੀਨਗਰ ਦੇ ਅੰਦਰ, ਹੁਕਮ ਸੀ ਵੀ ਸ਼ਹਿਰ 'ਚ ਕੋਈ ਨਾ ਰਹੇ, ਸਾਰੇ ਜ਼ੁਲਮ ਦੇ ਕੰਢੇ ਆ। ਉੱਥੇ 100 ਬੰਦਿਆਂ ਨੂੰ ਬੰਡਲ 'ਚ ਬੰਨ੍ਹ ਦੇਣਾ ਸੰਗਲਾਂ ਨਾਲ ਅਤੇ ਦਰਿਆ ਦੇ ਵਿੱਚ ਰੋੜ ਦੇਣਾ। ਉਹਨਾਂ ਨੂੰ ਡੁੱਬਦਿਆਂ ਨੂੰ ਸਾਰਿਆਂ ਨੇ ਦੇਖਣਾ, 100 ਨੂੰ ਚੀਕਾਂ ਮਾਰਨੀਆਂ, ਬਥੇਰੇ ਹੱਥ ਪੈਰ ਮਾਰਨੇ, ਸੰਗਲਾਂ ਨਾਲ ਬੰਨ੍ਹੇ ਹੁੰਦੇ, ਅਖੀਰ ਜਾਂ ਡੁੱਬ ਜਾਣੇ। ਗਾਹਾਂ ਜਾ ਕੇ ਜਾਲ ਲੱਗੇ ਹੋਏ ਸੀ, ਸੰਗਲ ਖੋਲ ਲਿਆਉਣੇ ਅਤੇ ਉਹ ਦਰਿਆ 'ਚ ਰੁੜ ਜਾਂਦੇ ਸੀ। ਰੋਜ਼ ਦਾ ਹੀ ਸੀ, ਬੰਦੇ ਬੇਅੰਤ ਮਰਨੇ ਸ਼ੁਰੂ ਹੋ ਗਏ। ਉਸ ਵੇਲੇ ਸਿਆਣੇ ਬੰਦਿਆਂ ਨੇ ਗੁਪਤ ਰੂਪ ਦੇ ਅੰਦਰ ਇੱਕ ਮੀਟਿੰਗ ਕਰੀ ਸਾਰੇ ਭਾਰਤ ਵਰਸ਼ ਦੇ ਬ੍ਰਾਹਮਣਾਂ ਨੇ, ਵੀ ਆਪਾਂ ਕੋਈ ਉਪਾਅ ਕਰੋ, ਐਂ ਤਾਂ ਖਤਮ ਹੋ ਜਾਵਾਂਗੇ। ਰਾਜਪੂਤ ਰਾਜਿਆਂ ਦੇ ਕੋਲ ਗਏ, ਰਾਜਪੂਤ ਰਾਜੇ ਤਾਂ ਕਹਿਣ ਲੱਗੇ ਵੀ ਸਾਡੀ ਤਾਂ ਅਣਖ ਗਈ ਹੈ, ਅਸੀਂ ਤਾਂ ਲੜਕੀਆਂ ਹੀ ਉਹਨਾਂ ਨੂੰ ਵਿਆਹੁਣ ਲੱਗ ਗਏ। ਇੱਕ ਰਾਣਾ ਪ੍ਰਤਾਪ ਤੋਂ ਬਗੈਰ ਸਾਰੇ ਰਾਜਪੂਤ ਰਾਜਿਆਂ ਦੀਆਂ ਲੜਕੀਆਂ ਮੁਗਲਾਂ ਦੇ ਨਾਲ, ਮੁਗਲਾਂ ਦੇ ਅਫਸਰਾਂ ਨਾਲ ਵਿਆਹੀਆਂ ਗਈਆਂ ਸੀ। ਜਵਾਬ ਮਿਲ ਗਿਆ ਅਤੇ ਸੇਵਾ ਜੀ ਮਰਹੱਟਾ ਹੇਠਾਂ ਹੱਥ ਪੈਰ ਮਾਰ ਰਿਹਾ ਸੀ। ਪੰਜਾਬ ਨੂੰ ਉਹਦਾ ਕੋਈ ਬਹੁਤਾ, ਇੱਧਰ ਉੱਪਰ ਉੱਤਰੀ ਹਿੰਦੁਸਤਾਨ ਨੂੰ ਕੋਈ ਫਾਇਦਾ ਨਹੀਂ ਸੀਗਾ, ਕਿਉਂਕਿ ਇੱਥੇ ਦਮਨ ਚੱਕਰ ਚੱਲ ਰਿਹਾ ਸੀ। ਉਸ ਵੇਲੇ ਸਾਰਿਆਂ ਨੇ ਕਿਹਾ ਕਿ ਹੁਣ ਇਸ ਵੇਲੇ ਸ਼ਿਵਜੀ ਮਹਾਰਾਜ ਨੂੰ ਜਾਗਰਤ ਕਰੀਏ, ਉਹਦਾ ਆਹਵਾਨ ਕਰੀਏ, ਉਹ ਤੀਸਰੀ ਅੱਖ ਖੋਲ੍ਹ ਕੇ ਸਾਰਿਆਂ ਨੂੰ ਭ੍ਰਿਸ਼ਟ ਕਰ ਦੇਵੇ, ਸਸਵਾ ਬਣਾ ਦੇਵੇ, ਅੱਗੇ ਵੀ ਬਣਾਉਂਦਾ ਆਇਆ, ਅਤੇ ਚਲੋ ਸਾਰੇ। ਮਤਾ ਪਕਾਇਆ ਗਿਆ, ਮਤੇ ਦੇ ਵਿੱਚ ਫਿਰ ਜਿਹੜੇ ਚੰਗੇ ਚੰਗੇ ਕਰਨੀ ਕਮਾਈਆਂ ਵਾਲੇ ਸੀ ਬੰਦੇ ਛਾਂਟੇ ਗਏ, ਕਿਉਂਕਿ ਇਸ ਦੇਸ਼ ਦੇ ਅੰਦਰ ਆਹਵਾਨ ਕਰਕੇ ਬਰਮਾ ਨੂੰ ਵੀ ਬੁਲਾ ਲੈਂਦੇ ਸੀ, ਦੇਵਤਿਆਂ ਨੂੰ ਬੁਲਾ ਲੈਂਦੇ ਸੀ, ਦੇਵੀਆਂ ਪ੍ਰਗਟ ਕਰ ਲੈਂਦੇ ਸੀ। ਪਰ ਬਹੁਤ ਦੇਰ ਤੋਂ ਕੋਈ ਨਹੀਂ ਸੀ ਦੇਵਤਾ ਪ੍ਰਗਟ ਹੋਇਆ, ਆਉਂਦੇ ਹੀ ਨਹੀਂ ਸੀ, ਹਟ ਗਏ। ਉਸ ਵੇਲੇ ਸਾਰਿਆਂ ਨੇ ਕਿਹਾ ਵੀ ਇਸ ਵੇਲੇ ਅਮਰਨਾਥ ਦੀ ਗੁਫਾ ਪਵਿੱਤਰ ਹੈ, ਜਿੱਥੇ ਦੇਵਤਾ ਪ੍ਰਗਟ ਹੋ ਸਕਦਾ ਹੈ, ਸੋ ਉੱਥੇ ਚਲੀਏ। ਬਰਫਾਂ 'ਚ ਲੰਘ ਕੇ ਅਮਰਨਾਥ ਦੀ ਗੁਫਾ 'ਚ ਜਾਂਦੇ ਨੇ, ਉੱਥੇ ਸ਼ਿਵਜੀ ਮਹਾਰਾਜ ਦਾ ਆਹਵਾਨ ਕੀਤਾ ਵੀ ਉਹਨਾਂ ਨੂੰ ਪ੍ਰਗਟ ਕਰੀਏ, ਉਸ ਵੇਲੇ ਤਰਸੂਲ ਦੇ ਨਾਲ ਇਹਨਾਂ ਦਾ ਨਾਸ਼ ਕਰਨਗੇ, ਉਹ ਤੀਸਰਾ ਨੇਤਰ ਖੋਲ੍ਹ ਕੇ ਇਹਨਾਂ ਦਾ ਨਾਸ਼ ਕਰ ਦੇਣਗੇ, ਕਿਉਂ ਨਾ ਉਸ ਦੇਵਤੇ ਨੂੰ ਪ੍ਰਗਟ ਕਰੀਏ ਜਿਹਨੂੰ ਭੋਲੇਨਾਥ ਕਹਿੰਦੇ ਨੇ। ਸੋ ਉੱਥੇ ਚਲੇ ਜਾਂਦੇ ਨੇ, ਜਾ ਕੇ ਉੱਥੇ ਅਰਜ਼ਾਂ ਬੇਨਤੀਆਂ ਅਰਦਾਸਾਂ ਕਰਦੇ, ਕਲੈਕਟਿਵ ਅਰਦਾਸ ਕਰਦੇ ਆ, ਹੇ ਪ੍ਰਭੂ ਮਹਾਂਦੇਵ। ਅਤੇ ਇਸ ਵੇਲੇ ਹਿੰਦੂ ਧਰਮ ਦੇ ਉੱਤੇ ਹੱਦ ਤੋਂ ਜ਼ਿਆਦਾ ਬਿਰਤਾ ਪਈ ਹੋਈ ਹੈ, ਨਈਆ ਡੋਲ ਰਹੀ ਹੈ ਅਤੇ ਭਵ ਸਾਗਰ ਦੇ ਵਿੱਚ ਡੁੱਬ ਰਹੀ ਹੈ। ਤੁਸੀਂ ਪ੍ਰਗਟ ਹੋਵੋ, ਹੁਣ ਪ੍ਰਗਟ ਹੋ ਕੇ ਸਾਡੀ ਸਹਾਇਤਾ ਕਰੋ, ਕਿਉਂਕਿ ਸਾਨੂੰ ਨਹੀਂ ਨਜ਼ਰ ਆਉਂਦਾ, ਸਾਨੂੰ ਨਹੀਂ ਕੋਈ ਰਸਤਾ ਦਿਸਦਾ। ਅਤੇ ਇਸ ਤਰ੍ਹਾਂ ਦੇ ਨਾਲ ਅਰਦਾਸ ਕਰਦੇ ਹਾਂ ਭਰੋ ਪਿਆਰ ਨਾਲ। ਕੰਨਾ ਪਾਰਦਾ ਨਜ਼ਰ ਨਾ ਵੀ ਆਵੇ, ਮੰਝ ਤਾਰ ਬੇੜੀ ਡੋਲਦੀ, ਪਾਰਦਾ ਨਜ਼ਰ ਨਾ ਆਵੇ, ਮੰਝ ਤਾਰ ਬੇੜੀ ਡੋਲਦੀ, ਮੰਝ ਤਾਰ ਬੇੜੀ ਡੋਲਦੀ।
ਤੇਰੇ ਉੱਤੇ ਆਸ ਰੱਖੀ ਹੈ ਤੁਸੀਂ ਤਿੰਨ ਮੁੱਖ ਦੇਵਤੇ, ਉਹਨਾਂ ਦੇ ਵਿੱਚੋਂ ਤੁਹਾਡੇ 'ਤੇ ਵਿਸ਼ਵਾਸ ਹੈ ਕਿਉਂਕਿ ਤੁਹਾਡੀ ਰੁਚੀ ਜੋ ਹੈ ਉਹ ਜੰਗੀ ਰੁਚੀ ਹੈ। ਤੀਸਰਾ ਨੇਤਰ ਖੋਲ੍ਹੋ ਅਤੇ ਹੁਣ ਸਾਡੀ ਸਹਾਇਤਾ ਕਰੋ। ਇੱਕ ਕਵੀ ਦੇ ਬਚਨਾਂ ਦੇ ਵਿੱਚ ਜੋ ਉਸਨੇ ਗੁਰੂ ਨੌਵੇਂ ਪਾਤਸ਼ਾਹ ਦੇ ਬਾਰੇ ਲਿਖੇ ਨੇ, ਲਿਖਦਾ ਹੈ ਕਿ ਹੇ ਪ੍ਰਭੂ ਮਹਾਂਦੇਵ, ਹੇ ਸ਼ਿਵ ਜੀ ਭਗਵਾਨ, ਸਾੜ ਸਤੀ ਹੈ ਗ੍ਰਸਿਆ ਹਿੰਦੂ ਧਰਮ ਮਹਾਨ, ਬੁੱਤ ਸ਼ਿਕਨ ਜਰਵਾਣਿਆ ਟਾਹੇ ਮੰਦਰ ਅਨਮੋਲ, ਗੌਰ ਪਤਾ ਇਸ ਧਰਮ ਦੀ ਕੱਟੇ ਦਿੱਤੀ ਰੋਲ, ਸੁੰਦਰ ਬੁੱਤ ਭਗਵਾਨ ਦੇ ਤੋੜੇ ਤੇਸ਼ੇ ਮਾਰ, ਅਤੇ ਪੁਜਾਰੀ ਮੰਦਰੋਂ ਤੂਕੇ ਕੱਢੇ ਬਾਹਰ, ਕੀਤੇ ਗਊਆਂ ਮਾਰ ਕੇ ਮੰਦਰ ਕਈ ਪਲੀਤ, ਕੱਲ ਸੀ ਮੰਦਰ ਦਿਸਦਾ ਦਿਸੇ ਪਈ ਮਸੀਤ, ਨੌਕਾ ਹਿੰਦੂ ਧਰਮ ਦੀ ਡੋਲੇ ਅੱਜ ਮੰਝ ਧਾਰ, ਨਾ ਦਿਸਦਾ ਔਰ ਬਾਰ ਹੀ ਨਾ ਅਤੇ ਨਾ ਹੀ ਦਿਸਦਾ ਬਾਰ, ਕਿਸਿਆ ਤਾ ਅਤਿਆਚਾਰ ਦਾ ਕਰਨਾ ਕਠਿਨ ਬਿਆਨ, ਬਣਿਆ ਹਿੰਦੁਸਤਾਨ ਦੀ ਹਿੰਦੂਆਂ ਲਈ ਮਸਾਣ, ਕਤਲਗਾਹ ਅੱਜ ਧਰਮ ਦੀ ਬਣਿਆ ਭਾਰਤ ਦੇਸ਼, ਨਹੀਂ ਜੁਰਮਾਣੇ ਸਾਹਮਣੇ ਚੱਲਦੀ ਸਾਡੀ ਪੇਸ਼। ਇਸ ਤਰ੍ਹਾਂ ਦੀਆਂ ਬੇਨਤੀਆਂ ਕਰਦੇ ਬਹੁਤ ਜ਼ਿਆਦਾ ਅਰਦਾਸਾਂ ਕਰ ਰਹੇ, ਹੇ ਭਗਵਾਨ ਹੁਣ ਕੋਈ ਚਾਰਾ ਨਹੀਂ। ਜਿੰਨੇ ਸ਼ਸਤਰਧਾਰੀ ਸੀ, ਕਛੱਤਰੀਆਂ ਦਾ ਯੁੱਗ ਲੰਘ ਗਿਆ, ਮਹਾਂਭਾਰਤ ਦਾ ਯੁੱਗ ਲੰਘ ਗਿਆ, ਉਹ ਹੁੰਦਾ ਕੋਈ ਸਾਡੇ ਧਰਮ ਵੱਲ ਦੇਖ ਨਾ ਸਕਦਾ, ਲੇਕਿਨ ਅੱਜ ਕੀ ਹੋ ਗਿਆ, ਪਤਨ ਹੋ ਗਿਆ। ਹੁਣ ਤੇਰੀ ਸ਼ਰਨ ਆਏ ਹਾਂ ਅਸੀਂ, ਤੇਰੇ ਬਿਨਾਂ ਰੱਖਿਆ ਕੋਈ ਨਹੀਂ ਕਰਦਾ, ਭਗਵਾਨ ਤੇਰੀ ਸ਼ਰਨ ਹਾਂ, ਆਏ ਹੋ ਲਾਚਾਰ, ਛੱਡ ਕੇ ਤੇਰੇ ਦੁਆਰ ਨੂੰ ਜਾਈਏ ਕਿਹੜੇ ਦੁਆਰ, ਸਾਡੇ ਵਾਸਤੇ ਕੋਈ ਦੁਆਰਾ ਨਹੀਂ ਰਿਹਾ, ਲੱਜਾ ਤੇਰੇ ਹੱਥ ਹੈ ਨੀਲਕੰਠ ਭਗਵਾਨ, ਇਸ ਹਥਿਆਰੇ ਰਾਜ ਦਾ ਮੇਟੋ ਨਾਮ ਨਿਸ਼ਾਨ। ਹੁਣ ਸਾਡੀ ਰੱਖਿਆ ਕੋਈ ਨਹੀਂ ਕਰ ਸਕਦਾ, ਹੇ ਭਗਵਾਨ ਕੋਈ ਦੁਆਰਾ ਨਹੀਂ ਰਿਹਾ, ਸ਼ਗਲ ਦੁਆਰ ਕੋ ਛੱਡ ਕੇ ਗਏ ਤੁਹਾਰੋ ਦੁਆਰ, ਮਾਹੇ ਕਹੇ ਕਿ ਲਾਜ ਹੱਥ ਗੋਬਿੰਦਾਸ ਤੁਹਾਰ। ਹੁਣ ਰਿਹਾ ਨਾ ਦੁਆਰਾ ਹੋਰ ਕੋਈ, ਰੱਖਿਆ ਜੋ ਕਰੇ ਜੀ।
ਸਹਾਰਾ ਕੋਈ ਨਹੀਂ। ਸਾਰੇ ਖਟਖਟਾਲੇ ਨੇ, ਰਾਜਿਆਂ ਦੇ ਵੀ ਖੜਕਾਲੇ, ਸੂਰਮਿਆਂ ਨੂੰ ਵੀ ਬੰਗਾਰ ਪਾ ਕੇ ਦੇਖ ਲਈ, ਕੋਈ ਨਹੀਂ ਹਿੰਦਾ। ਸਾਰਿਆਂ 'ਚੋਂ ਸਾਹ ਸਤ ਖਤਮ ਹੋ ਗਿਆ। ਜ਼ੁਲਮ ਦਾ ਐਡਾ ਦਮਨ ਚੱਕਰ ਚੱਲ ਰਿਹਾ ਕਿ ਧੜਾ ਧੜ ਆਪਣੇ ਧਰਮ ਨੂੰ ਛੱਡ ਕੇ ਇਸਲਾਮ ਦੇ ਵਿੱਚ ਜਾ ਰਹੇ ਨੇ। ਹੇ ਪ੍ਰਭੂ, ਐਡਾ ਜ਼ੋਰ ਜ਼ਬਰ ਤੇਰੀ ਦੁਨੀਆ ਦੇ ਵਿੱਚ, ਹੁਣ ਕੌਣ ਹੈ ਜਿਹੜਾ ਸਾਡੀ ਬਾਂਹ ਫੜੇ? ਤੂੰ ਪ੍ਰਗਟ ਹੋ, ਪ੍ਰਗਟ ਹੋ ਕੇ ਆਪਣਾ ਤੀਸਰਾ ਨੇਤਰ ਖੋ ਅਤੇ ਇਹਦੇ ਨਾਲ ਖਤਮ ਕਰ ਦੇ ਇਸ ਰਾਜ ਨੂੰ, ਇਸ ਹਥਿਆਰੇ ਰਾਜ ਦਾ ਮੇਟੋ ਨਾਮ ਨਿਸ਼ਾਨ। ਕੋਈ ਜਵਾਬ ਨਹੀਂ ਆ ਰਹੀ। ਵਾਰ ਵਾਰ ਅਰਦਾਸਾਂ ਕਰਦੇ ਹਾਂ, ਬੇਨਤੀਆਂ ਕਰਦੇ ਹਾਂ, ਰੋ ਰੋ ਕੇ ਅਰਦਾਸਾਂ ਕਰਦੇ, ਘਗਿਆ ਘਗਿਆ ਕੇ ਕਰ ਰਹੇ ਨੇ, ਲੰਮੇ ਪਏ। ਕਿੰਨਿਆਂ ਨੇ ਕਹਿਤਾ ਵੀ ਅਨਸ਼ਨ ਨਹੀਂ ਕਰਨਾ, ਇੱਥੇ ਹੀ ਜਾਨ ਦੇ ਦੇਣੀ ਹੈ, ਐਸੇ ਦੁਆਰੇ 'ਤੇ ਵਾਪਸ ਨਹੀਂ ਜਾਣਾ। ਅੰਨ ਪਾਣੀ ਛੱਡ ਦਿੱਤਾ, ਖਾਣਾ ਪੀਣਾ ਛੱਡ ਦਿੱਤਾ, ਉਸ ਬਰਫ਼ ਠੰਡੀ ਦੇ ਵਿੱਚ ਬੇਨਤੀਆਂ ਕਰ ਰਹੇ ਨੇ। ਸਮਾਂ ਲੰਘ ਗਿਆ, ਕੋਈ ਨਹੀਂ ਪ੍ਰਗਟ ਹੋਇਆ। ਕਹਿਣ ਲੱਗੇ ਇੰਨਾ ਚਿਰ ਸ਼ਿਵਜੀ ਮਹਾਰਾਜ ਤਾਂ ਲਾਇਆ ਨਹੀਂ ਸੀ ਕਰਦੇ, ਇੰਨਾ ਚਿਰ ਉਸੇ ਵੇਲੇ ਪ੍ਰਗਟ ਹੋ ਕੇ ਵਰ ਦੇ ਦਿੰਦੇ ਸੀ, ਤਥਾ ਅਸਤੂ ਕਹਿ ਦਿੰਦੇ ਸੀ, ਵਰ ਨੂੰ ਵਰ ਮੰਗੋ ਕੀ ਬੰਗ ਵਰ ਮੰਗੇ। ਉਸ ਵੇਲੇ ਪ੍ਰਗਟ ਨਹੀਂ ਹੋਇਆ। ਇੱਕ ਜਟਾ ਜੂਟ ਸਾਧੂ ਆ ਗਿਆ, ਸਾਰਿਆਂ ਨੇ ਸਮਝਦਿਆਂ ਬਈ ਸ਼ਿਵਜੀ ਭਗਵਾਨ ਇਸ ਰੂਪ 'ਚ ਪ੍ਰਗਟ ਹੋ। ਉਸ ਵੇਲੇ ਜਾ ਕੇ ਕਹਿਣ ਲੱਗਿਆ, ਤੁਸੀਂ ਕਿਉਂ ਪਏ ਹੋ ਇੱਥੇ? ਕਹਿੰਦੇ ਆਹ ਸਾਡੇ ਉੱਤੇ ਪਾਣਾ ਬੀਤ ਗਿਆ। ਕਹਿਣ ਲੱਗੇ ਫਿਰ ਜਵਾਬ ਨਹੀਂ ਆਇਆ? ਕਹਿੰਦੇ ਨਹੀਂ। ਕਹਿੰਦਾ ਮੇਰੇ ਕੋਲ ਆ ਗਿਆ ਜਵਾਬ, ਸੁਣੋ ਧਿਆਨ ਦੇ ਨਾਲ, ਤੁਹਾਨੂੰ ਮੈਂ ਦੱਸਾਂ। ਬਾਂਹ ਫੜੇਗਾ ਤੁਹਾਡੀ ਸਤਿਗੁਰ ਨਾਮ, ਸ਼ਰਨ ਲੈ ਲੋ ਜਾਗੇ ਆਵਾਜ਼ ਸੁਣੋ, ਜੋ ਆਵਾਜ਼ ਆ ਰਹੀ ਹੈ
आवाज़ हरेक दे हिरदे च नहीं आती क्योंकि जोड़ा रिसीविंग सैट है वह खराब होने जंगाल लगे जोड़ा सैट ठीक हो टेलीफोन की आवाज़ नहीं आती जो रिसीवर खराब हो कहते आवाज आई है आख्या शिव भगवान ने मुखों यो चार भारत बच्च है प्रगटिया कल युग रखन हार तेग बहादुर नाम है महिमा अपर अपार बैठा बिच आनंदपुर लाके है दरबार जाओ उसकी शरण बिच छड़ के होर विचार नौका हिंदू धर्म की लाएगा ओ पार खुशी होगी मन च भाई जवाब मिल गया उत्तर मिल गया सन साधु लोप हो गया गल कह के हैरान हो गए भाई साधु कितने चलिया गया हूँ दर्शन हुए सी हूने ही चलिया गया कहते शिव भगवान से क्यों ना आप चरण फल ले इन्हों कहते तीसरा नेत्र खोलो उस वेले सारे तो भारतवर्ष चो विद्वान उस वेले का जो पंडित सी कृपा राम सीगा ब्रह्मदास का पोता पड़ोता सीगा ब्रह्मदास नू गुरु नानक पातशाह ने सिखी बख्शी सी मटन विच उहदे मन विच गुरु का प्यार सी उन्होंने कहा नाले तो गुरु का प्यार है ब्राह्मण जात है तो दूसरा ये नाल दा इस वेले विद्वान कोई नहीं यही कृपा राम सी जिन्हें चमकौर साहब दे विच आ गए 40 सिंघां दे नाल शहीदी दित्ती बड़ा भारा युद्ध करिया सी इसने एवें नहीं सी भी जनेऊ वाला ब्राह्मण सच का धारनी सी 500 का डेपूटेशन लिया उन्हें 19 बंदे छांटे मुखी कमेटी बनाती भी इन्होंने गल करनी आपां नाल चलदे आं उस वेले आनंदपुर साहब पहुँच जाते हैं महाराज नूं खबर हुई कि सच्चे पातशाह पारस वर्ष का ब्राह्मण वर्ग आया तो आप दे चरणों च कोई अर्ज करनी चाहता महाराज ने कहा कोई ना दरबार विच हाजिर करो दरबार लग गया बेअंत संगत आई हुई हैं गुरु महाराज के दर्शन नूं 500 ब्राह्मण बड़े प्रभावित चेहरे ने दाड़े वगैरह सारियां दे रखे हुए ने दस्तारा बनिया हुई ने तिलक लगे हुए ने हथां विच सिमरने ने बहुत सोहने देखण नूं लगदे ने ते आ के गुरु महाराज के चरणां च नमस्कारां करदे ने बैठ जांदे ने ते महाराज कहण लगे प्रेमियो विद्वान जनो तुसीं इत्थे किस तरह दे नाल दर्शन दित्ते अज कृतार्थ कीता तो साने संगतां नूं दर्शन दे के उस वेले सारियां दियां कुबां निकलियां कोई दस नहीं सकदा गल बोल नहीं हुंदा किसे ते कृपा राम नूं कहा वी तुसीं दसो दस नहीं सकदे क्योंकि दर्द वाला बंदा जे मिल जावे ना बंदा रोंदा नहीं हुंदा सख्त हुंदे ने बंदियां दे दिल लेकिन जे दर्द वाला मिल जाए फिर वो पैदा मनसूर नूं हुक्म हो गया कि इहदे पत्थर मारो सारे सूली देनी है इहनू अदमवा कर दो सूली तक जाते जाते पत्थर मारते ने एक आवाज़ दिता अनरहक बगो अनरहक बगो अहम ब्रह्मासु बिल्कुल नहीं रोया उवें हसदा जा रहा इटां पैंदियां खून चल रहा एक भेत वाला बंदा आ गया हुक्म सी जिन्हें ना पत्थर मारे उन्हूं सजा मिलेगी उहदा भेती सी जाणू सी रमज दे जानन वाला भी ये बिल्कुल ठीक गल कह रहे उस वेले शिवली हथ विच फुल दाना पत्थर दाना लिया आया 5 फुल लिया भाई मारूंगा तो मैं जरूर पर मित्र दे मैं पत्थर नहीं मारना फुल मारना ये चाहे वह मेरी भेटा समझ लवे राजा चाहे ये समझ ले कि इन्हें भी मारिया कुछ जद मनसूर आ जाता है नेत्रां नाल नेत्र एक होए देखिया शिवली दे नेत्रां च उस वेले बोलिया नहीं सिर नवाया फुल कढ़िया हथ सजे दे विच 5 फुल जिस तरह लोग वटे मारदे सी उहदे विचे ही उहदा फुल जा लग्या फुल लगन की देर सी तहां मार के रोपया उच्ची उच्ची रोपया मनसूर मित्र शिवली पत्थरां दा मैनूं दर्द नहीं लग्या क्योंकि रमज़ तो
ਬਾਹਰ ਨੇ, ਤੂੰ ਰਮਜ਼ ਨੂੰ ਸਮਝਣ ਵਾਲਾ ਬੰਦਾ, ਤੇਰੇ ਫੁੱਲ ਦਾ ਮੈਨੂੰ ਦੁੱਖ, ਸਾਰੇ ਜਿੰਨੇ ਹੁਣ ਤੱਕ ਪੱਥਰ ਲੱਗੇ ਨੇ ਉਹਨਾਂ ਸਾਰਿਆਂ ਤੋਂ ਵੱਧ ਹੋਇਆ, ਕਿਉਂਕਿ ਉਹ ਦਰਦ ਵਾਲਾ ਸੀ। ਦਰਦ ਵਾਲਾ ਬੰਦਾ ਜੇ ਆਪਣਾ ਬੰਦਾ ਹਾਂ ਨਾ ਪਰੇ, ਫਿਰ ਉਸ ਵੇਲੇ ਆਦਮੀ ਦਾ ਦਿਲ ਟੁੱਟ ਜਾਂਦਾ, ਵੱਡਿਆਂ ਵੱਡਿਆਂ ਦਾ ਟੁੱਟਿਆ। ਜੂਲੀਅਸ ਸੀਜ਼ਰ ਸਾਰੀ ਦੁਨੀਆ ਨੂੰ ਉਹਨੇ ਫਤਿਹ ਕਰਿਆ ਸੀ, ਯੂਰਪ ਸਾਰਾ ਪੈਰਾਂ ਥੱਲੇ ਰੋਲਤਾ, ਇੰਗਲੈਂਡ ਵਿੱਚ ਵੀ ਚਲਿਆ ਗਿਆ, ਰੋਮਨਾਂ ਦਾ ਰਾਜ ਕਰ ਦਿੱਤਾ, ਮਿਸਰ ਨੂੰ ਵੀ ਉਹਨੇ ਕਲਪਾਤਰਾ ਸੀ ਉੱਥੇ ਉਹਨੂੰ ਵੀ ਜਿੱਤ ਲਿਆ, ਰਾਣੀ ਨੂੰ, ਹੋਰ ਵੀ ਸਾਰੇ ਇਲਾਕੇ ਜਿੱਤ ਲਏ, ਟਰਕੀ ਟੁਰਕੀ, ਅਤੇ ਅਖੀਰ ਵਿੱਚੇ ਵਿੱਚ ਸਾਜਿਸ਼ ਹੋਈ। ਸਭ ਤੋਂ ਵੱਡਾ ਉਹਦਾ ਜਿਹੜਾ ਰਾਈਟ ਹੈਂਡ ਸੀ ਉਹਦਾ ਨਾਮ ਬ੍ਰਿਟਿਸ਼ ਸੀ, ਅਤੇ ਜਿਸ ਵਕਤ ਕਤਲ ਕਰਨ ਵਾਲੇ ਅੰਦਰ ਆ ਵੜੇ ਪਹਿਰੇਦਾਰਾਂ ਦੇ ਕੋਲ, ਲੰਘ ਕੇ ਰਿਸ਼ਵਤ ਦੇ ਕੇ ਉਹਨਾਂ ਨੂੰ ਨਾਲ ਮਿਲਾ ਕੇ, ਇਕੱਲਾ ਖੜਾ, ਬਹਾਦਰ ਬਹੁਤ ਵੱਡਾ ਸੀ, ਜੇ ਜੂਝਣਾ ਚਾਹੁੰਦਾ ਸਾਰਿਆਂ ਨਾਲ ਲੜ ਪੈਂਦਾ। ਉਸ ਵੇਲੇ ਜਦ ਆਪਣੇ ਮਿੱਤਰ ਨੂੰ ਦੇਖਿਆ, ਰਮਜ਼ ਵਾਲੇ ਨੂੰ ਦੇਖਿਆ ਵੀ ਉਹ ਵੀ ਇਹਨਾਂ ਦੇ ਨਾਲ ਖੜਾ ਹੈ, ਫਿਰ ਹੱਥ ਤਾਂ ਤਲਵਾਰ ਦੇ ਉੱਤੇ ਪਿਆ ਹੋਇਆ, ਢਾਲ ਹੈ ਦੂਸਰੇ ਹੱਥ, ਲੜਨ ਵਾਸਤੇ ਤਿਆਰ ਹੋਇਆ ਹੋਇਆ। ਜਦ ਬ੍ਰਿਟਿਸ਼ ਨੂੰ ਦੇਖਿਆ, ਕਹਿਣ ਲੱਗਿਆ, ਬ੍ਰਿਟਿਸ਼ ਤੂੰ ਵੀ ਮਿੱਤਰਾਂ ਇਹਨਾਂ ਦੇ ਨਾਲ ਰਲ ਗਿਆ, ਤੂੰ ਵੀ ਇਹਨਾਂ ਦੇ ਨਾਲ ਰਲ ਗਿਆ। ਇੰਨਾ ਕਹਿੰਦੀ ਸਵਾਰ ਤਲਵਾਰ ਹੱਥ 'ਚੋਂ ਗਿਰ ਜਾਂਦੀ ਹੈ, ਢਾਲ ਹੱਥ 'ਚੋਂ ਗਿਰ ਜਾਂਦੀ ਹੈ, ਸਾਹਸ ਉੱਡ ਗਿਆ, ਕਿਉਂਕਿ ਮਿੱਤਰ ਨੇ ਧੋਖਾ ਦੇ ਤਾ। ਜਦ ਆਪਣਾ ਬੰਦਾ ਜਿਹਨੂੰ ਆਪਣਾ ਸਮਝ ਲਓ ਉਹ ਧੋਖਾ ਦੇ ਦੇਵੇ, ਉਸ ਵੇਲੇ ਸਾਰਿਆਂ ਤੋਂ ਵੱਡੀ ਬਾਤ ਹੁੰਦੀ ਹੈ, ਦਿਲ ਟੁੱਟ ਜਾਇਆ ਕਰਦਾ, ਟੁੱਟੇ ਹੋਏ ਦਿਲ ਨਹੀਂ ਕਦੇ ਜੁੜਿਆ ਕਰਦੇ, ਬੜੇ ਮੁਸ਼ਕਲ ਨੇ। ਉਸ ਵੇਲੇ ਲੜਿਆ ਨਹੀਂ, ਫਿਰ ਉਸ ਵੇਲੇ ਹਥਿਆਰ ਸੁੱਟਤੇ ਅਤੇ ਜੂਲੀਅਸ ਸੀਜ਼ਰ ਉੱਥੇ ਮਾਰਿਆ ਗਿਆ, ਇਤਿਹਾਸਕ ਵਾਕ ਹੈ। ਇਸੇ ਤਰ੍ਹਾਂ ਨੈਲਸਨ ਨੇ ਸ਼ਿਕਾਸਤ ਦੇ ਦਿੱਤੀ, ਸਾਰੀ ਦੁਨੀਆ ਨੂੰ ਜਿੱਤਦਾ ਫਿਰਦਾ ਸੀ ਨੈਪੋਲੀਅਨ, ਉਸ ਵੇਲੇ ਉਹਦਾ ਦਿਲ ਟੁੱਟ ਗਿਆ, ਫਿਰ ਵੱਡੀ ਲੜਾਈ ਨਹੀਂ ਲੜੀ, ਫਿਰ ਉਹ ਹਾਰੇ ਗਿਆ ਬਾਅਦ ਵਿੱਚ। ਅਤੇ ਈਸਾ ਜੀ ਨੂੰ ਜਦ ਸੂਲੀ ਦਾ ਹੁਕਮ ਹੋ ਗਿਆ, ਕਹਿਣ ਲੱਗੇ ਤੂੰ ਗਵਾਹ ਲਿਆ ਆਪਣਾ ਕੋਈ ਜਿਹੜਾ ਇਹ ਕਹਿ ਦੇਵੇ ਵੀ ਤੈਨੂੰ ਜਾਣਦੇ ਹਾਂ ਅਤੇ ਤੂੰ ਬਹੁਤ ਚੰਗੇ ਕਰੈਕਟਰ ਦਾ ਬੰਦਾ ਹੈ, ਦੇਸ਼ ਦੀ ਵਿਦਰੋਹ ਦੇ ਵਿੱਚ ਤੂੰ ਕੋਈ ਹੱਕ 'ਚ ਕੰਮ ਨਹੀਂ ਕਰ ਰਿਹਾ। 12 ਉਹਨਾਂ ਦੇ ਟਰਸਟਡ ਸੀਗੇ, ਇਕੱਲੇ ਇਕੱਲੇ ਨੂੰ ਬਣਾਉਂਦੇ। ਈਸਾ ਜੀ ਨੂੰ ਇਹ ਸੀ ਵੀ ਪੀਤਰਸ ਜਿਹਨੇ ਪੂਰੀ ਮੇਰੀ ਸ਼ਕਤੀ ਦੇਖੀ ਹੋਈ ਹੈ, ਕੈਦ ਵਿੱਚ ਸੀ, ਅਰਦਾਸਾਂ ਕਰਦਾ ਸੀ ਪੀਤਰਸ, ਹੇ ਪ੍ਰਭੂ ਤੂੰ ਮੈਨੂੰ ਛਡਾ ਲੈ, ਮੈਂ ਮਾਰਿਆ ਜਾਵਾਂਗਾ। 7 ਜਿੰਦਿਆਂ ਦੇ ਅੰਦਰ ਬੰਦ ਸੀ, 7 ਤਾਲੇ ਖੁੱਲ੍ਹ ਗਏ, ਜਿਵੇਂ ਕ੍ਰਿਸ਼ਨ ਮਹਾਰਾਜ ਵੇਲੇ ਖੁੱਲ੍ਹ ਗਏ ਸੀ, 7 ਤਾਲਿਆਂ 'ਚ ਹੀ ਨਿਕਲ ਕੇ ਈਸਾ ਜੀ ਦੇ ਚਰਨਾਂ 'ਚ ਆ ਗਏ। ਅਤੇ ਉਹਨਾਂ ਦਾ ਸਭ ਤੋਂ ਟਰਸਟਡ ਜਿਵੇਂ ਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਅੰਗਦ ਸਾਹਿਬ ਸੀ, ਗੁਰੂ 10ਵੇਂ ਪਾਤਸ਼ਾਹ ਦੇ ਭਾਈ ਦਿਆਲ ਸਿੰਘ ਜੀ ਸੀ, ਉਹ 14 ਦੇ ਵਿੱਚੋਂ ਪਹਿਲੇ ਨੰਬਰ 'ਤੇ ਸੀ। ਜਿਸ ਵਕਤ ਉਹਦੀ ਵਾਰੀ ਆਈ, ਕਹਿੰਦੇ ਪੀਤਰਸ ਤੂੰ ਇਸ ਨੂੰ ਜਾਣਦਾ, ਕੀ ਜਾਣਦਾ ਤੂੰ ਦੱਸ। ਕਹਿੰਦਾ ਮੈਂ ਤਾਂ ਇੱਥੇ ਕਦੇ ਕਦੇ ਆਉਣਾ, ਜਿਵੇਂ ਦੁਨੀਆ ਦੇਖਿਆ ਦੇਖਦੀ ਸੀ ਮੈਂ ਦੇਖਦਾ, ਮੈਂ ਇਹਨੂੰ ਕੋਈ ਨਹੀਂ ਜਾਣਦਾ। ਉਸ ਵੇਲੇ ਈਸਾ ਜੀ ਨੇ ਕਿਹਾ ਹੁਣ ਮੈਂ ਕੋਈ ਸਫਾਈ ਨਹੀਂ ਦੇਣੀ, ਕਿਉਂ ਜਦ ਸਭ ਤੋਂ ਵੱਡਾ ਮਿੱਤਰੇ ਨਾ ਕਰ ਗਿਆ, ਉਹ ਦਿਲ ਟੁੱਟਣਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, 9 ਮਹੀਨੇ ਰਹਿ ਕੇ ਡੱਲੇ ਨੂੰ ਉਹਨਾਂ ਨੇ ਤਿਆਰ ਕੀਤਾ, ਭਾਈ ਰਾਮ ਸਿੰਘ ਨੂੰ ਤਿਆਰ ਕੀਤਾ, ਕੁੱਲ ਜਿਹੜੀ ਸੀ ਗੁਰੂ 4th ਪਾਤਸ਼ਾਹ ਤੋਂ ਭਾਈ ਭਗਤੂ ਦੀ ਕੁੱਲ ਦੇ ਵਿੱਚ ਸੀ, ਲੇਕਿਨ ਗੁਰੂ 10ਵੇਂ ਪਾਤਸ਼ਾਹ ਨੂੰ ਬੜਾ ਭਰੋਸਾ ਇਹਦੇ ਉੱਤੇ, ਨਵੇਂ ਬੰਦੇ ਮਿਲੇ ਨੇ, ਚਲੋ ਪੁਰਾਣੇ ਚਲੇ ਗਏ ਤਾਂ ਚਲੇ ਗਏ, ਕੋਈ ਗੱਲ ਨਹੀਂ ਹੈ, ਪਰ ਇਹ ਨਵੇਂ ਗੁਰਸਿੱਖੀ 'ਚ ਆਏ ਨੇ, ਇਹਨਾਂ ਨੂੰ ਬੇਅੰਤ ਉਪਦੇਸ਼ ਹੋਏ ਨੇ, ਸੇਵਾ ਇਹਨਾਂ ਨੇ ਬੜੀ ਕਰੀ ਹੈ, ਅਤੇ ਮਹਾਰਾਜ ਨੇ ਬਰਕਤਾਂ ਹੀ ਬਰਕਤਾਂ ਭਾਈ ਡੱਲੇ ਨੂੰ ਦੇਤੀਆਂ, ਰਾਮ ਸਿੰਘ ਨੂੰ ਬਖਸ਼ ਦਿੱਤੀਆਂ, ਹੋਰਾਂ ਨੂੰ ਬਖਸ਼ ਦਿੱਤੀਆਂ, ਦਰਬਾਰੀ ਸਿੰਘ ਨੂੰ, ਕਰਵਾਰੀ ਸਿੰਘ ਨੂੰ, ਬੇਅੰਤ ਨਵੇਂ ਸਿੱਖ ਤਿਆਰ ਕਰੇ। ਅਤੇ ਇੱਕ ਵੱਡੀ ਕਾਫੀ ਗਿਣਤੀ ਕੋਈ 1,000-1,500 ਬੰਦੇ ਦੇ ਨਾਲ ਆਪ ਚਾਲੇ ਪਾਉਂਦੇ ਨੇ, ਦਮਦਮੇ ਸਾਹਿਬ ਤੋਂ ਤਲਵੰਡੀ ਤੋਂ ਚੱਲ ਪੈਂਦੇ ਨੇ, ਅਤੇ ਮਹਾਰਾਜ ਬਚਨ ਕਰਦੇ ਨੇ, ਭਾਈ ਡੱਲਿਆ ਮੁਗਲਾਂ ਦਾ ਤੇਜ ਪ੍ਰਤਾਪ ਖਤਮ ਹੋ ਗਿਆ, ਤੇਰੇ ਸੀਸ ਦੇ ਉੱਤੇ ਅਸੀਂ ਦਿੱਲੀ ਦਾ ਤਾਜ ਰੱਖਣਾ। ਚੁਣ ਲਿਆ ਉਸ ਬੰਦੇ ਨੂੰ,
ਲੇਕਿਨ ਹੋਇਆ ਕੀ, ਰਾਮ ਸਿੰਘ ਨੂੰ ਮਹਾਰਾਜ ਕਹਿੰਦੇ ਨੇ, ਰਾਮ ਸਿੰਘ ਤੇਰੀ ਤਾਂ ਸਾਡੇ ਨਾਲ ਪੁਸ਼ਤਾਂ ਦੀ ਸਾਂਝ ਹੈ, ਗੁਰੂ ਚੌਥੇ ਪਾਤਸ਼ਾਹ ਦਾ ਤੀਸਰਾ ਪੁੱਤਰ ਜਿਹੜਾ ਸੀ ਸਾਡੇ ਖਾਨਦਾਨ ਦਾ, ਉਹ ਭਾਈ ਆਦਮ ਦੇ ਘਰ ਭੇਜਿਆ ਸੀ, ਅਤੇ ਤੂੰ ਤਾਂ ਸਾਡੇ ਖਾਨਦਾਨ ਵਿੱਚੋਂ ਲਹੂ ਬਲੱਡ ਦੀ ਸਾਂਝ ਹੈ ਸਾਡੀ, ਭਾਵੇਂ ਜਾ ਕੇ ਤੁਹਾਡੇ ਹੀ ਪੈਦਾ ਹੋ ਗਿਆ, ਪਰ ਉਹ ਸੀ ਗੁਰੂ ਰਾਮਦਾਸ ਦਾ ਹੀ ਪੁੱਤਰ, ਤੇਰੇ ਨਾਲ ਗਾੜੀ ਸਾਂਝ ਹੈ। ਉਸ ਵੇਲੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਜਾਂਦੇ ਨੇ, ਮਹਾਰਾਜ ਐਂ ਕਰਾਂਗੇ ਐਂ ਕਰਾਂਗੇ, ਖਬਰ ਹੁੰਦੀ ਹੈ ਮਹਾਰਾਜ ਨੂੰ ਥੋੜ੍ਹੀਆਂ ਮੰਜ਼ਲਾਂ ਚੱਲ ਕੇ ਕਿ ਮਹਾਰਾਜ ਬਰਾੜ ਨੱਠ ਗਏ ਨੇ ਸਾਰੇ, ਦੌੜ ਗਏ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਫਿਰ ਅਗਲੇ ਪੜਾਅ 'ਤੇ ਖਬਰ ਹੁੰਦੀ ਹੈ ਵੀ ਦਰਬਾਰੀ ਸਿੰਘ, ਕਰਵਾਰੀ ਸਿੰਘ ਅਤੇ ਹੋਰ ਜਿੰਨੇ ਨਵੇਂ ਸਿੱਖ ਬਣਾਏ ਸੀ ਸੱਚੇ ਪਾਤਸ਼ਾਹ, ਰਾਤ ਨੱਠ ਕੇ ਲੈ ਕੇ ਆਪਣੇ ਆਪਣੇ ਬੰਦਿਆਂ ਨੂੰ, ਅਤੇ ਭਾਈ ਪ੍ਰਿਥੀ ਚੰਦ ਦਾ ਵੀ ਜਿਹੜਾ ਪੜੋਤਾ ਸੀ ਉਹ ਵੀ ਨੱਠ ਗਿਆ। ਕਹਿੰਦੇ ਕੋਈ ਗੱਲ ਨਹੀਂ। ਕਹਿੰਦੇ ਡੱਲਾ ਸਿਆਂ, ਭਾਈ ਰਾਮ ਸਿੰਘ ਕੀ ਰਜਾ ਹੈ ਤੁਹਾਡੀ, ਕੀ ਮਰਜ਼ੀ ਹੈ ਤੁਹਾਡੀ, ਸੱਚੇ ਪਾਤਸ਼ਾਹ ਅਸੀਂ ਤਾਂ ਆਖਰੀ ਦਮ ਤੱਕ ਤੁਹਾਡੇ ਵਾਸਤੇ ਸ਼ਹੀਦ ਹੋਵਾਂਗੇ, ਸੀਸ ਦੇਵਾਂਗੇ ਤੁਹਾਡੇ ਵਾਸਤੇ। ਅਖੀਰ ਅਗਲੀ ਮੰਜ਼ਿਲ ਚਲੇ ਜਾਂਦੇ ਨੇ, ਉਸ ਥਾਂ ਦੇ ਉੱਤੇ ਜਾ ਕੇ ਡੱਲੇ ਨੂੰ ਮਹਾਰਾਜ ਨੇ ਆਪਣਾ ਨਿੱਜੀ ਖੰਡਾ ਦਿੱਤਾ ਹੋਇਆ ਸੀ, 2000 ਰੁਪਈਏ ਦੇ ਉਸ ਵੇਲੇ ਦੇ, ਹੁਣ ਦੇ 2 ਲੱਖ ਦੇ ਲਾ ਲਓ, ਹੀਰੇ ਜੜਤ ਕੰਗਣ ਦਿੱਤੇ ਹੋਏ ਸੀਗੇ ਜਿਹੜੇ ਉਹਦੇ ਕੜੇ ਦੇ ਨਾਲ ਪਾਏ ਹੋਏ ਸੀ, ਹੋਰ ਅਨੇਕਾਂ ਬਖਸ਼ਿਸ਼ਾਂ ਕਰੀਆਂ ਹੋਈਆਂ ਸੀ। ਰਾਤ ਨੂੰ ਪਹਿਰੇ 'ਤੇ ਇਹ ਇਕੱਲਾ ਕਹਿੰਦਾ ਮੈਂ ਦਊਂ ਗੁਰੂ ਸਾਹਿਬ ਦਾ ਪਹਿਰਾ, ਹੋਰ ਕੋਈ ਨਾ ਹੋ, ਪਹਿਲਾਂ ਵੀ ਦਿੰਦਾ ਰਹਿੰਦਾ ਸੀ ਸਾਰੀ ਸਾਰੀ ਰਾਤ। ਪਹਿਰੇ ਦੇ ਉੱਤੇ ਹੈ ਜਿਸ ਵਕਤ ਗੁਰੂ ਮਹਾਰਾਜ ਆਰਾਮ ਕਰਨ ਲੱਗੇ, ਉਸ ਵੇਲੇ ਸਾਂਭ ਕੇ ਖੰਡਾ ਮਹਾਰਾਜ ਦੇ ਸਿਰਾਣੇ ਨਾਲ ਲਾ ਕੇ ਕਢਾਤਾ, ਉਹ ਕੰਗਣ ਲਾਏ ਜੜਾਊ ਕੰਗਣ ਲਾ ਕੇ ਮਹਾਰਾਜ ਦੇ ਮੰਜੇ 'ਤੇ ਰੱਖਤਾ, ਹੋਰ ਵੀ ਜਿਹੜੀਆਂ ਬਖਸ਼ਿਸ਼ਾਂ ਸੀ ਉਹ ਲਾ ਕੇ ਮੰਜੇ 'ਤੇ ਰੱਖਤੀਆਂ। ਅਤੇ ਜਿਸ ਵਕਤ ਮਹਾਰਾਜ ਨੇ ਆਵਾਜ਼ ਦਿੱਤੀ ਭਾਈ ਡੱਲਾ ਸਿੰਘ, ਉਸ ਵੇਲੇ ਇੱਕ ਫਕੀਰ ਨੇੜੇ ਹੀ ਬੈਠਾ ਸੀ ਜਿਹੜਾ ਦੇਖਦਾ ਸੀ, ਕਹਿੰਦਾ ਗੁਰੂ ਮਹਾਰਾਜ ਨਾ ਡੱਲਾ ਨਾ ਮੱਲਾ ਰਹਿ ਗਿਆ ਗੁਰੂ ਇਕੱਲਾ। ਮਹਾਰਾਜ ਕਹਿੰਦੇ ਫਕੀਰ ਸਾਈਂ ਦਿਆ, ਗੁਰੂ ਕਦੇ ਨਾ ਇਕੱਲਾ, ਗੁਰੂ ਨਾਲ ਸਦਾ ਅੱਲਾ। ਡੋਲੇ ਨਹੀਂ ਹੋਰ ਡੋਲ ਗਏ ਸਾਰੇ, ਮੈਂ ਜਿਹੜੇ ਪਹਿਲਾਂ ਦੱਸੇ ਨੇ ਉਹ ਡੋਲ ਗਏ। ਅਗਲੀ ਨਾਲ ਬਰਾੜ ਵੀ ਲੈ ਕੇ ਚਲੇ ਗਿਆ, ਬੇਅੰਤ ਸਾਥੀ ਲੈ ਕੇ ਨੱਠ ਗਿਆ, ਥੋੜ੍ਹੇ ਜਿਹੇ ਰਹਿ ਗਏ ਗੁਰੂ ਸਾਹਿਬ ਕੋਲ। ਅੱਗੇ ਵਧੇ, ਕਹਿੰਦੇ ਰਾਮ ਸਿੰਘ ਆ ਹੁਣ ਤੂੰ ਦੱਸ ਬਈ। ਕਹਿੰਦਾ ਨਾ ਮਹਾਰਾਜ, ਮੈਂ ਤਾਂ ਆਖਰੀ ਦਮ ਤੱਕ ਜਿੱਥੇ ਜੀ ਕਰਦਾ ਮੈਨੂੰ ਲੈ ਚਲੋ। ਭਰਾ ਆਪਣਾ ਭਜਵਾ ਦਿੱਤਾ ਵੀ ਇਹਨੂੰ ਭੇਜ ਦਿਓ। ਅਤੇ ਉਸ ਵੇਲੇ ਜਦ ਅਗਲੀ ਮੰਜ਼ਿਲ 'ਤੇ ਗਏ, ਰਾਤ ਨੂੰ ਨੱਠ ਗਿਆ ਸਾਥੀਆਂ ਸਣੇ, ਉਹ ਵੀ ਲੈ ਗਿਆ ਆਪਣੇ ਸਾਥੀ। ਮਹਾਰਾਜ ਨੂੰ ਖਬਰ ਲੱਗੀ ਸੱਚੇ ਪਾਤਸ਼ਾਹ ਰਾਮ ਸਿੰਘ ਨੱਠ ਗਿਆ, ਸਾਥੀਆਂ ਨੂੰ ਵੀ ਨਾਲ ਲੈ ਗਿਆ। ਕਹਿੰਦੇ ਵੀ ਰਾਮ ਸਿੰਘ ਨਾਲ ਸਾਡੀ ਗੱਲ ਕਰਾ ਦਿਓ ਇੱਕ ਵਾਰੀ, ਕਿਉਂਕਿ ਇਹਦੇ ਨਾਲ ਸਾਡੀ ਪੁਸ਼ਤਾਂ ਦੀ ਸਾਂਝ ਹੈ। ਡੱਲਾ ਨਵਾਂ ਆਦਮੀ ਸੀ, ਘਰ ਪਿਆਰਾ ਕਰਿਆ, ਪਰ ਉੱਥੇ ਕਿਹੜਾ ਬਚ ਜੂ, ਉੱਥੇ ਮੌਤ ਤਿਆਰ ਖੜੀ ਹੈ ਇਹਦੇ ਵਾਸਤੇ। ਰਾਮ ਸਿੰਘ ਨੂੰ ਕਹਿ ਦਿਓ, ਭੇਜ ਦਿੱਤਾ ਸਵਾਰ ਜਾ ਕੇ, ਉਸਨੇ ਰੋਕ ਲਿਆ, ਰਾਮ ਸਿੰਘ ਗੁਰੂ ਸਾਹਿਬ ਨਾਲ ਦੋ ਬਚਨ ਕਰ ਜਾ। ਵਾਪਸ ਨਹੀਂ ਆਇਆ, ਜਵਾਬ ਦੇ ਗਿਆ, ਪਿੱਠ ਦੇ ਗਿਆ। ਉਹਦੇ ਬਾਅਦ ਮਹਾਰਾਜ ਨੇ ਕਿਹਾ ਇਹਨੂੰ ਆਣ ਪਾ, 3 ਆਣਾ ਹੁੰਦੀਆਂ ਨੇ, ਉਹ 3 ਆਣਾ ਪਾ ਦੇ, ਲਕੀਰਾਂ ਖਿੱਚਦੇ 3 ਵੀ ਆਇਆ ਆਣਾ ਨੇ 3, ਜਾ ਤੂੰ ਮੋੜ ਕੇ ਲਿਆ ਉਹਨੂੰ। ਫਿਰ ਗੁਰਸਿੱਖ ਜਾਂਦਾ ਹੈ, ਰਾਮ ਸਿੰਘ ਆ ਗੁਰੂ ਸਾਹਿਬ ਨੇ ਫੇਰ ਭੇਜਿਆ ਮੈਨੂੰ, ਨਾ ਜਾ ਤੂੰ, ਬੇਮੁੱਖ ਨਹੀਂ ਹੋਈ ਦਾ ਗੁਰੂ ਤੋਂ। ਬੇਮੁੱਖ ਦਾ ਦੋਸ਼ ਬਹੁਤ ਵੱਡਾ, ਕਿਰਤ ਕਰਨ ਦਾ ਦੋਸ਼ ਬਹੁਤ ਵੱਡਾ। ਉਪਕਾਰ ਨਾ ਗੁਰੂ ਦੇ ਭੁੱਲ, ਤੁਹਾਡੇ ਖਾਨਦਾਨ ਦੇ ਉੱਤੇ ਉਪਕਾਰ ਕੀਤੇ ਹੋਏ ਨੇ ਗੁਰੂ ਨੇ। 3 ਲਕੀਰਾਂ ਖਿੱਚਦੀਆਂ, ਰਾਮ ਸਿੰਘ ਨੇ ਘੋੜਾ ਅੱਗੇ ਨੰਗਾਲਿਆ, ਕਹਿੰਦਾ ਬੜੀ ਮਾੜੀ ਗੱਲ ਕਰੀ, ਨਮੋਸ਼ ਹੋ ਕੇ ਆ ਗਿਆ ਗੁਰੂ ਮਹਾਰਾਜ, ਨੇਤਰਾਂ ਜਲ ਚੱਲਦਾ। ਕਹਿੰਦੇ ਕੀ ਗੱਲ, ਤੂੰ ਉਦਾਸ ਹੋ ਗਿਆ? ਕਹਿੰਦਾ ਪਾਤਸ਼ਾਹ ਤਾਂ ਮੁੜਿਆ ਨਹੀਂ ਹੈ,
ਕਹਿੰਦੇ ਜਾ ਸਾਡਾ ਰੁਮਾਲ ਲੈ ਜਾ ਅਤੇ ਹੁਣ ਉਹਨੂੰ ਇਹ ਕਹਿ ਦੀ ਵੀ ਗੁਰੂ ਸਾਹਿਬ ਦੀ ਦਸਤਾਰ ਹੈ ਇਹ ਸਾਹਮਣੇ ਰੱਖ ਦੀ ਲਕੀਰ ਕੱਟ ਕੇ ਉਹਦੇ 'ਤੇ ਵੀ ਜੇ ਜਾਣਾ ਹੀ ਹੈ ਤਾਂ ਦਸਤਾਰ ਦੇ ਉੱਤੇ ਦੀ ਲੰਘ ਜਾ। ਸਭ ਤੋਂ ਟਰੱਸਟਡ ਬੰਦਾ ਭਾਈ ਡੱਲਾ ਅਤੇ ਭਾਈ ਰਾਮ ਸਿੰਘ। ਉਸ ਵੇਲੇ ਰਾਮ ਸਿੰਘ ਹੁਣ ਨਾ ਗਲਤੀ ਕਰੀ, ਗੁਰੂ ਦਸ਼ਮੇਸ਼ ਪਿਤਾ ਜੀ ਨੇ ਭਾਰਤ ਵਰਸ਼ ਦੇ ਵਾਸਤੇ ਸਭ ਕੁਛ ਕੁਰਬਾਨ ਕਰਤਾ ਹੈ, ਪ੍ਰੇਮੀਆਂ ਤੈਨੂੰ ਵਾਪਸ ਬੁਲਾ ਕੇ ਦੋ ਗੱਲਾਂ ਕਰਨੀਆਂ ਚਾਹੁੰਦੀਆਂ, ਗੱਲਾਂ ਕਰਕੇ ਚਲਿਆ ਜਾਏ ਤੈਨੂੰ ਛੁੱਟੀ ਮਿਲ ਜਾਏਗੀ, ਸਿਰਫ ਵਚਨ ਕਰਨੇ ਆ ਦੋ। ਉਸ ਵੇਲੇ ਰੁਮਾਲ ਰੱਖ ਦਿੱਤਾ, ਬੇਪਰਵਾਹੀ ਨਾਲ ਘੋੜੇ ਨੂੰ ਅੱਡੀ ਮਾਰੀ, ਉੱਤੋਂ ਦੀ ਨਾ ਗਿਆ। ਉਸ ਵੇਲੇ ਗੁਰਸਿੱਖ ਦਾ ਦਿਲ ਟੁੱਟ ਗਿਆ, ਰੋਣ ਲੱਗ ਗਿਆ। ਕਹਿੰਦਾ ਉਹ ਰਾਮ ਸਿੰਘ ਆ ਮਾੜੀ ਗੱਲ ਕਰੀ, ਗੁਰੂ ਦਸ਼ਮੇਸ਼ ਵਰਗੇ ਨੂੰ ਧੋਖਾ ਦੇਣਾ ਅਤੇ ਉਹਦੇ ਨਾਲ ਬੇਵਿਸ਼ਵਾਸੀ ਕਰਨੀ। ਉਸ ਵੇਲੇ ਗੁਰੂ ਮਹਾਰਾਜ ਕੋਲ ਵਾਪਸ ਆਉਂਦਾ, ਰੋ ਰਿਹਾ ਹੈ। ਮਹਾਰਾਜ ਕਹਿੰਦੇ ਗੁਰਸਿੱਖਾ ਕਿਉਂ ਰੋਣਾ ਹੈ, ਗੱਲ ਦੱਸ। ਗੱਲ ਦੱਸਦਾ ਇਸ ਤਰ੍ਹਾਂ ਨਾਲ, ਪੜ੍ਹੋ ਪਿਆਰ ਨਾਲ। ਜਿਹੜੇ ਕਹਿੰਦੇ ਸੀ ਦੇਵਾਂਗੇ ਸੀਸ ਗੁਰਾਂ ਨੂੰ, ਪਿੱਠ ਦੇ ਕੇ ਸਾਰੇ ਵੱਜੇ ਗਏ। ਕਹਿੰਦੇ ਸੀ ਦੇਵਾਂਗੇ ਸੀਸ ਗੁਰਾਂ ਨੂੰ, ਪਿੱਠ ਦੇ ਕੇ ਸਾਰੇ ਵੱਜੇ ਗਏ। ਸਾਥ ਛੱਡ ਗਏ ਮੈਂ ਤਾਂ ਰੋਣਾ। ਮਹਾਰਾਜ ਕਹਿੰਦੇ ਗੁਰੂ ਖਾ ਰੋ ਨਾ, ਉਹਨਾਂ ਨੂੰ ਘਰ ਪਿਆਰਾ ਸੀ, ਘਰ ਨਾਲ ਟੱਕਰਾਂ ਮਾਰ ਕੇ ਮਹੀਨੇ ਦੇ ਅੰਦਰੇ ਮਰ ਜਾਣਾ ਉਹਨਾਂ ਨੇ। ਰਾਮ ਸਿੰਘ ਘਰ ਜਾਂਦਾ,
ਕਮਲਾ ਹੋ ਗਿਆ ਘਰ ਪਹੁੰਚ ਕੇ, ਘੋੜੇ ਤੋਂ ਦੂਜੇ ਭਰਾ ਨੇ ਉਤਾਰਿਆ, ਕੰਧਾਂ ਦੇ ਨਾਲ ਟੱਕਰਾਂ ਮਾਰਨੀਆਂ ਸ਼ੁਰੂ ਕਰਤੀਆਂ, ਸੰਗਲ ਪਾ ਤੇ ਧਰਤੀ ਨਾਲ ਟੱਕਰਾਂ ਮਾਰੀਆਂ, ਇੱਕ ਮਹੀਨੇ ਬਾਅਦ ਸਰੀਰ ਛੱਡ ਗਿਆ। ਉੱਧਰ ਭਾਈ ਡੱਲਾ, ਦੋ ਪੋਤੇ, ਇੱਕ ਨੂੰ ਸੀਤਲਾ ਨਿਕਲ ਗਈ ਉਹ ਮਰ ਗਿਆ, ਇੱਕ ਦੇ ਤਕੜਾ ਲੱਗਿਆ ਉਹ ਮਰ ਗਿਆ, ਉਹਦੇ ਉੱਤੇ ਹਮਲਾ ਕਰਤਾ, ਰਾਜ ਭਾਗ ਖੋਲਿਆ, ਉਹਦਾ ਗੁਰੂ ਤੋਂ ਵਿਸ਼ਵਾਸ ਖੋਲਿਆ। ਸੋ ਮੈਂ ਬੇਨਤੀ ਕਰਦਾ ਸੀ, ਜਿੱਥੇ ਦਰਦ ਵਾਲਾ ਬੰਦਾ ਮਿਲ ਜਾਵੇ ਨਾ, ਉੱਥੇ ਰਾਠ ਤੋਂ ਰਾਠ ਨੂੰ ਰੋਣਾ ਆ ਜਾਂਦਾ। ਇੱਕੋ ਮਿਸਾਲ ਮਿਲਦੀ ਹੈ ਸਾਰੀ ਦੁਨੀਆ ਦੇ ਇਤਿਹਾਸ ਕਿ ਗੁਰੂ ਮਹਾਰਾਜ ਦੇ ਨਾਲ ਜਿੰਨੇ ਹੁੰਦੇ ਸੀ ਸਾਥ ਛੱਡ ਕੇ, ਜਿਨ੍ਹਾਂ 'ਤੇ ਟਰੱਸਟ ਕਰਦੇ ਸੀ ਸਾਥ ਛੱਡਦੇ ਜਾਂਦੇ ਸੀ, ਪਰ ਆਪ ਚੜ੍ਹਦੀ ਕਲਾ ਤੋਂ ਨਹੀਂ, ਸਭ ਕੁਛ ਗੁਆਈ ਬੈਠੇ ਨੇ, ਕੋਈ ਚੀਜ਼ ਨਹੀਂ, ਨਾ ਸਾਹਿਬਜ਼ਾਦੇ, ਨਾ ਅਨੰਦਪੁਰ ਸਾਹਿਬ, ਨਾ ਕਿਲਾ, ਨਾ ਕੋਈ ਪੈਸਾ, ਕਿੱਡੀ ਚੜ੍ਹਦੀ ਕਲਾ, ਦੱਖਣ ਵੱਲ ਨੂੰ ਜਾ ਰਹੇ। ਸੋ ਗੁਰੂ ਦਸਵੇਂ ਪਾਤਸ਼ਾਹ ਦੇ ਜਦ ਉਹਨਾਂ ਨੇ ਦਰਸ਼ਨ ਕੀਤੇ, ਮਨ 'ਚ ਆਇਆ ਵੀ ਆਏ ਤਾਂ ਸਾਡੇ ਹਮਦਰਦ ਨੇ, ਉਸ ਵੇਲੇ ਸਾਧ ਸਿੰਘ ਜੀ ਰੋਣਾ ਨਿਕਲ ਗਿਆ ਸਾਰਿਆਂ ਦਾ, ਉੱਚੀ ਉੱਚੀ ਰੋ ਰਹੇ ਨੇ। ਗੁਰੂ ਮਹਾਰਾਜ ਕਹਿੰਦੇ ਪ੍ਰੇਮੀਓ ਬੈਠ ਜਾਓ, ਸੰਗਤ ਸਾਰੀ ਹੈਰਾਨ ਹੈ ਵੀ ਬੜੇ ਵਿਦਵਾਨ ਪੁਰਸ਼ ਆਏ ਨੇ, ਕੋਈ ਬਿਪਤਾ ਇਹਨਾਂ 'ਤੇ ਬਹੁਤ ਵੱਡੀ ਪਈ ਹੋਈ ਹੈ ਵੀ ਇੰਨਾ ਰੋ ਰਹੇ ਨੇ ਇਹ। ਉਸ ਵੇਲੇ ਮਹਾਰਾਜ ਕਹਿਣ ਲੱਗੇ, ਤੁਸੀਂ ਆਪਣਾ ਹਾਲ ਸੁਣਾਓ, ਕੀ ਗੱਲ ਹੈ, ਕਿਹੜਾ ਸੰਕਟ ਤੁਹਾਡੇ 'ਤੇ ਆ ਗਿਆ? ਕਹਿੰਦੇ ਪਾਤਸ਼ਾਹ, ਤੁਸੀਂ ਜਾਣੀ ਜਾਣੋ, ਸਭ ਕੁਛ ਜਾਣਦੇ ਹੋ। ਇਸ ਤਰ੍ਹਾਂ ਦੇ ਨਾਲ ਅਸੀਂ ਗਏ ਸੀ ਸ਼ਿਵ ਮੰਦਿਰ ਦੇ ਅੰਦਰ ਅਮਰਨਾਥ ਦੇ ਗੁਫਾ 'ਚ ਬਰਫ਼ ਦੇ ਵਿੱਚ। ਪਾਤਸ਼ਾਹ, ਸਾਡਾ ਕੋਈ ਬਾਂਹ ਫੜਨ ਵਾਲਾ ਨਹੀਂ ਸੰਸਾਰ 'ਤੇ ਰਿਹਾ, ਅਤੇ ਅਸੀਂ ਆਪ ਦੇ ਸ਼ਰਨ ਵਿੱਚ ਆਏ ਹਾਂ। ਦੇਵਤੇ ਨੇ ਕਿਹਾ ਵੀ ਤੁਹਾਡੀ ਬਾਂਹ ਫੜਨੀ ਹੈ ਤਾਂ ਗੁਰੂ ਤੇਗ ਬਹਾਦਰ ਨੇ ਫੜਨੀ ਹੈ, ਉਹ ਨੇ ਜਿਹੜੇ ਤੁਹਾਡੀ ਬਾਂਹ ਫੜ ਕੇ ਪੂਰਾ ਨਵਾ ਦੇਣਗੇ। ਇਸ ਵੇਲੇ ਤੁਹਾਡੀ ਬਾਂਹ ਕਿਸੇ ਨੇ ਨਹੀਂ ਫੜਨੀ। ਕਹਿੰਦੇ ਕੇਵਲ ਇੱਕੋ ਆਸਰਾ, ਕੇਵਲ ਇੱਕੋ ਆਪ ਹੋ, ਕੇਵਲ ਇੱਕੋ ਆਪ ਮੇਟੋ ਹਿੰਦੂ, ਮੇਟੇ ਹਿੰਦੂ ਧਰਮ 'ਤੇ ਬਣਿਆ ਜੋ ਸੰਤਾ। ਜਿੱਦਾਂ ਲਾਜ ਦਰੋਪਦੀ ਵਿੱਚ ਕਰੀ ਦਰਬਾਰ, ਵਿੱਚ ਭਰੇ ਦਰਬਾਰ, ਦੇ ਕੇ ਆਪਣਾ ਹੱਥ ਸੀ ਰੱਖੀ ਕ੍ਰਿਸ਼ਨ ਮਰਾਰ, ਉਵੇਂ ਰੱਖੋ ਲਾਜ ਹੁਣ ਸਤਿਗੁਰ ਕਿਰਪਾ ਧਾਰ, ਬਣਿਆ ਭਾਰਤ ਵਰਸ਼ ਅੱਜ ਦੁਰਯੋਧਨ ਦਰਬਾਰ। ਗੁਰੂ ਮਹਾਰਾਜ ਕਹਿੰਦੇ ਕੋਈ ਨਾ, ਤੁਸੀਂ ਫਿਕਰ ਨਾ ਕਰੋ, ਵਾਹਿਗੁਰੂ ਸਾਹਿਬ ਦਾ ਰੱਖ ਹੈ, ਸੱਚਾ ਸਾਹਿਬ ਆਪ ਹੀ ਕਰਕੇ ਕੋਈ ਉਪਾ, ਡੁੱਬਦਾ ਬੇੜਾ ਧਰਮ ਦਾ ਦੇਸੀ ਬੰਨੇ ਲਾ, ਫਿਕਰ ਨਾ ਕਰੋ, ਇਹ ਪਰਮੇਸ਼ਰ ਨੇ ਸਭ ਕੁਛ ਕਰ ਦੇਣਾ। ਉਸ ਵੇਲੇ ਬਚਨ ਮਹਾਰਾਜ ਨੇ ਕੀਤਾ, ਸੰਜੀਦਾ ਹੋ ਗਿਆ, ਚੁੱਪ ਕਰ ਗਏ ਸਾਰੇ, ਚੁੱਪ ਕਰ ਗਏ, ਹੰਝੂ ਜਾ ਰਹੇ ਨੇ, ਆਪਣੀ ਵਿਥਿਆ ਨਹੀਂ ਸੁਣਾ ਸਕਦੇ, ਅੰਦਰੇ ਲਈ ਬੈਠੇ ਨੇ ਵੀ ਐਂ ਹੋਈ, ਇਸ ਤਰ੍ਹਾਂ ਹੋਈ। ਸਾਰੇ 500 ਬੰਦਾ ਬੈਠਾ, ਹੰਝੂ ਵਗਾ ਰਿਹਾ, ਹੌਕੇ ਲੈ ਰਿਹਾ, ਉੱਬੇ ਸਾਹ ਲੈ ਰਹੇ। ਗੁਰੂ ਦਸ਼ਮੇਸ਼ ਪਿਤਾ ਬਾਹਰੋਂ ਆ ਗਏ, ਦੀਵਾਨ ਦੇ ਵਿੱਚ ਹੀ ਲੰਘ ਰਹੇ ਨੇ ਵੀ ਮਹਾਰਾਜ ਵੀ ਚੁੱਪ ਕਰੀ ਬੈਠੇ ਨੇ, ਆਹ ਕੀ ਭਾਣਾ ਵਰਤਿਆ ਹੋਇਆ, ਰੋ ਰਹੇ ਨੇ ਸਾਰੇ। ਉਸ ਵੇਲੇ ਤਖ਼ਤ ਦੇ ਉੱਤੇ ਆ ਕੇ ਮਹਾਰਾਜ ਜੀ ਉੱਪਰ ਚੜ੍ਹ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਡੂੰਘੀ ਸੋਚ ਵਿੱਚ ਲਿਵਲੀਨ ਹੋਏ ਬੈਠੇ। ਉਸ ਵੇਲੇ ਆਪਨੇ ਪਿੱਛੋਂ ਦੀ ਹੋ ਕੇ, ਪਿੱਠ ਵੱਲੋਂ ਦੀ, ਗੁਰੂ ਮਹਾਰਾਜ ਦੇ ਗਲ ਵਿੱਚ ਦੋਏ ਬਾਹਾਂ ਪਾਈਆਂ, ਪਾਉਂਦੀ ਸਾਰ ਉੱਲਰ ਕੇ ਗੋਦੀ 'ਚ ਆ ਕੇ ਬੈਠ ਗਏ। ਮਹਾਰਾਜ ਨੇ ਨੇਤਰ ਖੋਲ੍ਹੇ, ਪਿਆਰ ਕੀਤਾ, ਬੁੱਕਲ 'ਚ ਲਏ, 9 ਸਾਲ ਦੀ ਉਮਰ ਹੈ। ਪਿਤਾ ਜੀ, ਇਹ ਕੌਣ ਨੇ ਬੰਦੇ ਇੰਨੇ ਦੁਖੀਏ ਰੋ ਰਹੇ ਨੇ ਇਸ ਵੇਲੇ, ਅਤੇ ਇਹਨਾਂ ਨੂੰ ਸੰਕਟ ਕੀ ਪਿਆ ਹੋਇਆ? ਆਪ ਤਾਂ ਸਮਰੱਥ ਹੋ, ਸਰਵ ਕਲਾ ਸਮਰੱਥ, ਆਪਦੇ ਘਰ ਆ ਕੇ ਤਾਂ ਰੋਂਦੇ ਹੱਸ ਕੇ ਜਾਂਦੇ ਨੇ, ਰੋਬ ਤਾਏ ਸੁਹਸਤ ਹੋ ਜਾਵੇ, ਇੱਥੇ ਹੱਸਣ ਵਾਲੇ ਆ ਕੇ ਰੋਂਦੇ ਨਹੀਂ ਜਾਂਦੇ, ਇੱਥੇ ਰੋਣ ਵਾਲੇ ਆ ਕੇ ਹੱਸਦੇ ਜਾਂਦੇ। ਪਾਤਸ਼ਾਹ, ਇਹ ਕੀ ਗੱਲ ਹੈ, ਇਹ ਐਡੇ ਸਿਆਣੇ ਸਿਆਣੇ ਬੰਦੇ ਤਿਲਕ ਲੱਗੇ ਹੋਏ ਨੇ, ਅਤੇ ਬੜੇ ਸਿਆਣੇ ਨੇ ਦੇਖਣ ਨੂੰ, ਸੋਹਣੇ ਦਰਸ਼ਨੀ ਨੇ, ਚਿਹਰੇ ਇਹਨਾਂ ਦੇ ਵਾਹਵਾ ਨੇ, ਅਤੇ ਇੰਨੇ ਮੁਰਝਾਏ ਹੋਏ ਕਿਉਂ ਨੇ, ਕਿਉਂ ਰੋ ਰਹੇ ਨੇ? ਆਪ ਕਿਰਪਾ ਕਰਕੇ ਇਹਨਾਂ ਦੇ ਦੁੱਖ ਦਾ ਇਲਾਜ ਕਰੋ ਨਾ ਕੋਈ। ਉਸ ਵੇਲੇ ਕਹਿਣ ਲੱਗੇ, ਬੇਟਾ ਲਾਲ ਜੀ,
ਇਹ ਸਾਰੇ ਭਾਰਤ ਵਰਸ਼ ਦਾ ਡੈਪੂਟੇਸ਼ਨ ਆਇਆ, ਸਾਰੇ ਹਿੰਦੂ ਧਰਮ ਦਾ ਡੈਪੂਟੇਸ਼ਨ ਆਇਆ ਭਾਰਤ ਵਰਸ਼ 'ਚੋਂ। 500 ਬੰਦਾ ਨੁਮਾਇੰਦਾ ਹੋ ਕੇ ਇੱਥੇ ਪਹੁੰਚਿਆ ਅਤੇ ਇਹਨਾਂ ਦਾ ਧਰਮ ਖਤਰੇ 'ਚ ਹੈ। ਜੰਜੂ ਵੀ ਖਤਰੇ 'ਚ ਪੈ ਗਿਆ ਅਤੇ ਟਿੱਕਾ ਵੀ ਖਤਰੇ 'ਚ ਪੈ ਗਿਆ, ਤਿਲਕ ਖਤਰੇ 'ਚ ਪੈ ਗਿਆ, ਜ਼ਬਰਦਸਤੀ ਲਾਇਆ ਜਾ ਰਿਹਾ ਅਤੇ ਗੁਰੂ ਦੇ ਦਰਬਾਰ 'ਚ ਪਹੁੰਚੇ ਨੇ। ਕਹਿੰਦੇ ਪਾਤਸ਼ਾਹ ਫਿਰ ਤੁਸੀਂ ਕੀ ਸੋਚਿਆ, ਇਹਨਾਂ ਦਾ ਦੁੱਖ ਦੂਰ ਕਰੋ, ਤੁਸੀਂ ਸਮਰੱਥ ਪੁਰਸ਼ ਹੋ। ਕਹਿੰਦੇ ਲਾਲ ਜੀ, ਇਹਨਾਂ ਦਾ ਦੁੱਖ ਦੂਰ ਕਰਨ ਵਾਸਤੇ ਜਿਹੜਾ ਕੁਛ ਕਰਨਾ ਹੈ ਉਹ ਤੁਸੀਂ ਸੁਣੋ ਧਿਆਨ ਦੇ ਨਾਲ। ਤਿਲਕ ਜੰਜੂ ਦੀ ਰਾਖੀ ਨਹੀਂ ਹੋਣੀ ਬਿਨਾ ਦਿੱਤੇ ਸੀ ਸਲਾਲ ਜੀ। ਕੇਸ ਭਾਰੇ ਜ਼ੁਲਮ ਨੂੰ ਦੂਰ ਕਰਨ ਵਾਸਤੇ ਕਿਸੇ ਮਹਾਂਪੁਰਸ਼ ਨੂੰ ਆਪਣਾ ਬਲੀਦਾਨ ਦੇਣਾ ਪੈਣਾ ਅਤੇ ਇਹਨਾਂ ਨੂੰ ਮੈਂ ਇਹ ਗੱਲ ਕਹਿ ਦਿੱਤੀ ਹੈ ਕਿ ਕੋਈ ਪੂਰਨ ਮਹਾਂਪੁਰਖ ਸੀਸ ਦੇਵੇ। ਇਹ ਨੀਵੀਆਂ ਭਾਈ ਬੈਠੇ ਨੇ, ਉਸ ਵੇਲੇ ਕਹਿਣ ਲੱਗੇ ਮਹਾਰਾਜ, ਕਹਿੰਦੇ ਨੌਵੇਂ ਸਤਿਗੁਰ ਆਖਿਆ ਮੇਰੇ ਸੁੱਤ ਸੁਜਾਨ, ਠਲ ਸਕਦਾ ਹੈ ਦੇਸ਼ ਵਿੱਚ ਜ਼ੁਲਮਾਂ ਦਾ ਤੂਫਾਨ, ਜੇ ਕੋਈ ਅਣਖੀ ਸੂਰਮਾ ਯੋਧਾ ਕੋਈ ਮਹਾਨ ਡਟ ਖੜੋਵੇ ਸਾਹਮਣੇ ਆਪਣੀ ਛਾਤੀ ਤਾਂ, ਕੋਈ ਪਵਿੱਤਰ ਆਤਮਾ ਨਿਰਭੈ ਅਤੇ ਬਲਵਾਨ, ਤਿਆਗੇ ਮੋਹ ਸਰੀਰ ਦਾ ਕਰਕੇ ਸਸਤੀ ਜਾਨ। ਅਗਨੀ ਦੇ ਇਸ ਕੁੰਡ ਵਿੱਚ ਦੇ ਆਪਣਾ ਬਲੀਦਾਨ, ਲੇਖੇ ਧਰਮ ਅਸੂਲ ਦੇ ਅਰਪਣ ਕਰੇ ਪ੍ਰਾਨ। ਉਸ ਵੇਲੇ ਗੁਰੂ ਦਸ਼ਮੇਸ਼ ਪਿਤਾ ਜਦ ਸੁਣਦੀ ਸਾਰ ਕਹਿਣ ਲੱਗੇ, ਪਿਤਾ ਜੀ ਇਸ ਵੇਲੇ ਤੁਹਾਡੇ ਨਾਲੋਂ ਵੱਡਾ ਤਾਂ ਸੰਸਾਰ ਦੇ ਉੱਤੇ ਕੋਈ ਸੂਰਮਾ ਹੀ ਨਹੀਂ ਹੈ।
ਕੋਈ ਵੱਡਾ ਸੂਰਮਾ ਨਹੀਂ, ਕੋਈ ਪਵਿੱਤਰ ਆਤਮਾ ਨਹੀਂ, ਫਿਰ ਹੋਰ ਕਿਹਦੇ ਵੱਲ ਦੇਖਣਾ ਪਿਤਾ ਜੀ? ਤੁਸੀਂ ਉਹ ਬਲੀਦਾਨ ਦੇਵੋ, ਭਾਵੇਂ ਜੰਝੂ ਅਤੇ ਤਿਲਕ ਦੇ ਵਿੱਚ ਸਾਡਾ ਵਿਸ਼ਵਾਸ ਨਹੀਂ, ਪਰ ਪਿਤਾ ਜੀ ਧੱਕਾ ਹੋ ਰਿਹਾ ਧਰਮ ਦੇ ਉੱਤੇ, ਧੱਕਾ ਨਹੀਂ ਹੋਣ ਦੇਣਾ, ਤੁਸੀਂ ਆਪਣਾ ਬਲੀਦਾਨ ਦੇਵੋ। ਕਹਿਣ ਲੱਗੇ ਬੇਟਾ, ਆਹ ਵਿਖੜੇ ਹਾਲਾਤ ਸਾਡੇ ਬਲੀਦਾਨ ਦੇਣ ਦੇ ਨਾਲ ਗੁਰੂ ਘਰ ਨਾਲ ਸਿੱਧਾ ਵਿਰੋਧ ਬਾਦਸ਼ਾਹੀ ਦਾ ਪੈ ਜਾਏਗਾ। ਪਹਿਲਾਂ ਗੁਰੂ ਪੰਜਵੇਂ ਪਾਤਸ਼ਾਹ ਨੂੰ ਤੱਤੀਆਂ ਤਵੀਆਂ 'ਤੇ ਸ਼ਹੀਦ ਕਰ ਦਿੱਤਾ, ਫਿਰ ਗੁਰੂ ਅੱਠਵੇਂ ਪਾਤਸ਼ਾਹ ਨੂੰ ਜਾ ਕੇ ਛੋਟੀ ਉਮਰ ਦੇ ਉੱਤੇ ਆਪਣਾ ਸਰੀਰ ਛੱਡਣਾ ਪਿਆ ਆਪਣਾ ਪਰਨ ਪਾਲਣ ਵਾਸਤੇ, ਅਤੇ ਤੁਹਾਡੇ ਨਾਲ ਮੇਰੇ ਸਰੀਰ ਦੇਣ ਤੋਂ ਬਾਅਦ ਤੁਹਾਡੇ ਨਾਲ ਵੀ ਉਸੇ ਤਰ੍ਹਾਂ ਹੋਏਗੀ, ਤੁਹਾਨੂੰ ਬੁਲਾਉਣਗੇ, ਤੰਗ ਕਰਨਗੇ, ਸਿੱਧਾ ਵੈਰ ਪੈ ਜਾਏਗਾ। ਸੋ ਅਜੇ ਤੁਸੀਂ ਛੋਟੇ ਹੋ ਮਹਾਰਾਜ, ਇਹ ਦੇਖਣ ਵਾਸਤੇ ਵੀ ਕੀ ਕਹਿੰਦੇ ਨੇ ਇਹ, ਆਪ ਚੁੱਪ ਹੋ ਗਏ ਗੱਲ ਕਰ। ਉਸ ਵੇਲੇ ਦਸ਼ਮੇਸ਼ ਪਿਤਾ ਕਹਿਣ ਲੱਗੇ, ਪਿਤਾ ਜੀ ਜਦ ਮੇਰਾ ਕੋਈ ਵਸ ਨਹੀਂ ਸੀ ਚੱਲਦਾ, ਮੈਂ ਹੱਥ ਪੈਰ ਨਹੀਂ ਹਿਲਾ ਸਕਦਾ ਸੀ ਮਾਤਾ ਦੇ ਗਰਭ ਵਿੱਚ, ਮਾਤਾ ਕੇ ਗਰਭ ਮੈਂ ਪ੍ਰਿਤਪਾਲ ਕਰੇ ਸੋ ਕਿਉਂ ਮਨੋ ਵਿਸਾਰੀ, ਉੱਥੇ ਮੇਰੀ ਪ੍ਰਤਪਾਲਣਾ ਆਪ ਅਕਾਲ ਪੁਰਖ ਕਰਦਾ ਸੀ। ਫਿਰ ਮੇਰੇ ਵਾਸਤੇ ਦੁੱਧ ਬਣਾ ਦਿੱਤਾ ਜਦ ਮੈਂ ਕੁਛ ਖਾ ਨਹੀਂ ਸੀ ਸਕਦਾ, ਜਦ ਦੰਦ ਆ ਗਏ ਮੇਰੇ ਵਾਸਤੇ ਖੁਰਾਕ ਬਣਾ ਦਿੱਤੀ, ਮਾਤਾ ਪਿਤਾ ਦਾ ਹੱਥ ਦੇ ਦਿੱਤਾ। ਹੁਣ ਤਾਂ ਮੈਂ 9 ਸਾਲ ਦਾ ਹੋ ਗਿਆ, ਅਤੇ ਮੇਰੀ ਚਿੰਤਾ ਨਾ ਕਰੋ, ਮੇਰੀ ਚਿੰਤਾ ਜਿਹੜੀ ਹੈ ਮੂਲ ਕਰੋ ਗੁਰਦੇਵ ਨਾ, ਮਨ ਅੰਦਰ ਸੰਸਾ ਆਪੇ ਪੁਰਖ ਅਕਾਲ ਨੂੰ, ਹੈ ਮੇਰੀ ਚਿੰਤਾ, ਇੱਕੋ ਉਹਦਾ ਆਸਰਾ ਅਤੇ ਇੱਕੋ ਉਹਦਾ ਪਰਨਾ, ਰੱਛਾ ਮੇਰੀ ਕਰੂਗਾ ਉਹ ਸੱਚ ਸਾਹਿਬ ਸੱਚਾ। ਪਿਤਾ ਜੀ ਮੇਰੀ ਰੱਖਿਆ ਕਰਨ ਵਾਲਾ ਭਗਵਾਨ ਆਪ ਹੈ, ਰੋਗਨ ਅਤੇ ਅਰਸੋਗਨ ਅਤੇ ਜਲ ਜੋਗਨ ਅਤੇ ਬਹੁ ਭਾਂਤ ਬਚਾਵ ਹੈ, ਸ਼ਤਰੂ ਅਨੇਕ ਚਲਾਵਤ ਕਾਵ ਤਉ ਤਨ ਏਕ ਨਾ ਲਾਗਨ ਪਾਵੈ, ਰਾਖਤਾ ਆਪਣਾ ਕਰਦਾ ਕਰ ਪਾਪ ਸਮੂਹ ਨਾ ਪੇਟਣ ਪਾਵੈ, ਔਰ ਕੀ ਬਾਤ ਕਹਾਂ ਕਹਿ ਤੋ ਸਭ ਪੇਟ ਹੀ ਕਹਿ ਪਟ ਬੀਚ ਬਚਾਵ। ਮੇਰੀ ਰੱਖਿਆ ਉਹਨਾਂ ਨੇ ਕਰਨੀ ਹੈ, ਘੁੱਟ ਕੇ ਛਾਤੀ ਨਾਲ ਲਾ ਲਏ, ਮੱਥਾ ਚੁੰਮਿਆ, ਪਿਆਰ ਕੀਤਾ, ਨੇਤਰਾਂ 'ਚ ਨੇਤਰ ਪਾ ਕੇ ਚੱਕ ਕੇ ਦੇਖਿਆ ਕਿ ਦਿਲ ਦੀ ਗਹਿਰਾਈ ਤੋਂ ਇਹ ਆਵਾਜ਼ ਉੱਠੀ ਹੈ। ਉਸ ਵੇਲੇ ਮਹਾਰਾਜ ਕਹਿੰਦੇ ਪ੍ਰੇਮੀਓ, ਰੋਣਾ ਬੰਦ ਕਰੋ, ਖੁਸ਼ੀਆਂ ਦੇ ਘਰ ਵਿੱਚ ਆਓ। ਗੁਰੂ ਦਰਬਾਰ 'ਚੋਂ ਰੋਂਦਾ ਨਹੀਂ ਅੱਜ ਤੱਕ ਕੋਈ ਗਿਆ। ਮਹਾਰਾਜ ਦੇ ਪਾਸ ਇੱਕ ਪ੍ਰੇਮੀ ਆ ਗਿਆ ਕਲਕੱਤੇ ਤੋਂ, ਰਤਨ ਸਿੰਘ ਉਹਦਾ ਨਾਂ ਸੀ। ਦਰਾਏ ਉਤਰਿਆ ਮਹਾਰਾਜ ਦੇ ਚਰਨਾਂ 'ਚ ਆ ਗਿਆ ਰਾੜੇ ਸਾਹਿਬ। ਕਹਿੰਦੇ ਪ੍ਰੇਮੀਆਂ ਕਿਵੇਂ ਆਇਆ? ਕਹਿੰਦਾ ਮਹਾਰਾਜ ਮੈਂ ਮਰਨ ਆਇਆ, ਪ੍ਰਾਣ ਦੇਣ ਆਇਆ। ਕਹਿੰਦੇ ਗੁਰਮੁਖਾ, ਗੁਰੂ ਘਰ 'ਚ ਪ੍ਰਾਣ ਦੇਣ ਨਹੀਂ ਆਈਦਾ, ਪ੍ਰਾਣ ਲੈਣ ਆਈਦਾ। ਜ਼ਿੰਦਗੀ ਦੇਣ ਨਹੀਂ ਆਈ ਦੀ, ਜ਼ਿੰਦਗੀ ਲੈਣ ਆਈਦਾ। ਤਕਲੀਫ ਕੀ ਹੈ? ਕਹਿੰਦਾ ਮੈਨੂੰ TB 3rd stage ਦੀ ਹੋ ਗਈ। ਕਹਿੰਦੇ ਫੇਰ ਕੀ ਹੋ ਗਿਆ? ਬਰਤਨ ਮਾਂਜ ਮੂੰਹ ਬੰਨ ਕੇ, ਮੂਲ ਮੰਤਰ ਦਾ ਕਰ ਪਾਠ, ਤੈਨੂੰ ਜੀਵਨ ਮਿਲੇਗਾ। ਥੋੜ੍ਹੇ ਦਿਨਾਂ ਦੇ ਵਿੱਚ ਠੀਕ ਹੋ ਗਿਆ, ਐਕਸਰੇ ਕਰਾਈ, ਡਾਕਟਰ ਕਹਿੰਦੇ ਤੈਨੂੰ ਤਾਂ TB ਕਦੇ ਹੋਈ ਓ ਨਹੀਂ ਹੈ। ਸੋ ਗੁਰੂ ਘਰ ਤੋਂ ਰੋਂਦਾ ਨਹੀਂ ਜਾਂਦਾ, ਗੁਰੂ ਘਰ 'ਚ ਰੋਂਦਾ ਜਿਹੜਾ ਆਉਂਦਾ ਹੱਸਦਾ ਮੁੜਦਾ, ਉਜੜਿਆ ਹੋਇਆ ਆਉਂਦਾ, ਵੱਸ ਕੇ ਜਾਂਦਾ ਇੱਥੇ। ਕਹਿੰਦੇ ਰੋਣਾ ਬੰਦ ਕਰੋ, ਖੁਸ਼ੀ 'ਚ ਆਓ, ਤੁਸੀਂ ਹੋ ਜਾਓ ਹੁਣ ਤੁਹਾਡੇ ਧਰਮ ਦੀ ਰੱਖਿਆ। ਜਾਓ ਜਾ ਕੇ ਕਰਜਦਾਸ਼ਤ ਲਿਖੋ, ਜਿੰਨੇ ਤੁਸੀਂ ਨੁਮਾਇੰਦੇ ਆਏ ਹੋ ਭਾਰਤ ਵਰਸ਼ ਦੇ, ਉਹਦੇ 'ਤੇ ਦਸਤਖਤ ਕਰੋ ਸਾਰੇ। ਇਹਦੇ 'ਤੇ ਲਿਖ ਦਿਉ ਵੀ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਗੁਰੂ ਨੇ, ਬਾਦਸ਼ਾਹ ਸਲਾਮਤ, ਇਕੱਲੇ ਇਕੱਲੇ ਬੰਦੇ ਦੇ ਪਿੱਛੇ ਨਾ ਫਿਰ, ਇਕੱਲੇ ਇਕੱਲੇ ਨੂੰ ਨਾ ਉਜਾੜ, ਇਕੱਲੇ ਇਕੱਲੇ ਨੂੰ ਨਾ ਮਾਰ। ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸਲਾਮ 'ਚ ਲੈ ਲੈ, ਉਹ ਆ ਗਏ, ਅਸੀਂ ਸਾਰੇ ਆਪੇ ਹੀ ਆ ਜਾਵਾਂਗੇ। ਕਿੱਡਾ ਸੁਖਾਲਾ ਤਰੀਕਾ ਤੁਹਾਨੂੰ ਦੱਸਦੇ ਹਾਂ। ਜਾ ਕੇ ਅਰਜਦਾਸ ਦੇ ਤੀ, ਰੰਗਜੇਬ ਦੇ ਪਾਸ ਪਹੁੰਚ ਜਾਂਦੀ ਹੈ, ਹੁਕਮ ਹੋ ਗਿਆ ਕਿ ਕਤਲ ਬੰਦ ਕਰ ਦਿਉ। ਇੱਕ ਨੂੰ ਬਣਾਉਂਦੇ ਹਾਂ, ਜੇ ਉਹ ਬਣ ਗਿਆ ਫਿਰ ਆਪਾਂ ਨੂੰ ਮਾਰਨ ਦੀ ਕੀ ਲੋੜ ਹੈ? ਆਪਣੇ ਆਪ ਇਹ ਬਣੇ ਬਣਾਏ ਹੀ ਆ ਜਾਣਗੇ ਸਾਰੇ। ਮੰਦਰ ਬਣਾ ਢਾਹੋ, ਇਹਨਾਂ ਨੇ ਆਪੇ ਹੀ ਮਸਜਿਦਾਂ ਇਹਨਾਂ ਨੂੰ ਬਣਾ ਲੈਣਾ। ਹਿੰਦੁਸਤਾਨ ਵਿੱਚ ਸੁੱਖ ਦਾ ਸਾਹ ਆ ਗਿਆ, ਰਿਲੈਕਸ਼ਨ ਹੋ ਗਈ, ਰਿਲੈਕਸ ਹੋ ਗਿਆ ਹਿੰਦੁਸਤਾਨ, ਬਈ ਹੁਣ ਸਾਡਾ ਇਲਾਜ ਹੋ ਜੂਗਾ। ਵੀ ਗੁਰੂ ਮਹਾਰਾਜ ਸਮਰੱਥ ਨੇ, ਇਹਨਾਂ ਨੇ ਤਾਂ ਇੱਕ ਦ੍ਰਿਸ਼ਟੀ ਕਰਕੇ ਹੀ ਸਾਰੀ ਫੌਜ ਨੂੰ ਗਰਭ ਕਰ ਦੇਣਾ, ਇਹਨਾਂ ਦੇ ਸਾਹਮਣੇ ਕੌਣ? ਲੇਕਿਨ ਗੁਰੂ ਸਾਹਿਬ ਦਾ
ਇਹ ਨਹੀਂ ਸੀ ਮਤਲਬ, ਉਹਨਾਂ ਦਾ ਬਲੀਦਾਨ ਦਾ ਸੀ ਵੀ ਇਹਦੀ ਸੁੱਤੀ ਹੋਈ ਆਤਮਾ ਜਗਾਈਏ, ਜੇ ਨਾ ਜਾਗੀ ਫਿਰ ਸ਼ਾਸਤਰ ਤਿਆਰ ਹੈ ਗੁਰੂ ਦਸਵੇਂ ਪਾਤਸ਼ਾਹ ਦੇ ਰੂਪ 'ਚ, ਉੱਥੇ ਕਿਹੜਾ ਹੋਰ ਗੁਰੂ ਨੇ ਆਉਣਾ ਸੀ, ਉਹਨਾਂ ਨੇ ਫਿਰ ਆਉਣਾ ਸੀ। ਸੋ ਇਸ ਤਰ੍ਹਾਂ ਜਾ ਕੇ ਦੇ ਤੀ, ਗੁਰੂ ਮਹਾਰਾਜ ਨੂੰ ਹੁਕਮ ਆ ਜਾਂਦਾ ਹੈ, ਇਹਦੀ ਇਹ ਆ ਜਾਂਦੇ ਨੇ, ਨਾਲ ਬਹੁਤ ਸਾਰੇ ਸਵਾਰ ਆ ਜਾਂਦੇ ਨੇ, ਅਨੰਦਪੁਰ ਸਾਹਿਬ ਪਹੁੰਚਦੇ ਨੇ, ਦਰਸ਼ਨ ਕਰਦੇ ਨੇ, ਦਰਸ਼ਨਾਂ ਦੀ ਕਸ਼ਿਸ਼ ਦੇ ਨਾਲ ਜੋ ਗੱਲ ਕਹਿਣੀ ਸੀ ਕਹਿ ਨਾ ਸਕੇ। ਭਾਈ ਮਤੀ ਦਾਸ, ਭਾਈ ਸਤੀ ਦਾਸ, ਬੜੀ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕਰੀ, ਉਹ ਕਹਿੰਦੇ ਦੇਖੋ ਅਸੀਂ ਆਏ ਤਾਂ ਹਾਂ ਗੁਰੂ ਮਹਾਰਾਜ ਨੂੰ ਗ੍ਰਿਫਤਾਰ ਕਰਨ ਵਾਸਤੇ, ਸਾਡਾ ਜੀ ਨਹੀਂ ਕਰਦਾ ਵੀ ਅਸੀਂ ਗ੍ਰਿਫਤਾਰ ਕਰੀਏ ਐਡੀ ਬੜੀ ਹਸਤੀ ਨੂੰ, ਅਸੀਂ ਸਲਾਮ ਕਰਦੇ ਹਾਂ ਸਾਡਾ ਸਿਰ ਝੁਕਦਾ, ਪਰ ਦੂਜੇ ਪਾਸੇ ਸਾਡੀ ਨੌਕਰੀ ਦਾ ਸਵਾਲ ਹੈ। ਮਹਾਰਾਜ ਜੀ ਦੇ ਪੇਸ਼ ਕਰਦੇ, ਕਹਿੰਦੇ ਪ੍ਰੇਮੀਓ ਅਸੀਂ ਤਾਂ ਆਪੇ ਆਉਣ ਵਾਲੇ ਹਾਂ, ਤੁਸੀਂ ਫਿਕਰ ਨਾ ਕਰੋ, ਅਸੀਂ ਆ ਜਾਵਾਂਗੇ, ਸਮਾਂ ਸਾਡਾ ਆ ਰਿਹਾ, ਇਹੀ ਕੰਮ ਅਸੀਂ ਕਰਨਾ, ਜਾਓ ਔਰੰਗਜ਼ੇਬ ਨੂੰ ਕਹਿ ਦਿਓ ਵੀ ਆ ਰਹੇ ਨੇ। ਉਸ ਵੇਲੇ ਗੁਰੂ ਮਹਾਰਾਜ ਨੇ ਇਹਦੀਏ ਭੇਜ ਦਿੱਤੇ। ਉਸ ਵੇਲੇ ਮਾਤਾਵਾਂ ਦੇ ਪਾਸ ਜਾਂਦੇ ਨੇ, ਮਾਤਾ ਨਾਨਕੀ ਜੀ ਨੂੰ ਜਦ ਪਤਾ ਲੱਗਦਾ ਹੈ ਵੀ ਮੇਰੇ ਪੁੱਤਰ ਦੇ ਜਿਵੇਂ ਐਡਾ ਔਖਾ ਪਾਲਟਾ ਗਿਆ, ਔਰੰਗਜ਼ੇਬ ਨੇ ਤਾਂ ਮਾਫ ਨਹੀਂ ਕਰਨਾ, ਉਹ ਤਾਂ ਜਿਵੇਂ ਗੁਰੂ ਪੰਜਵੇਂ ਪਾਤਸ਼ਾਹ ਨੂੰ ਜਿਹੜੇ ਇਹਨਾਂ ਦੇ ਸੁਸਰ ਲੱਗਦੇ ਸੀ, ਪਿਤਾ ਲੱਗਦੇ ਸੀ, ਬਈ ਉਹਨਾਂ ਦਾ ਅਸੀਂ ਦੇਖਿਆ ਵੀ ਕਿਸ ਤਰ੍ਹਾਂ ਨਾਲ ਤਤੀਆਂ ਤਵੀਆਂ 'ਤੇ ਬੁਲਾ ਕੇ ਟੋਰਚਰ ਕੀਤਾ ਗਿਆ, ਅਤੇ ਮੇਰੇ ਪੁੱਤਰ ਦਾ ਵੀ ਇਹ ਹਾਲ ਹੋਏਗਾ। ਮਨ ਵਿੱਚ ਕੁਛ ਥੋੜ੍ਹਾ ਬਰਾਗ ਆ ਗਿਆ। ਮਾਤਾ ਗੁਜਰੀ ਨੂੰ, ਜਦ ਮਾਤਾ ਗੁਜਰੀ ਜੀ ਨੂੰ ਪਤਾ ਲੱਗਦਾ ਹੈ ਵੀ ਮੇਰਾ ਸਾਥ ਹੁਣ ਅਲੈਦਾ ਹੋ ਜਾਏਗਾ, ਛੋਟਾ ਬੱਚਾ ਹੈ, ਇੱਕ ਮੁਗਲ ਸਲਤਨਤ ਦੇ ਨਾਲ ਟੱਕਰ ਲੈ ਰਹੇ ਹਾਂ, ਕੁਛ ਖਦਸ਼ਾ ਆਇਆ, ਸੰਸਾ ਵਿਆਪਿਆ। ਮਹਾਰਾਜ ਨੇ ਕਿਹਾ ਤੁਸੀਂ ਫਿਕਰ ਨਾ ਕਰੋ, ਇਹ ਗੁਰੂ ਨਾਨਕ ਦੀ ਗੱਦੀ ਹੈ, ਸਾਡਾ ਫਰਜ਼ ਬਣਦਾ ਜਿੱਥੇ ਸੰਸਾਰ ਦੇ ਮਨਾਂ 'ਚੋਂ ਹਨੇਰਾ ਕੱਢਦੇ ਆ ਉੱਥੇ ਇਹਨਾਂ ਦੇ ਦੁੱਖਾਂ ਦਾ ਵੀ ਇਲਾਜ ਕਰੀਏ। ਫਿਰ ਆਤਮਾ ਤਾਂ ਮਰਦੀ ਨਹੀਂ, ਆਤਮਾ ਤਾਂ ਸਦਾ ਅਮਰ ਹੈ, ਕਦੇ ਕਿਤੇ ਜਾਂਦੀ ਨਹੀਂ, ਸਰੀਰ ਕਿਸੇ ਦਾ ਕਦੇ ਰਿਹਾ ਨਹੀਂ। ਉਸ ਵੇਲੇ ਬ੍ਰਹਮ ਗਿਆਨ ਦੀ ਦਾਤ ਦਿੱਤੀ ਮਾਤਾ ਜੀ ਨੂੰ, ਬ੍ਰਹਮ ਗਿਆਨ ਦੇ ਵਿੱਚ ਪਰਪੱਕ ਕਰ ਦਿੱਤੇ। ਉਹਦੇ ਬਾਅਦ ਬੇਅੰਤ ਸੰਗਤਾਂ ਨੇ ਸੁਣਿਆ, ਸੁਣ ਕੇ ਇਕੱਠ ਹੋ ਗਿਆ, ਇਕੱਠ ਹੋ ਕੇ ਸਾਰੇ ਬੇਨਤੀ ਕਰਦੇ ਨੇ, ਪਾਤਸ਼ਾਹ ਤੁਸੀਂ ਸਮਰੱਥ ਪੁਰਸ਼ ਹੋ, ਕੋਈ ਭਾਣਾ ਐਸਾ ਵਰਤਾ ਦਿਓ ਕਿ ਬਲੀਦਾਨ ਨਾ ਦੇਣਾ ਪਵੇ, ਆਪ ਸਮਰੱਥ ਹੋ, ਇੱਕ ਨਿਗਾਹ ਕਰ ਦੇਵੋ ਸਾਰਾ ਠੀਕ ਹੋ ਜਾਏਗਾ। ਕਹਿੰਦੇ ਨਹੀਂ ਪ੍ਰੇਮੀ, ਅਸੀਂ ਇਹ ਠੀਕਰਾ ਔਰੰਗਜ਼ੇਬ ਦੇ ਸਿਰ ਭੰਨਣਾ, ਕਿਉਂਕਿ ਜਦੋਂ ਰਾਜ ਦਿੱਤਾ ਸੀ ਨਾਲ ਕਿਹਾ ਸੀ ਵੀ ਸੱਤ ਬਾਦਸ਼ਾਹੀਆਂ ਸੱਤ ਸੀਸ ਦੇਵਾਂਗੇ। ਸੋ ਇਸ ਕਰਕੇ ਅਸੀਂ ਉਹ ਪਰਨ ਪੂਰਾ ਕਰਨਾ, ਬਚਨ ਪੂਰਾ ਕਰਨਾ, ਤੁਸੀਂ ਫਿਕਰ ਨਾ ਕਰੋ। ਹਰ ਤਰ੍ਹਾਂ ਦੇ ਨਾਲ ਗੋਬਿੰਦ ਰਾਏ ਆਪ ਦੀ ਸਹਾਇਤਾ ਕਰਨਗੇ, ਬੜੇ ਵੱਡੇ ਵੱਡੇ ਇਹਨਾਂ ਨੇ ਕੰਮ ਕਰਨੇ ਆ, ਤੁਸੀਂ ਇਹਨਾਂ 'ਤੇ ਭਰੋਸਾ ਰੱਖਿਓ, ਬੱਚੇ ਨਾ ਜਾਣਿਓ, ਇਹ ਤੁਰ ਦਰਗਾਹ ਤੋਂ ਅਕਾਲ ਪੁਰਖ ਤੋਂ ਭੇਜੇ ਗਏ ਨੇ ਇਸੇ ਕੰਮ ਨੂੰ ਕਰਨ ਵਾਸਤੇ, ਮੈਂ ਤਾਂ ਮੁੱਢ ਕਰ ਰੱਖਣਾ, ਮੈਂ ਲੈਣਾ ਨੇ ਉੱਪਰ ਉਸਾਰਨਾ, ਫਿਕਰ ਨਾ ਕਰੋ। ਉਸ ਵੇਲੇ ਸਾਰੀਆਂ ਸੰਗਤਾਂ ਨੂੰ ਬਿਰਹੋਂ ਦੇ ਵਿੱਚ ਤੱਕ ਕੇ ਆਪ ਵਿਦਾ ਹੁੰਦੇ ਨੇ, 10 ਵਾਰ ਨਾਲ ਲੈ ਲਏ, ਪਰ ਸੰਗਤ ਪਿੱਛੇ ਪਿੱਛੇ ਜਾ ਰਹੀ ਹੈ, ਦੌੜ ਦੌੜ ਕੇ ਨਾਲ ਰਲ ਰਹੇ ਨੇ ਵੀ ਗੁਰੂ ਮਹਾਰਾਜ ਦੇ ਜਿੱਥੇ ਤੱਕ ਦਰਸ਼ਨ ਹੋ ਸਕਣ ਕਰਦੇ ਹੀ ਜਾਈਏ। ਉਸ ਵੇਲੇ ਗੁਰੂ ਮਹਾਰਾਜ ਨੇ ਸਾਰਿਆਂ ਨੂੰ ਰੋਕਤਾ ਵੀ ਇੱਥੋਂ ਗਾਹ ਨਹੀਂ ਆਉਣਾ ਭਾਈ, ਇੱਥੋਂ ਹੁਣ ਸਾਡਾ ਵਚਨ ਮੰਨੋ। ਉਸ ਵੇਲੇ ਵਿਰਾਗੀਆਂ ਦੇ ਮਨਾਂ 'ਚ ਐਸੀ ਹੋਬ ਉੱਠੀ ਕਿ ਇਸ ਤਰ੍ਹਾਂ ਦੀ ਆਵਾਜ਼ ਆਈ, ਪੜ੍ਹੋ ਸਾਰੇ, ਕਦੇ ਹੋਣਗੇ ਸਬਾਬਾਂ ਨਾਲ ਮੇਲੇ, ਨਦੀਆਂ ਦੇ ਬਹਿਣ ਵਿਛੜੇ, ਆਹ
ਜਲ ਨੇਤਰ ਨੇ ਬਿਰਮ ਦੀ ਚਾਲ ਨਹੀਂ ਚੱਲ ਸਕਦੇ। ਗੁਰੂ ਮਹਾਰਾਜ ਜਾ ਰਹੇ ਨੇ, ਟਿੱਕ ਲਾਈ ਦੇਖ ਰਹੇ ਕਿ ਸੰਗਤਾਂ ਤੋਂ ਵਿਛੜਨਾ ਕਿਹੜਾ ਸੁਖਾਲਾ ਹੁੰਦਾ ਹੈ। ਸਾਧ ਸਿੰਘ ਜੀ ਬਹੁਤ ਔਖਾ ਹੁੰਦਾ। ਸੋ ਇਸ ਤਰ੍ਹਾਂ ਆਪ ਸਾਥੀਆਂ ਸਮੇਤ ਜਾ ਰਹੇ ਨੇ। ਪਹਿਲਾਂ ਆ ਕੇ ਭਰਤਗੜ੍ਹ ਆਪ ਰਾਤ ਕੱਟਦੇ ਨੇ, ਉਦੋਂ ਬਾਅਦ ਰੋਪੜ ਜਾਂਦੇ ਨੇ, ਫਿਰ ਮੁਕਾਰਾਂਪੁਰ, ਕਬੂਲਪੁਰ, ਨਨਹੇੜੀ, ਸੈਫਾਬਾਦ, ਸੈਫ ਅਲੀ ਦੇ ਪਾਸ, ਪਟਿਆਲੇ ਦੇ ਕੋਲ। ਉਸ ਵੇਲੇ ਪਟਿਆਲਾ ਨਹੀਂ ਸੀ ਹੁੰਦਾ, ਇਹ ਤਾਂ ਮਹਾਰਾਜ ਪਟਿਆਲੇ ਨੇ ਪੱਟੀ ਆਲਾ ਕਹਿੰਦੇ ਸੀ, ਆਲਾ ਦੀ ਆਲੇ ਦੀ ਪੱਤੀ ਪਟਿਆਲਾ ਬਣ ਗਿਆ। ਉਹ ਸਾਹ 'ਤੇ ਚਲੇ ਜਾਂਦੇ ਨੇ, ਉਹਦੇ ਬੜੀ ਵੱਡੀ ਹਵੇਲੀ ਬਣਾਈ ਹੋਈ ਸੀ, ਔਰੰਗਜ਼ੇਬ ਦਾ ਰਿਸ਼ਤੇਦਾਰ ਸੀ। ਉਹ ਕਹਿਣ ਲੱਗਿਆ, ਮਹਾਰਾਜ ਆਪ ਅੱਗੇ ਨਾ ਜਾਓ, ਕਿਉਂਕਿ ਮੈਂ ਜਾਣਦਾ ਮੇਰਾ ਰਿਸ਼ਤੇਦਾਰ ਹੈ, ਬੜਾ ਕਰੂਰ ਸਵਾਦ ਹੈ, ਆਪ ਨੂੰ ਸ਼ਹੀਦ ਕਰ। ਮਹਾਰਾਜ ਕਹਿੰਦੇ, ਸ਼ਹੀਦ ਕਿਹੜੀ ਚੀਜ਼ ਨੂੰ ਕਰ ਦੂਗਾ, ਇਹ ਤਨ ਨੇ ਤਾਂ ਜਾਣਾ ਹੀ ਜਾਣਾ। ਸਾਧੋ ਇਹ ਤਨ ਮਿਥਿਆ ਜਾਣੋ, ਇਹ ਪਿੱਤਰ ਜੋ ਰਾਮ ਵਸਦਾ ਹੈ, ਸੱਚੋ ਤਾਂ ਇਹ ਪਛਾਣੋ। ਇਹਨੂੰ ਕੋਈ ਤਲਵਾਰ ਕੱਟ ਨਹੀਂ ਸਕਦੀ, ਕੋਈ ਪਾਣੀ ਡੋਬ ਨਹੀਂ ਸਕਦਾ, ਅੱਗ ਇਸ ਨੂੰ ਜਾਲ ਨਹੀਂ ਸਕਦੀ, ਆਤਮਾ ਸਦਾ ਅਮਰ ਹੈ। ਬਾਕੀ ਆ ਸਰੀਰ ਦਾ ਕੱਪੜਾ ਹੈ, ਇਹਦਾ ਛੱਡਣਾ ਹੀ ਪੈਂਦਾ, ਕਿਉਂਕਿ ਸੰਸਾਰ ਦੇ ਉੱਤੇ ਕੋਈ ਰਿਹਾ ਨਹੀਂ ਅੱਜ ਤੱਕ। ਇਹ ਸੰਸਾਰ ਜਾਣ ਵਾਲਾ ਥਾਂ ਹੈ, ਮ੍ਰਿਤ ਮੰਡਲ ਜਗ ਸਾਜਿਆ, ਇਹਦਾ ਨਾਂ ਹੀ ਮ੍ਰਿਤੂ ਦਾ ਮੰਡਲ ਹੈ। ਇੱਥੇ ਆਦਮੀ ਆਉਂਦਾ ਹੀ ਜਾਣ ਵਾਸਤੇ ਹੈ, ਟਿਕਣ ਵਾਸਤੇ ਨਹੀਂ ਆਉਂਦਾ। ਥੋੜ੍ਹੀ ਦੇਰ ਆਉਣਾ ਹੈ, ਆ ਕੇ ਕਿਸੇ ਥਾਂ ਦੇ ਉੱਤੇ ਟਿਕਣ ਦਾ ਯਤਨ ਕਰਨਾ, ਕਿਉਂਕਿ ਨਾਂ ਮ੍ਰਿਤ ਮੰਡਲ ਹੋ ਗਿਆ ਇਸਦਾ, ਮੌਤ ਦਾ ਮੰਡਲ, ਡੈਥ ਪਲੈਨਟ ਹੈ ਇਹਦਾ ਨਾਂ। ਇੱਥੇ ਤਾਂ ਰਹਿਣਾ ਹੀ ਨਹੀਂ, ਰਹਿਣਾ ਪਾਵੇ ਸੁਰ ਨਾਲ ਦੇਵਾ। ਇੱਥੋਂ ਤਾਂ ਸਾਰੇ ਤੁਰਦੇ ਹੀ ਜਾਂਦੇ ਨੇ। ਸੋ ਸਾਹਿਬ ਅਲੀ ਜੀ ਨੂੰ ਸਮਝਾਇਆ, ਇਹਨੇ ਨੂੰ ਫਿਰ ਪਤਾ ਲੱਗਿਆ ਵੀ ਗੁਰੂ ਸਾਹਿਬ ਇੱਥੇ ਨੇ, ਤਾਂ ਸਵਾਰ ਆਉਂਦੇ ਨੇ, ਆਫਿਸਰ ਆਉਂਦਾ ਕੋਈ ਫੌਜ ਦਾ, ਇਹਨਾਂ ਨੂੰ ਖਬਰ ਲੱਗਦੀ ਹੈ ਤਾਂ ਇਹ ਮੁਹੰਮਦ ਬਖਸ਼ ਸਮਾਣੇ ਦੀ ਗੜੀ ਵਾਲੇ ਨੇ, ਉਸ ਥਾਂ ਦੇ ਉੱਤੇ ਗੁਰੂ ਮਹਾਰਾਜ ਨੂੰ ਭੇਜ ਦਿੰਦੇ ਨੇ ਵੀ ਮਹਾਰਾਜ ਇੱਥੇ ਹੁਣ ਮੈਨੂੰ ਪਤਾ ਲੱਗਿਆ ਉਹਨਾਂ ਨੇ ਆਉਣਾ, ਅਤੇ ਆਪ ਸਮਾਣੇ ਆਪ ਦਾ ਪਰਮ ਸੇਵਕ ਹੈ ਮੁਹੰਮਦ ਬਖਸ਼, ਬ੍ਰਹਮ ਗਿਆਨ ਦੀ ਗੱਲ ਸਮਝਦਾ। ਮਹਾਰਾਜ ਨੇ ਸੈਫ ਅਲੀ 'ਤੇ ਕਿਰਪਾ ਕੀਤੀ, ਬ੍ਰਹਮ ਗਿਆਨ ਦੀ ਦਾਤ ਦਿੱਤੀ, ਆਪ ਅੱਗੇ ਚਲੇ ਗਏ। ਉਹ ਸਮਾਣੇ ਜਦ ਜਾਂਦੇ ਨੇ ਪਤਾ ਕਰਕੇ ਉੱਥੇ ਪਹੁੰਚਦੇ ਨੇ, ਅਤੇ ਗੁਰੂ ਮਹਾਰਾਜ ਨੂੰ ਕਹਿਣ ਲੱਗਿਆ ਵੀ ਸੱਚੇ ਪਾਤਸ਼ਾਹ ਆਪ ਕਿਰਪਾ ਕਰੋ, ਅੰਦਰ ਚਲੋ। ਮਹਾਰਾਜ ਕਹਿਣ ਲੱਗੇ, ਅੰਦਰ ਜਾਣ ਦੀ ਕੀ ਲੋੜ ਹੈ? ਕਹਿੰਦੇ, ਸੱਚੇ ਪਾਤਸ਼ਾਹ ਆਪ ਦਾ ਜੋ ਸਰੀਰ ਹੈ ਉਹ ਇੰਨਾ ਸਸਤਾ ਨਹੀਂ, ਇਹਦਾ ਸੰਸਾਰ ਨੂੰ ਬੇਅੰਤ ਫਾਇਦਾ। ਆਪ ਭਾਵੇਂ ਬ੍ਰਹਮ ਦੇ ਵਿੱਚ ਲੀਨ ਰਹਿੰਦੇ ਹੋ ਹਰ ਵਕਤ, ਆਪ ਨੂੰ ਕੋਈ ਪਰਵਾਹ ਨਹੀਂ ਹੈ, ਨਾ ਸੁੱਖ ਦੀ, ਨਾ ਦੁੱਖ ਦੀ, ਨਾ ਹਾਣ ਦੀ, ਨਾ ਲਾਭ ਦੀ, ਕਿਉਂਕਿ ਮਹਾਰਾਜ ਨੇ ਜੀਵਨ ਪੁਰਸ਼ਾਂ ਦੇ ਲੱਛਣ ਦੱਸੇ ਸੀ, ਪੁੱਛਿਆ ਸੀ ਇਹਨੇ ਵੀ ਜੀਵਨ ਮੁਕਤ ਪੁਰਸ਼ਾਂ ਦੇ ਲੱਛਣ ਕੀ ਹੁੰਦੇ ਨੇ। ਮਹਾਰਾਜ ਜਿਹਨੂੰ ਸਟੇਬਲ ਵਿਜ਼ਡਮ ਕਹਿੰਦੇ ਨੇ, ਉਹਦੇ ਲੱਛਣ ਕੀ ਹੋਇਆ ਕਰਦੇ ਨੇ? ਅਸਥਿਰ ਬੁੱਧੀ ਵਾਲੇ ਆਉਂਦੇ। ਮਹਾਰਾਜ ਕਹਿੰਦੇ, ਉਹਨਾਂ ਦੇ ਲੱਛਣ ਸੁਖਨੀ ਸਾਹਿਬ ਵਿੱਚ ਵੀ ਹੈ, ਲੇਕਿਨ ਸੁਖਾਲੇ ਤੁਹਾਨੂੰ ਦੱਸਦੇ ਹਾਂ, ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੈ, ਸੁੱਖ ਸੁਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ, ਨਏ ਨਿੰਦਿਆ ਨਏ ਉਸਤਤ ਜਾ ਕੇ, ਲੋਭ ਮੋਹ ਅਵਮਾਨਾ, ਹਰ ਇੱਕ ਸੋਗ 'ਤੇ ਰਹੇ ਨਿਆਰੋ, ਨਾਏ ਮਾਨ ਪਮਾਨਾ, ਆਸਾ ਮਨਸਾ ਸਗਲ ਤਿਆਗੈ, ਜਗ 'ਤੇ ਰਹੇ ਨਿਰਾਸਾ, ਕਾਮ ਕ੍ਰੋਧ ਜੇ ਪਰਸੇ ਨਾਹੇ, ਤੇ ਘੱਟ ਬਰਮ ਨਿਵਾਸਾ, ਗੁਰ ਕਿਰਪਾ ਜੇ ਨਰਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਪਯੋ ਗੋਬਿੰਦ ਜਿਉਂ ਜਿਉਂ ਪਾਣੀ ਸੰਗ ਪਾਣੀ। ਪ੍ਰਭ ਕੀ ਆਗਿਆ ਆਤਮ ਹਤਾਵੈ, ਜੀਵਨ ਮੁਕਤ ਸੋਗ ਖਾਵੈ, ਤੈਸਾ ਹਰਖ ਤੈਸਾ ਉਹ ਸੋਗ, ਸਦਾ ਆਨੰਦ ਤੈ ਨਾਏ ਬਿਓ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਵੇਖਾਟੀ, ਤੈਸਾ ਮਾਨ ਤੈਸਾ ਅਵਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ ਨਾਨਕ,
ਉਹ ਪੁਰਖ ਕਹੀਆ ਜੀਵਨ ਮੁਕਤ, ਨਿਸ਼ਾ ਹੋ ਗਈ ਉਸਦੀ। ਮਹਾਰਾਜ ਕਿਰਪਾ ਕਰੋ, ਅਰਦਾਸ ਮੰਨੋ। ਮਹਾਰਾਜ ਨੂੰ ਅੰਦਰ ਲੈ ਗਿਆ ਗੜੀ ਦੇ, ਇੱਥੇ ਆ ਕੇ ਪੁੱਛਿਆ ਤਾਂ ਵਾਪਸ ਮੋੜ ਦਿੱਤੇ। ਲੇਕਿਨ ਫਿਰ ਕਿਸੇ ਨੇ ਖਬਰ ਕਰਤੀ ਵੀ ਗੁਰੂ ਮਹਾਰਾਜ ਤਾਂ ਉੱਥੇ ਹੀ ਨੇ, ਉੱਥੇ ਦੁਬਾਰਾ ਫਿਰ ਆਉਂਦੇ ਨੇ। ਮਹਾਰਾਜ ਕਹਿੰਦੇ ਅਸੀਂ ਤਾਂ ਜਾਣਾ ਹੀ ਹੈ ਭਾਈ, ਤੂੰ ਇੰਨਾ ਕਿਉਂ ਕੰਮ ਕਰਦਾ? ਨਾ ਸੱਚੇ ਪਾਤਸ਼ਾਹ, ਮੈਂ ਇਹ ਗੱਲ ਆਪਣੇ ਜਿਉਂਦੇ ਜਿਉਂਦੇ ਨਹੀਂ ਹੋਣ ਦੇਣੀ, ਮੇਰਾ ਸਰੀਰ ਚਲਿਆ ਜਾਵੇ, ਉਦੋਂ ਬਾਅਦ ਤੁਹਾਨੂੰ ਗ੍ਰਿਫਤਾਰ ਕਰ ਲੈਣ, ਮੇਰੇ ਅੱਖਾਂ ਦੇ ਸਾਹਮਣੇ ਨਾ ਕਰਨ। ਉਸ ਵੇਲੇ ਡੱਬੜਾ ਡਾਂਟ ਕੇ ਕਿਹਾ, ਕਹਿੰਦੇ ਤੁਸੀਂ ਵਿਸ਼ਵਾਸ ਨਹੀਂ ਕਰਦੇ, ਮੈਂ ਗੁਰੂ ਤੇਗ ਬਹਾਦਰ ਸਾਹਿਬ 'ਤੇ ਕੀ ਲੈਣਾ? ਜੇ ਗ੍ਰਿਫਤਾਰ ਹੋਵੇ ਮੈਨੂੰ ਤਾਂ ਬੜੀ ਖੁਸ਼ੀ ਹੈ, ਤੁਸੀਂ ਕਿਉਂ ਨਹੀਂ ਜਾਂਦੇ? ਇਸ ਤਰ੍ਹਾਂ ਕਰਕੇ ਮੋੜ 'ਤੇ, ਅਤੇ ਉਹਦੇ ਬਾਅਦ ਗੁਰੂ ਮਹਾਰਾਜ ਹੌਲੀ ਹੌਲੀ ਚੱਲਦੇ ਚੱਲਦੇ, ਬੇਅੰਤ ਸੰਗਤਾਂ ਉਡੀਕ ਰਹੀਆਂ ਸੀ ਮਹਾਰਾਜ, ਹਰ ਥਾਂ 'ਤੇ ਜਾਂਦੇ ਨੇ, ਜਿੱਥੋਂ ਅਰਦਾਸਾਂ ਆਉਂਦੀਆਂ ਉੱਥੇ ਹੀ ਪਹੁੰਚਦੇ ਨੇ। ਅਤੇ ਚੱਲਦੇ ਚੱਲਦੇ ਇੱਕ ਸਾਧੂ ਬੜੀ ਦੇਰ ਦਾ ਤਪ ਕਰ ਰਿਹਾ ਸੀ, ਅਤੇ ਪਿੰਡ ਕਨੌਲ ਸੀ ਉਹ, ਨਾਰਨੌਲ ਵੱਲ ਝੱਜਰ ਵੱਲ, ਉੱਥੇ ਪਹੁੰਚ ਜਾਂਦੇ ਨੇ। ਜਦ ਉਹਨੂੰ ਪਤਾ ਲੱਗਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਆ ਗਏ, ਉਹਨੇ ਤਨੋ ਮਨੋ ਹੋ ਕੇ ਸੇਵਾ ਕਰੀ। ਬੜਾ ਸਿੱਧ ਸਪੁਰਸ਼ ਸੀਗਾ, ਰਿਧੀਆਂ ਸਿੱਧੀਆਂ ਦਾ ਮਾਲਕ ਸੀ। ਉਸ ਵੇਲੇ ਗੁਰੂ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਮੈਂ ਜਪ ਵੀ ਕਰਦਾ, ਤਪ ਵੀ ਕਰਦਾ, ਪ੍ਰਾਣਾਯਾਮ ਵੀ ਕਰਦਾ, ਹੋਰ ਸਾਧਨ ਵੀ ਕਰਦਾ, ਮੇਰੇ ਮਨ ਨੂੰ ਸ਼ਾਂਤੀ ਨਹੀਂ ਆ ਰਹੀ, ਕਿਰਪਾ ਕਰੋ ਤੁਸੀਂ ਮੇਰੇ ਉੱਤੇ ਮੈਨੂੰ ਦਾਤ ਬਖਸ਼ੋ ਨਾਮ ਦੀ। ਉਸ ਵੇਲੇ ਮਹਾਰਾਜ ਜੀ ਨੇ ਨਾਮ ਦੀ ਦਾਤ ਬਖਸ਼ਣ ਤੋਂ ਬਾਅਦ ਬ੍ਰਹਮ ਗਿਆਨ ਦੀ ਦਾਤ ਬਖਸ਼ਤੀ, ਕਿਰਪਾ ਕਰਤੀ, ਬੱਜਰ ਕਪਾਟ ਖੁੱਲ੍ਹ ਗਏ। ਖੁੱਲ੍ਹਦੀ ਸਾਰ ਕੀ ਦੇਖਦਾ? ਦਿਵ ਦ੍ਰਿਸ਼ਟ ਹੋ ਗਈ। ਦਿਵ ਦ੍ਰਿਸ਼ਟੀ ਨਾਲ ਦੇਖਦਾ ਵੀ ਗੁਰੂ ਮਹਾਰਾਜ ਤਾਂ ਆਪਣਾ ਸ਼ਿਵ ਬਲੀਦਾਨ ਦੇਣ ਵਾਸਤੇ ਜਾ ਰਹੇ ਨੇ, ਇਹ ਨਾਲ ਜਿਹੜੇ ਸਿੱਖ ਜਾ ਰਹੇ ਨੇ ਇਹਨਾਂ ਦੇ ਬਲੀਦਾਨ ਦੇਣਾ। ਉਸ ਵੇਲੇ ਠੰਠੰਬਰ ਗਿਆ, ਮਹਾਰਾਜ ਦੇ ਚਰਨ ਫੜ ਲਿਆ, ਕਹਿੰਦਾ ਪਾਤਸ਼ਾਹ ਇੰਨਾ ਭਿਆਨਕ ਨਾਟਕ ਕਰਨ ਵਾਸਤੇ ਆਪ ਜਾ ਰਹੇ ਹੋ? ਮਹਾਰਾਜ ਕਹਿੰਦੇ ਯੋਗੀ ਰਾਜ ਦਿਖ ਗਿਆ ਤੈਨੂੰ? ਕਹਿੰਦੇ ਹਾਂ। ਕਹਿੰਦੇ ਅਸੀਂ ਠੀਕਰਾ ਭੰਨਣਾ ਪਰ ਉਹਦੇ ਸਿਰ ਜਾ ਕੇ ਭੰਨਣਾ, ਪਾਤਸ਼ਾਹ ਮੈਂ ਨਹੀਂ ਜਾਣ ਦੇਣਾ, ਕਿਰਪਾ ਕਰੋ ਮੇਰੇ 'ਤੇ। ਮੇਰੇ 'ਚ ਆਪ ਨੇ ਇੰਨੀ ਸ਼ਕਤੀ ਬਖਸ਼ ਦਿੱਤੀ ਹੈ ਕਿ ਸਣੇ ਰੰਗ ਜੇ ਜੋ ਵੀ ਸਾਹਮਣੇ ਆਏ ਮੈਂ ਸਾਰਿਆਂ ਨੂੰ ਨਸ਼ਟ ਕਰ ਦੇਣਾ ਇੱਥੋਂ ਬੈਠਾ ਹੀ। ਮਹਾਰਾਜ ਕਹਿੰਦੇ ਯੋਗੀ ਰਾਜ ਇਹ ਕੰਮ ਆਪਾਂ ਨਹੀਂ ਕਰਨਾ। ਫਿਰ ਦੇਖ ਧਿਆਨ ਲਾ ਕੇ, ਧਿਆਨ ਲਾ ਕੇ ਦੇਖਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਤਾਂ ਸਮੁੰਦਰ ਨੇ ਸ਼ਕਤੀਆਂ ਦਾ ਭੰਡਾਰਾ ਨੇ, ਜਿੱਥੋਂ ਮੇਰੇ 'ਚ ਭੋਰਾ ਕੁ ਸ਼ਕਤੀ ਆਈ ਹੈ ਵੀ ਇਹਦਾ ਆਪ ਇਹ ਸਭ ਕੁਛ ਕਰ ਸਕਦੇ ਨੇ। ਉਸ ਵੇਲੇ ਭਾਣੇ ਦੇ ਰਜਾ ਦੇ ਵਿੱਚ ਰਾਜੀ ਹੋ ਕੇ ਮੰਨ ਗਿਆ। ਮਹਾਰਾਜ ਕਹਿੰਦੇ ਤੇਰੇ ਕੋਲ ਇੱਕ ਡੋਡ ਨਾਮ ਦਾ ਜਗਿਆਸੂ ਆਊ, ਇਹ ਬ੍ਰਹਮ ਗਿਆਨ ਦੀ ਦਾਤ ਉਹਨੂੰ ਦੇ। ਉਹਨੂੰ ਦਾਤ ਦਿੱਤੀ। ਉਹਦੇ ਬਾਅਦ ਇੱਕ ਬੀਬੀ ਆਈ ਜੋ ਉਹਦੀ ਸੇਵਾ 'ਚ ਦਿਨ ਰਾਤ ਰਿਹਾ ਕਰਦੀ ਸੀ, ਉਹਦੇ ਉੱਤੇ ਕਿਰਪਾ ਕਰਦੀ, ਬੇਅੰਤ ਸ਼ਕਤੀਆਂ ਦੀ ਮਾਲਕ ਹੋਈ, ਨਾਮ ਨਾਨਕੀ ਸੀ। ਉਦੋਂ ਬਾਅਦ ਹੀ ਫਿਰ ਬੀਬੀ ਆਈ ਜਿਸਨੇ ਉਸ ਇਲਾਕੇ ਨੂੰ ਗੁਰਸਿੱਖੀ ਵਿੱਚ ਰੱਖ ਕੇ ਤਾਰਿਆ, ਉਹਦਾ ਨਾਮ ਵੀ ਨਾਨਕੀ ਸੀ। ਦੋ ਬੀਬੀਆਂ ਨੂੰ ਬ੍ਰਹਮ ਗਿਆਨ ਉਸ ਤੋਂ ਹੋਇਆ, ਤਿੰਨ ਨੂੰ। ਸੋ ਇਸ ਤਰ੍ਹਾਂ ਮਹਾਰਾਜ ਤਾਰਦੇ ਸੀ, ਗੁਰਸਿੱਖੀ ਫੈਲਾਉਂਦੇ ਹੋਏ ਆਪ ਅਰਦਾਸਾਂ ਹੋ ਰਹੀਆਂ ਨੇ। ਅਤੇ ਅਰਦਾਸ ਦੇ ਵਿੱਚ ਇੱਕ ਸੱਯਦ ਅਰਦਾਸ ਕਰਦਾ ਵੀ ਗੁਰੂ ਮਹਾਰਾਜ ਦਾ ਬੜਾ ਇਨਾਮ ਰੱਖਿਆ ਗਿਆ ਹੈ, ਬਈ ਜੇ ਕਿਤੇ ਮੇਰੇ ਰਾਹੀਂ ਗ੍ਰਿਫਤਾਰ ਹੋ ਜਾਣ ਤਾਂ ਮੈਨੂੰ ਕੁਛ ਪੈਸਾ ਮਿਲ ਜਾ। ਮਹਾਰਾਜ ਉਸੇ ਤਰ੍ਹਾਂ ਬਾਗ ਵਿੱਚ ਜਾ ਬੈਠੇ, ਉਹਦੇ ਕੋਲ ਚਲੇ ਗਏ ਅਤੇ ਕੌਤਕ ਵਰਤਾਤਾ ਆਪਣਾ ਦੁਸ਼ਾਲਾ ਜੋ ਹਜ਼ਾਰਾਂ ਰੁਪਈਏ ਦਾ ਅਤੇ ਕੀਮਤੀ ਮੁੰਦਰੀ, ਕਹਿ ਦਿੱਤਾ ਇਹਦੀ ਮਠਿਆਈ ਲਾਇਆ ਜਾ ਕੇ ਪਾਉਣ ਨੂੰ। ਕਹਿੰਦੇ ਜੀ ਕਹਿੰਦੇ ਇਹਦੇ 'ਚ ਪਵਾ ਲਈ। ਉਹ ਜਿਸ ਵੇਲੇ ਹਲਵਾਈ ਨੇ ਦੇਖਿਆ ਉਹਨੇ ਕਿਹਾ ਇਹ ਤਾਂ ਚੋਰੀ ਕਰਕੇ ਲਿਆ, ਕੁਤਵਾਲ ਨੂੰ ਖਬਰ ਦੇ ਦਿੱਤੀ। ਮਹਾਰਾਜ ਨੂੰ ਉੱਥੇ ਆ ਗਏ, ਆ ਕੇ ਗ੍ਰਿਫਤਾਰ ਕਰ ਲਿਆ। ਮਹਾਰਾਜ ਕਹਿੰਦੇ ਪਹਿਲਾਂ ਇਹਨੂੰ ਇਨਾਮ ਦਿਓ ਜਿਹੜਾ ਮੇਰੇ ਫੰਡ ਦਾ ਰੱਖਿਆ, 5,000 ਰੁਪਈਆ ਉਸ ਵੇਲੇ ਦਾ, ਹੁਣ ਦਾ ਸਮਝ ਲਓ 10-15 ਲੱਖ। ਸੋ ਇਹਦੇ ਬਾਅਦ ਗੁਰੂ ਮਹਾਰਾਜ ਚਲੇ ਜਾਂਦੇ ਨੇ ਅਤੇ ਉੱਥੇ ਬਹੁਤ ਲੰਮੀ ਚੌੜੀ ਗੱਲ ਹੁੰਦੀ ਹੈ। ਮਹਾਰਾਜ ਸਮਝਾਉਣ ਦਾ ਯਤਨ ਕਰਦੇ ਨੇ। ਉਹ ਕਹਿੰਦਾ ਮੈਂ ਇੱਕ ਧਰਮ ਕਰਨਾ ਚਾਹੁੰਦਾ, ਤੁਹਾਨੂੰ ਤਾਂ ਸਾਰੇ ਧਰਮ ਇੱਕੋ ਨੇ, ਬਾਬੇ ਨਾਨਕ ਨੂੰ ਤਾਂ ਉਹੋ ਜਿਹੇ ਹਿੰਦੂ, ਉਹੋ ਜਿਹੇ ਮੁਸਲਮਾਨ। ਕਹਿੰਦੇ ਤਾਂ ਹੀ ਤਾਂ ਨਹੀਂ ਅਸੀਂ ਬਣ ਦਿੰਦੇ ਬਈ, ਇਹ ਅਕਾਲ ਪੁਰਖ ਦੀ ਰਜ਼ਾ 'ਚ ਚੱਲ ਰਹੇ ਨੇ, ਤੂੰ ਧੱਕਾ ਕਰ ਰਿਹਾ। ਮਹਾਰਾਜ ਕਹਿੰਦੇ ਚੰਗਾ ਮਿਰਚਾਂ ਲਿਆ, ਮਿਰਚਾਂ ਜਾਲ ਕੇ ਦੇਖ ਲਈ, ਜੇ ਇੱਕ ਰਹਿ ਗਈ ਤਾਂ ਇੱਕ ਹੋ ਜੂਗਾ,
ਜੇ ਵੱਧ ਹੋ ਗਈਆਂ ਤਾਂ ਫਿਰ ਉਨੇ ਧਰਮ ਹੋਣਗੇ, ਮਿਰਚਾਂ ਜਾਣੀਆਂ ਗਈਆਂ, ਸਵਾਦ ਛਾਣੀ ਗਈ, ਕੀ ਦੇਖਦੇ ਨੇ ਤਿੰਨ ਮਿਰਚਾਂ ਸਾਬਤ ਨਿਕਲ ਆਈਆਂ। ਮਹਾਰਾਜ ਕਹਿੰਦੇ ਔਰੰਗਜ਼ੇਬ ਤੂੰ ਤਾਂ ਦੋ ਕਹਿੰਦਾ ਸੀ, ਇਹ ਤਾਂ ਤਿੰਨ ਹੋ ਜਾਣੇ ਨੇ, ਹੁਣ ਖਾਲਸਾ ਵੀ ਪ੍ਰਗਟ ਹੋ ਰਿਹਾ ਛੇਤੀ ਤੋਂ ਛੇਤੀ। ਇਸ ਤਰ੍ਹਾਂ ਦੇ ਕੌਤਕ ਅਖੀਰ ਹੋ ਗਿਆ ਵੀ ਬਾਹਰ ਨਾ ਜਾਣ ਦਿਉ, ਪ੍ਰਸ਼ਾਦਾ ਬੰਦ ਕਰ ਦਿਉ, ਕੋਈ ਰੋਟੀ ਨਾ ਇਹਨਾਂ ਨੂੰ ਪਹੁੰਚੇ। ਧੰਨੇ ਵਾਂਗੂ ਗੁਰਸਿੱਖ ਅਰਦਾਸਾਂ ਕਰਦੇ ਆ, ਪਾਤਸ਼ਾਹ ਮੇਰੇ ਘਰ ਆਪ ਚਰਨ ਪਾਓ, ਮੇਰੇ ਘਰ ਆ ਕੇ ਪ੍ਰਸ਼ਾਦਾ ਛਕੋ। ਰਿਪੋਰਟਾਂ ਜਾਂਦੀਆਂ ਕਿ ਉਹ ਤਾਂ ਬਾਹਰ ਫਿਰਦੇ ਨੇ, ਜਦ CID ਕਹਿੰਦੀ ਹੈ ਕਿ ਹੁਣ ਦੇਖ ਕੇ ਆਇਆ, ਉਹ ਤਾਂ ਫਲਾਣੇ ਗੁਰਸਿੱਖ ਦੇ ਘਰ ਬੈਠੇ ਨੇ, ਉਸੇ ਵੇਲੇ ਪੜਤਾਲ ਹੁੰਦੀ ਆ ਹਵੇਲੀ 'ਚ ਬੈਠੇ ਨੇ। ਕਹਿੰਦੇ ਪਿੰਜਰੇ 'ਚ ਬੰਦ ਕਰ ਦਿਓ ਇਹਨਾਂ, ਪਿੰਜਰਾ ਬਹੁਤ ਸਖ਼ਤ ਸਜ਼ਾ ਹੁੰਦੀ ਹੈ ਪਿੰਜਰੇ 'ਚ, ਕੋਈ ਆਦਮੀ 10 ਮਿੰਟ ਵੀ ਨਹੀਂ ਉਹਦੇ 'ਚ ਕੱਟ ਸਕਦਾ, ਨਾ ਸਿੱਧਾ ਹੋ ਸਕੇ। ਆਲੇ ਦੁਆਲੇ ਬੜੇ ਤਿੱਖੇ ਸੂ ਲਾਏ ਹੁੰਦੇ ਨੇ, ਸੂਏ ਪਿੰਡੇ 'ਚ ਪੜ ਜਾਂਦੇ। ਮੈਂ ਇੰਗਲੈਂਡ ਦੇਖਿਆ ਸੀ, ਮੈਂ ਦੇਖ ਕੇ ਹੈਰਾਨ ਰਹਿ ਗਿਆ ਵੀ ਇਹ ਆਹ ਪਿੰਜਰਾ, ਬਹੁਤ ਬੰਦਾ ਦੁਖੀ ਹੁੰਦਾ ਉਹਦੇ 'ਚ। ਸੋ ਉਸ ਵੇਲੇ ਜਦੋਂ ਅਖੀਰ ਹੋ ਗਈ, ਭਾਈ ਮਤੀ ਦਾਸ ਨੇ ਮਹਾਰਾਜ ਤੋਂ ਆਗਿਆ ਮੰਗੀ ਕਿ ਪਾਤਸ਼ਾਹ ਲਾਹੌਰ ਅਤੇ ਦਿੱਲੀ ਦੀ ਇੱਟ ਵਜਾ ਦੀਏ। ਮਹਾਰਾਜ ਕਹਿੰਦੇ ਸ਼ਕਤੀ ਕਿੱਥੋਂ ਲਈ ਹੈ? ਕਹਿੰਦਾ ਪਾਤਸ਼ਾਹ ਆਪਦੇ ਚਰਨਾਂ 'ਚੋਂ। ਫਿਰ ਕਹਿੰਦੇ ਵੱਡੀ ਸ਼ਕਤੀ ਸ਼ਹੀਦੀ ਦੀ ਹੁੰਦੀ, ਆਹ ਨਾ ਸ਼ਕਤੀ ਵਰਤ, ਸੰਸਾਰ ਤੋਂ ਆਪਾਂ ਜਾਣਾ ਭਾਣਾ ਵਰਤਣਾ। ਦੇਵ ਦ੍ਰਿਸ਼ਟ ਦੇ ਨਾਲ ਦਿਖਾਤਾ, ਸ਼ਾਂਤ ਹੋ ਗਏ। ਉਸ ਵੇਲੇ ਭਾਈ ਮਤੀ ਦਾਸ ਦੇ ਕੋਲ ਕਾਜੀ ਆਉਂਦਾ, ਫਤਵਾ ਦਿੰਦਾ ਕਿ ਮਤੀ ਦਾਸ ਤੈਨੂੰ ਦੋ ਚੀਜ਼ਾਂ ਨੇ, ਸਜਾਏ ਮੌਤ ਦਿੱਤੀ ਜਾਂਦੀ ਹੈ ਵਿਦ ਟੌਰਚਰ, ਆਰੇ ਨਾਲ ਚੀਰ ਕੇ ਤੇਰੇ ਦੋ ਫੜ ਕੀਤੇ ਜਾਣਗੇ। ਇੱਧਰਲੇ ਪਾਸੇ ਆਪਸ਼ਨ ਹੈ, ਜੇ ਤੂੰ ਇਸਲਾਮ ਧਾਰਨ ਕਰ ਲਵੇਂ ਤਾਂ ਤੈਨੂੰ ਛੁੱਟੀ ਹੋ ਜਾਏਗੀ। ਉਸ ਵੇਲੇ ਕਹਿਣ ਲੱਗੇ ਨਾ, ਨਿੱਜ ਧਰਮ ਸਭ ਨੂੰ ਪਿਆਰਾ, ਮੌਤ ਤੋਂ ਡਰ ਕੇ ਇਹ ਚੀਜ਼ ਕਰ ਲੈਣੀ ਤਾਂ ਫਿਰ ਇਹ ਗੁਰੂ ਨੇ ਤਾਂ ਕਿਹਾ ਭੈ ਕਹੂੰ ਕੋ ਦੇਤ ਨੇ ਨਹਿ ਭੈ ਮਾਨਤਾ। ਮਤੀ ਦਾਸ ਜਾਨ ਨਾ ਗਵਾਓ, ਤਿਲਕ ਅਤੇ ਜੰਝੂ ਨਾਲ ਤੁਹਾਡੇ ਧਰਮ ਦਾ ਕੋਈ ਵਾਸਤਾ ਨਹੀਂ ਹੈ, ਕਿਉਂ ਖਾਮ ਖਾ ਉਹਨਾਂ ਦੇ ਵਾਸਤੇ ਤੁਸੀਂ ਜਾਨਾਂ ਦਿੰਦੇ ਹੋ? ਉਸ ਵੇਲੇ ਕਹਿਣ ਲੱਗੇ ਮੇਰਾ ਸਤਿਗੁਰੂ ਜਿਹੜਾ ਹੈ ਉਹ ਸਾਰਿਆਂ ਦਾ ਸਾਂਝਾ, ਸਾਰਿਆਂ ਨੂੰ ਸਾਂਝਾ ਉਪਦੇਸ਼ ਕਰਦਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਉਹ ਸਾਰੇ ਸੰਸਾਰ ਦਾ ਸਾਂਝਾ। ਜੋ ਕੁਛ ਤੁਸੀਂ ਧੱਕਾ ਕਰਦੇ ਹੋ ਤੁਹਾਡੇ ਨਾਲ ਸਾਡੀ ਵਿਰੋਧਤਾ ਕੋਈ ਨਹੀਂ, ਸਿਰਫ ਤੁਹਾਡੀ ਨੀਤੀ ਨਾਲ ਵਿਰੋਧਤਾ, ਜਾਤ ਨਾਲ ਵਿਰੋਧਤਾ ਨਹੀਂ ਹੈ। ਜਾਤ ਸਾਰੇ ਹੀ ਪਰਮੇਸ਼ਰ ਦੇ ਬੰਦੇ ਨੇ, ਇੱਥੇ ਦੂਜਾ ਕੋਈ ਨਹੀਂ ਹੈ, ਪਰ ਇਹ ਤੁਹਾਡੀ ਨੀਤੀ ਬਹੁਤ ਗਲਤ ਹੈ, ਇਹਦੀ ਅਸੀਂ ਡਟ ਕੇ ਵਿਰੋਧਤਾ ਕਰਾਂਗੇ। ਬਾਕੀ ਜਿਹੜੀ ਤੂੰ ਮੌਤ ਦੀ ਗੱਲ ਕਰਦਾ, ਸਾਨੂੰ ਗੁਰੂ ਨੇ ਮੌਤ ਤੋਂ ਪਾਰ ਕਰ ਦਿੱਤਾ, ਜਿੱਥੇ ਅਸੀਂ ਸਾਨੂੰ ਪਹੁੰਚਾਤਾ ਉੱਥੇ ਤਾਂ ਮੌਤ ਪਹੁੰਚ ਹੀ ਨਹੀਂ ਸਕਦੀ। ਐਂ ਪੜ੍ਹ ਲਓ, ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਜਿਹੜੀ ਮੌਤ ਤੋਂ Thank you.
ਲਿਆ ਆਰੇ ਨਾਲ ਚੀਰਿਆ ਜਾਣਾ, ਫਟਿਆਂ ਦੇ ਵਿੱਚ ਬੰਨ ਦਿੰਦਾ, ਗੁਰੂ ਮਹਾਰਾਜ ਵੱਲ ਪਿੱਠ ਕਰਤੀ, ਪਿੰਜਰੇ ਦੇ ਵਿੱਚ ਮਹਾਰਾਜ ਸਾਹਮਣੇ ਦੇਖ ਰਹੇ ਨੇ। ਉਸ ਵੇਲੇ ਜਦ ਆਰਾ ਧਰਨ ਲੱਗਿਆ ਜਲਾਦ, ਕਹਿੰਦਾ ਮਤੀ ਦਾਸ ਇੱਕ ਵਾਰੀ ਹੈਰਾਨੀ ਹੋਈ ਆ ਮੈਨੂੰ, ਕਿਉਂਕਿ ਆਰੇ ਨਾਲ ਚੀਰਨਾ ਤਾਂ ਮੇਰਾ ਰੋਜ਼ ਦਾ ਹੀ ਕੰਮ ਹੈ, ਬੇਅੰਤ ਚੀਰੇ ਨੇ, ਪਰ ਚੀਰਨ ਤੋਂ ਪਹਿਲਾਂ ਉਹ ਜਾਂ ਤਾਂ ਮਰ ਗਏ ਜਾਂ ਬੇਹੋਸ਼ ਹੋ ਗਏ। ਪਰ ਇੱਕ ਮੈਂ ਤੈ ਤੂੰ ਦੇਖਿਆ ਜਿਹਦੇ ਨੈਣਾਂ ਦੇ ਵਿੱਚ ਚਮਕ ਵੱਧ ਗਈ ਹੈ, ਚਿਹਰੇ 'ਤੇ ਲਾਲੀ ਆ ਗਈ ਹੈ, ਕੀ ਗੱਲ, ਕੋਈ ਨਸ਼ਾ ਪੀ ਲਿਆ ਤੈ, ਤੇਰੇ ਉਦਾਸੀ ਕਿਉਂ ਨਹੀਂ ਆਈ, ਅਤੇ ਨਾਲ ਮੈਨੂੰ ਐਂ ਦੱਸ ਕੋਈ ਤੇਰੀ ਅੰਤਿਮ ਇੱਛਾ ਹੋਵੇ ਉਹ ਵੀ ਮੈਂ ਪੂਰੀ ਕਰਾਂ ਜੋ ਮੇਰੇ ਇਖਤਿਆਰ ਵਿੱਚ ਹੋ। ਉਸ ਵੇਲੇ ਭਾਈ ਮਤੀ ਦਾਸ ਕਹਿਣ ਲੱਗੇ ਜਲਾਦ ਇਹ ਗੱਲਾਂ ਸਮਝਣ ਸਮਝਾਉਣ ਦਾ ਹੁਣ ਮੌਕਾ ਨਹੀਂ ਹੈ, ਤੂੰ ਆਰਾ ਰੱਖ ਮੇਰੇ ਸੀਸ 'ਤੇ ਅਤੇ ਚੀਰਨਾ ਸ਼ੁਰੂ ਕਰ, ਇਹ ਸਵਾਲ ਮੇਰੇ 'ਤੇ ਨਾ ਪੁੱਛ। ਕਹਿੰਦਾ ਮਤੀ ਦਾਸ ਮੇਰੇ ਮਨ ਵਿੱਚ ਰਹਿ ਜਾਏਗੀ, ਕਿਰਪਾ ਕਰ ਮੈਨੂੰ ਇਹ ਸਵਾਲ ਦਾ ਜਵਾਬ ਦੇ, ਕੋਈ ਨਸ਼ਾ ਪੀ ਲਿਆ? ਉਹ ਕਹਿੰਦੇ ਹਾਂ ਇੱਕ ਵਾਰੀ ਪੀਤਾ ਸੀ, ਉਹ ਨਸ਼ਾ ਹੁਣ ਤਾਂ ਹੀ ਉਤਰਿਆ ਹੀ ਨਹੀਂ ਮੁੜ ਕੇ। ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਚੜੀ ਰਹੇ। ਕਹਿੰਦੇ ਜਲਾ ਤੇਰੀ ਸਮਝ ਤੋਂ ਪਰੀ, ਅਸੀਂ ਅੰਮ੍ਰਿਤ ਦਾ ਪਿਆਲਾ ਪੀਤਾ ਹੋਇਆ, ਨਾਮ ਅੰਮ੍ਰਿਤ, ਮੌਤ ਤੋਂ ਅਸੀਂ ਪਾਰ ਹੋ ਗਏ, ਅੰਮ੍ਰਿਤ ਕਹਿੰਦੇ ਇਹਨੂੰ ਨੇ ਜਿੱਥੇ ਮੌਤ ਨਾ ਪਹੁੰਚ ਸਕੇ, ਸਾਨੂੰ ਤਾਂ ਅਸੀਂ ਤਾਂ ਆਪਣੇ ਘਰ ਨੂੰ ਜਾ ਰਹੇ ਹਾਂ, ਕਾਹਦੀ ਚਿੰਤਾ। ਹਾਂ ਸੇਵਾ ਤੂੰ ਕਹਿੰਦਾ ਉਹ ਮੈਂ ਤੈਨੂੰ ਬੇਨਤੀ ਕਰ ਦਿੰਦਾ, ਉਹ ਮੈਂ ਧੰਨਵਾਦ ਦੀ ਕਰਾਂਗਾ ਤੇ, ਉਹ ਇਹ ਹੈ ਕਿ ਮੇਰੀ ਪਿੱਠ ਨਾ ਗੁਰੂ ਵੱਲ ਕਰ, ਮੇਰਾ ਮੂੰਹ ਉੱਧਰ ਕਰ ਦੇ, ਤੇਰਾ ਆਰਾ ਚੱਲਦਾ ਹੋਵੇ ਅਤੇ ਮੇਰੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਦਾ ਵਾਸ ਹੋਵੇ ਅਤੇ ਮੈਂ ਉਹਨਾਂ ਦੇ ਸੁੰਦਰ ਚਿਹਰੇ ਨੂੰ ਦੇਖਦਾ ਦੇਖਦਾ ਇਹ ਸਰੀਰ ਨੂੰ ਛੱਡ ਕੇ ਜਾਵਾਂ। ਦੋ ਫਾੜ ਕਰਕੇ ਸੁੱਟ ਦਿੱਤੇ। ਉਹਦੇ ਬਾਅਦ ਭਾਈ ਦਿਆਲੇ ਦੀ ਵਾਰੀ ਆ, ਫਤਵਾ ਲੱਗ ਗਿਆ ਕਿ ਇਸਲਾਮ ਕਬੂਲ ਕਰੋ, ਜੇ ਬਚਣਾ ਮੌਤ ਤੋਂ ਨਹੀਂ ਫਿਰ ਦੇਗ ਦੇ ਵਿੱਚ ਉਬਾਲ ਦਿੱਤੇ ਜਾਣ। ਪਾਣੀ ਉਬਾਲੇ ਖਾ ਰਿਹਾ ਸੀ, ਕੰਢਿਆਂ ਦੇ ਉੱਤੇ ਦੀ ਹੋ ਕੇ ਡੁੱਲ ਰਿਹਾ ਸੀ। ਕਹਿੰਦੇ ਦਿਆਲੇ ਭਾਈ ਦਿਆਲਾ ਆਹ ਤੇਰਾ ਅੰਜਾਮ ਹੈ। ਕਹਿਣ ਲੱਗਿਆ ਕੋਈ ਗੱਲ ਨਹੀਂ ਇਹ ਤਾਂ ਫਿਰ ਠੀਕ ਹੈ। ਉਸ ਵੇਲੇ ਦੇਗੇ ਦੇ ਵਿੱਚ ਹੁਕਮ ਹੋ ਗਿਆ, ਕਹਿਣ ਲੱਗੇ ਫੜ ਕੇ ਕਿਉਂ ਸੁੱਟਣਾ, ਮੈਂ ਆਪਣੇ ਆਪ ਹੀ ਵੜ ਜਾਂਦਾ। ਕਦਮ ਰੱਖਦੇ ਨੇ ਉਬਲਦੇ ਪਾਣੀ 'ਚ ਤੇ ਨਾਲ ਦੀ ਨਾਲ ਇੱਕ ਅਰਦਾਸ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਕਰਦੇ ਨੇ। ਮੇਰੀ ਟੁੱਟੇ ਨਾ ਪ੍ਰੀਤ ਵਾਲੀ ਡੋਰੀ, ਮਿੱਠਾ ਤੇਰਾ ਪਾਣਾ ਲੱਗਦਾ। Thank you.
ਪਿਆਰ ਤੇਰੇ ਨਾਲ ਨਿਭ ਜਾਵੇ। ਪਾਣੀ ਵਿੱਚ ਉਬਾਲਤਾ ਜਿਵੇਂ ਆਲੂ ਗਲ ਜਾਂਦਾ, ਐਂ ਸਰੀਰ ਗਲ ਗਿਆ, ਕੱਢ ਕੇ ਗੁਰੂ ਮਹਾਰਾਜ ਦੇ ਸਾਹਮਣੇ ਸੁੱਟ ਦਿੱਤਾ। ਤੀਸਰੇ ਦੀ ਵਾਰੀ ਆਈ ਸਤੀ ਰਾਮ, ਦੋ ਨੂੰ ਗੁਰੂ ਮਹਾਰਾਜ ਦੇ, ਤਿੰਨ ਨੂੰ ਪਹਿਲਾਂ ਭੇਜਤਾ ਸੀ ਵੀ ਤੁਸੀਂ ਜਾਓ ਭਾਈ ਜੇਠਾ ਅਤੇ ਗੋਬਿੰਦ ਰਾਏ ਜੀ ਨੂੰ ਤੁਸੀਂ ਜਾ ਕੇ ਤਿਲਕ ਦੇਵੋ। ਭਾਈ ਉਦੋਂ ਦੀ ਡਿਊਟੀ ਲਾਤੀ ਭਾਈ ਗੁਰਦਿੱਤੇ ਦੀ, ਭਾਈ ਗੁਰਦਿੱਤਾ ਜੀ ਨੂੰ ਭੇਜ ਦਿੱਤਾ, ਭਾਈ ਜੈਤੇ ਅਤੇ ਭਾਈ ਉਦੋਂ ਦੀ ਡਿਊਟੀ ਲਾਤੀ ਵੀ ਤੁਸੀਂ ਸਾਡਾ ਸੀਸ ਲੈ ਜਿਓ ਇੱਥੋਂ ਅਨੰਦਪੁਰ ਸਾਹਿਬ। ਬਾਕੀ ਸਰੀਰ ਇਹ ਵੀ ਬੰਦੋਬਸਤ ਹੋ ਚੁੱਕਿਆ, ਕੋਈ ਚਿੰਤਾ ਨਾ ਕਰਿਓ, ਤੁਸੀਂ ਬਾਹਰ ਖੜ ਜਾਓ ਭੀੜ ਵਿੱਚ ਜਾ ਕੇ। ਸੋ ਉਸ ਵੇਲੇ ਭਾਈ ਸਤੀ ਦਾਸ ਜੀ ਨਾਲ ਨੇ, ਹੁਕਮ ਹੋ ਗਿਆ ਕਿ ਇਹਦੇ ਦੁਆਲੇ ਰੂੰ ਬਲੇਟ ਕੇ ਅੱਗ ਲਾ ਦਿਓ। ਉਸੇ ਵੇਲੇ ਰੂੰ ਬਲੇਟ ਦਿੱਤੀ ਅਤੇ ਅੱਗ ਲਾ ਦਿੱਤੀ। ਸੀ ਨਹੀਂ ਗਿਆ, ਸੀ ਦੀ ਥਾਂ 'ਤੇ ਇੱਕ ਓਂਕਾਰ ਦੀ ਧੁਨੀ ਉੱਠ ਰਹੀ ਹੈ, ਸਤਨਾਮ ਦੀ ਆਵਾਜ਼ ਆ ਰਹੀ ਹੈ, ਕਰਤਾ ਪੁਰਖ ਦੀ ਆਵਾਜ਼ ਆ ਰਹੀ ਹੈ। ਸੋ ਤਿੰਨਾਂ ਨੇ ਸਰੀਰ ਗੁਰੂ ਦੇ ਸਾਹਮਣੇ ਦੇ ਤੇ, ਕਹਿੰਦੇ ਮਰਨਾ ਤਾਂ ਸਾਰਿਆਂ ਨੇ ਹੈ ਪਰ ਮਰਨਾ ਕੋਈ ਹੋ ਜਾਂਦਾ ਹੈ। ਬੋਲੋ, ਮਰਦਾ ਮਰਦਾ ਸਭ ਜਗ ਮੋਇਆ, ਮਰਨਾ ਕੋਈ ਹੋ ਜਾਂਦਾ ਹੈ। ਮਰਦਾ ਮਰਦਾ ਸਭ ਜਗ ਮੋਇਆ, ਮਰਨਾ ਪ੍ਰਾਪਤ ਕਰਕੇ ਤਿੰਨਾਂ ਨੇ ਇਸ ਛਿਨ ਭੰਗਰ ਪੰਜ ਭੂਤਕ ਸਰੀਰ ਨੂੰ ਛੱਡ ਕੇ ਅਤੇ ਗੁਰੂ ਦੇ ਲੋਕ ਵਿੱਚ ਚਲੇ। ਦੂਸਰਾ ਦਿਨ ਹੋਇਆ ਅੱਜ ਦਾ ਦਿਨ, 13 ਮੱਘਰ ਆ ਗਿਆ। ਉਸ ਵੇਲੇ ਗੁਰੂ ਮਹਾਰਾਜ ਨਾਲ ਵਚਨ ਹੁੰਦੇ ਨੇ। ਮਹਾਰਾਜ ਕਹਿੰਦੇ ਜਿਹੜੀ ਬਾਤ ਹੈ ਭਾਈ ਉਹ ਤਾਂ ਕਰ ਲਓ। ਅਤੇ ਉਸ ਵੇਲੇ 13 ਮੱਘਰ 1732 ਦਾ ਸੰਨ ਚੱਲ ਰਿਹਾ, ਬਿਕਰਮੀ ਸੰਨ, ਅਤੇ ਸ਼ਹਿਰ 'ਚ ਮਨਾਦੀ ਕਰਾ ਦਿੱਤੀ ਗਈ, ਕੋਈ ਬੰਦਾ ਘਰ ਨਾ ਰਹੇ,
ਕੱਲ ਨੂੰ ਗੁਰੂ ਧੀਏ ਤੇਗ ਬਹਾਦਰ ਨੂੰ ਸ਼ਹੀਦ ਕਰਨਾ ਹੈ ਅਤੇ ਸਾਰੇ ਆ ਕੇ ਨਜ਼ਾਰਾ ਦੇਖੋ, ਦਹਿਸ਼ਤ ਫੈਲਾਉਂਦੇ ਨੇ। ਮਹਾਰਾਜ ਨੂੰ ਇੱਕ ਗੱਲ ਕਹੀ ਗਈ ਕਿ ਕਰਾਮਾਤ ਦਿਖਾਓ। ਮਹਾਰਾਜ ਕਹਿੰਦੇ ਵਾਹਿਗੁਰੂ ਦੀ ਚੱਲਦੀ ਦੁਨੀਆ 'ਚ ਅਸੀਂ ਰੋਕ ਕਿਵੇਂ ਪਾ ਦਈਏ? ਕਰਾਮਾਤ ਕਹਿਰ ਦਾ ਨਾਮ ਹੁੰਦਾ, ਕਰਾਮਾਤ ਨਹੀਂ ਦਿਖਾਉਣੀ। ਅਸੀਂ ਠੀਕ ਰਾਹ ਭਰਨਾ ਰੰਗੇ ਦੇ ਸਿਰ, ਤਾਂ ਕਿ ਇਹਦੇ ਧਰਮ ਨੂੰ ਕੁਛ ਰੋਕ ਪਵੇ। ਕਰਾਮਾਤਾਂ ਦਿਖਾਉਣ ਨਹੀਂ ਅਸੀਂ ਇੱਥੇ ਆਏ। ਨਾਟਕ ਚੇਟ ਕੀਏ ਕੁਕਾਜਾ, ਪ੍ਰਭ ਲੋਕਨ ਕੋ ਆਵਤ ਲਾਜਾ। ਪ੍ਰਭੂ ਦੇ ਲੋਕਾਂ ਨੂੰ ਤਾਂ ਨਾਂ ਲੈ ਕੇ ਹੀ ਲਾਜ ਆ ਜਾਂਦੀ ਹੈ ਵੀ ਇਹ ਇਹੋ ਜਿਹੇ ਕੰਮ ਅਸੀਂ ਕਰੀਏ, ਇਹ ਤਾਂ ਬੇਅੰਤ ਨੇ। ਇੱਕ ਗੁਰਸਿੱਖ ਹੈ ਕਰਾਮਾਤ ਦਿਖਾ ਸਕਦਾ ਹੈ। ਸੋ ਉਸ ਵੇਲੇ ਫਤਵਾ ਲੱਗ ਗਿਆ, ਚਾਂਦਨੀ ਚੌਕ 'ਚ ਮਹਾਰਾਜ ਆ ਦਿੰਦੇ ਹੈ, ਖੂਹ ਦਾ ਪਾਣੀ ਇਸ਼ਨਾਨ ਆਪ ਕਰਦੇ ਨੇ ਬੋਰਡ ਦੇ ਥੱਲੇ। ਬਹੁਤ ਵੱਡਾ ਘੇਰਾ ਸ਼ਹਿਰ ਵਾਸੀਆਂ ਦਾ ਚਾਰੇ ਪਾਸੇ ਫੈਲ ਜਾਂਦਾ, ਜਿਵੇਂ ਪਹਿਲਵਾਨ ਘੁਲਦੇ ਹੁੰਦੇ ਨੇ, ਉਹਨਾਂ ਦਾ ਅਖਾੜਾ ਹੁੰਦਾ ਬਹੁਤ ਲੰਮਾ ਚੌੜਾ। ਇਸ ਤਰ੍ਹਾਂ ਸੈਂਕੜੇ ਗਜਾਂ ਦੇ ਵਿੱਚ ਬੰਦੇ ਘੇਰਾ ਕੱਤੀ ਖੜ੍ਹੇ ਨੇ, ਅਰਦਾਸਾਂ ਕਰ ਰਹੇ ਆ, ਹੇ ਪ੍ਰਭੂ ਇਹ ਗੱਲ ਨਾ ਹੋਵੇ। ਅੱਖਾਂ 'ਚੋਂ ਹੰਝੂ ਜਾ ਰੋ ਰਹੀ ਹੈ, ਹਿੰਦੂ ਧਰਮ ਰੋ ਰਿਹਾ ਕਿ ਸਾਡੇ ਵਾਸਤੇ ਕਿੱਡੀ ਬੜੀ ਪ੍ਰਾਈਮ ਸੈਕਰੀਫਾਈਸ ਕਰ ਰਹੇ, ਸਾਡੀ ਰਾਖੀ ਵਾਸਤੇ ਆਪਣਾ ਸਭ ਕੁਛ ਦੇ ਰਹੇ ਨੇ। ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆ ਕੇ ਚੌਂਕੜਾ ਮਾਰ ਕੇ ਬੈਠ ਜਾਂਦੇ ਨੇ, ਸੁਰਤੀ ਆਪ ਲੀਨ ਹੋ ਜਾਂਦੇ ਨੇ। ਉਸ ਵੇਲੇ ਕਹਿੰਦੇ ਵੀ ਕਰਾਮਾਤ, ਕਹਿੰਦੇ ਬਾਅਦ 'ਚ ਤੁਹਾਨੂੰ ਪਤਾ ਲੱਗੂਗਾ। ਸਰੀਰ ਛੱਡ ਦੀਏ, ਇੱਕ ਕਾਗਜ਼ ਬੰਨ ਗਰਦਨ 'ਤੇ ਪਿਆ ਅਤੇ ਉਹਦੇ ਵਿੱਚ ਲਿਖਿਆ ਹੋਇਆ ਕਿ ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀ ਜਾਂ ਬਾਹੇ ਨਾ ਛੋੜੀਏ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਆ ਧਰਮ ਨਾ ਛੋੜੀਏ। ਤਲਵਾਰ ਦਾ ਵਾਰ ਹੁੰਦਾ ਹੈ, ਕੱਚਾ ਧਾਗਾ ਬੰਨਿਆ ਹੋਇਆ, ਲੇਕਿਨ ਹੈਰਾਨੀ ਹੁੰਦੀ ਹੈ ਕਿ ਤਲਵਾਰ ਪਿੱਛੋਂ ਆਉਂਦੀ ਹੈ ਅਤੇ ਸੀਸ ਪਹਿਲਾਂ ਉੜ ਜਾਂਦਾ, ਨਾਲ ਦੀ ਨਾਲ ਹਨੇਰੀ ਆ ਜਾਂਦੀ ਹੈ। ਉਸੇ ਵੇਲੇ ਕਾਲੀ ਬੋਲੀ ਰਾਤ ਪੈ ਗਈ, ਕੁਝ ਨਹੀਂ ਸੁੱਝਦਾ, ਹੈਰਾਨ ਹੋ ਜਾਂਦੇ ਨੇ ਸਾਰੇ। ਅਤੇ ਭਾਈ ਜੈਤੇ ਦੇ ਭਾਈ ਉਦੋਂ ਦੇ ਕੋਲ ਸੀਸ ਜਾ ਪਹੁੰਚ ਲਿਆ। ਉਸ ਵੇਲੇ ਬਹੁਤ ਰੌਲਾ ਪੈ ਗਿਆ, ਹਿੱਲਣ ਲੱਗ ਗਈ ਦਿੱਲੀ, ਅਤੇ ਸਰੀਰ ਨੂੰ ਲੱਖੀ ਬੰਜਾਰਾ ਲੈ ਜਾਂਦਾ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਦੇ ਅੱਜ ਦੇ ਦਿਨ ਬੜੀ ਭਾਰੀ ਕੁਰਬਾਨੀ ਦਿੱਤੀ ਹੈ, ਇੱਕ ਅਸੂਲ ਨੂੰ ਮੱਦੇਨਜ਼ਰ ਰੱਖ ਕੇ। ਆਪਣੇ ਧਰਮ ਦੀ ਤਾਂ ਰਾਖੀ ਸਾਰਾ ਸੰਸਾਰ ਕਰਦਾ, ਲੇਕਿਨ ਇਹਨਾਂ ਨੇ ਹਿੰਦਵਾਨ ਦੀ ਰਾਖੀ ਕਰੀ। ਜੇ ਆਪ ਉਸ ਵੇਲੇ ਬਲੀਦਾਨ ਨਾ ਦਿੰਦੇ, ਅੱਜ ਨਾ ਕੋਈ ਮੰਦਰ ਸੰਖ ਬੋਲਦਾ ਕਿਸੇ ਮੰਦਰ 'ਚ, ਨਾ ਕਿਸੇ ਦੇ ਜਨੇਊ ਹੁੰਦਾ, ਸਾਰਿਆਂ ਦਾ ਨਾਮ ਦੀਨ ਅਤੇ ਮੁਹੰਮਦ ਹੋਣਾ ਸੀ। ਸੋ ਹਿੰਦੁਸਤਾਨ ਦਾ ਨਕਸ਼ਾ ਹੋਰ ਹੋਣਾ ਸੀ। ਸੋ ਇਹ ਅਹਿਸਾਨ ਭਾਰਤ ਵਰਸ਼ 'ਤੇ ਗੁਰੂ ਮਹਾਰਾਜ ਨੇ ਮੁੱਢ ਬੰਨਿਆ, ਅਤੇ ਗੁਰੂ ਦਸਵੇਂ ਪਾਤਸ਼ਾਹ ਨੇ ਚਾਰੇ ਸਾਹਿਬਜ਼ਾਦੇ ਸਾਰਾ ਪਰਿਵਾਰ ਇਸੇ ਲਾਈਨ ਦੇ ਉੱਤੇ ਬਲੀਦਾਨ 'ਤੇ ਲਾ ਤਾ, ਅਤੇ ਹਿੰਦੁਸਤਾਨ ਦੀ ਪੱਤ ਰੱਖ ਲਈ। ਸਾਰੇ ਬੋਲ ਕੇ ਪੜ੍ਹੋ ਅਹਿਸਾਨ। ਬਾਬਾ ਬਾਬਾ ਬਈ ਸੀਸ ਦੇ ਕੇ ਹਿੰਦ ਰੱਖ ਲਈ।
ਸਿਖਰ ਫੋੜ ਦਲੀਸ ਸਿਰ ਪ੍ਰਭ ਕੀਓ ਪਿਆਨ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂੰ ਆ। ਸਾਰੇ ਸੰਸਾਰ ਦੇ ਇਤਿਹਾਸ 'ਚ ਐਸੀ ਕਿਰਿਆ ਕਿਸੇ ਦੀ ਨਹੀਂ ਹੈ। ਲੜਾਈਆਂ ਤਾਂ ਮਹਾਂਪੁਰਸ਼ਾਂ ਨੇ ਪੂਰਨ ਪੁਰਸ਼ਾਂ ਨੇ ਬਹੁਤ ਯੁੱਧ ਕੀਤੇ, ਕੁਰਬਾਨੀਆਂ ਵੀ ਕੀਤੀ। ਸ਼੍ਰੀ ਰਾਮ ਚੰਦਰ ਜੀ ਦਾ ਯੁੱਧ ਰਾਵਣ ਨਾਲ ਹੋਇਆ, ਪਰ ਕਾਰਨ ਸੀਤਾ ਜੀ ਸੀ। ਮਹਾਂਭਾਰਤ ਦਾ ਬੜਾ ਭਿਆਨਕ ਯੁੱਧ ਹੋਇਆ, ਕ੍ਰਿਸ਼ਨ ਮਹਾਰਾਜ ਨੇ ਗਾਈਡ ਕਰੇ। ਉੱਧਰ ਸ਼੍ਰੀ ਰਾਮ ਚੰਦਰ ਜੀ ਦਾ, ਇੱਧਰ ਕ੍ਰਿਸ਼ਨ ਮਹਾਰਾਜ ਦਾ ਯੁੱਧ ਹੋਇਆ। ਦ੍ਰੌਪਦੀ ਤੋਂ ਝਗੜਾ ਪਿਆ, ਪਾਪ ਦਾ ਖਾਤਮਾ ਕਰਨ ਵਾਸਤੇ ਯੁੱਧ ਕਰਾਇਆ ਗਿਆ। ਇਸੇ ਤਰ੍ਹਾਂ ਹੋਰ ਵੱਡੇ ਮਹਾਂਪੁਰਸ਼ ਸੰਸਾਰ ਦੇ ਇਤਿਹਾਸ 'ਚ ਕਿਤੇ ਨਹੀਂ ਆਏਗਾ ਵੀ ਦੂਸਰੇ ਦੇ ਧਰਮ ਨੂੰ ਰੱਖਣ ਵਾਸਤੇ ਸੁਪਰੀਮ ਸੈਕਰੀਫਾਈਸ ਦਿੱਤੀ ਹੋਵੇ। ਸੋ ਇਹ ਮਹਾਰਾਜ ਕਹਿੰਦੇ ਨੇ, ਠੀਕਰ ਫੋਰ ਦਲੀਸ ਪ੍ਰਾਪੁਰ ਕੀਓ ਪਿਆਨ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂੰ। ਤੇਗ ਬਹਾਦਰ ਕੇ ਚੰਤ ਪਇਓ ਜਾਂ ਕੁਛ ਹੋ, ਇੱਕ ਬੰਦਾ ਨਾ ਹਿੰਦੂ ਨਾ ਮੁਸਲਮਾਨ, ਜਗਤ ਵਿੱਚ ਸਾਰੇ ਹੀ ਆ ਗਏ। ਇਹ ਸਾਰਿਆਂ ਦੇ ਹਿਰਦੇ 'ਚ ਸ਼ੋਕ ਹੋ ਗਿਆ ਕਿ ਬਹੁਤ ਮਾੜੀ ਗੱਲ ਹੋਈ ਆ, ਬਹੁਤ ਬੁਰੀ ਗੱਲ। ਗੁਰੂ ਤੇਗ ਬਹਾਦਰ ਸਾਹਿਬ ਵਰਗੇ ਜਿਨ੍ਹਾਂ ਦੇ ਉੱਤੇ ਹਜ਼ਾਰਾਂ ਮੁਸਲਮਾਨਾਂ ਨੂੰ ਅਕੀਦਤ ਸ਼ਰਧਾ ਸੀ ਪੂਰੀ, ਉਹ ਵੀ ਰੋਂਦੇ ਨੇ, ਹਿੰਦੂਆਂ ਨੇ ਤਾਂ ਰੋਣਾ ਹੀ ਸੀ। ਜਗਤ ਨੂੰ ਸ਼ੋਕ ਹੋ ਗਿਆ, ਹਾਏ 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 ਸਭ ਜਗ ਪਏ। ਅਤੇ ਉੱਧਰਲੇ ਪਾਸੇ ਜੈ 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 ਸੁਰ ਲੋਕ, ਦੇਵਤਿਆਂ ਦੇ ਮੰਡਲ ਵਿੱਚ ਜੈ ਜੈ ਹੋ ਰਹੀ ਹੈ, ਜਿੱਥੋਂ ਜਾ ਰਹੇ ਨੇ ਜੈ ਜੈਕਾਰ ਹੁੰਦੀ ਚਲੀ ਜਾ ਰਹੀ ਹੈ ਆਪਣੇ ਘਰ ਨੂੰ ਨਿਰੰਕਾਰ ਦੇ ਦੇਸ਼ 'ਚ, ਅਤੇ ਜੈ ਜੈਕਾਰ ਹੁੰਦੀ ਤਾਂ ਚਲੀ ਜਾ ਰਹੀ। ਤਿਲਕ ਜੰਝੂ ਰਾਖਾ ਪ੍ਰਭ ਤਾਂ ਕਾ, ਕਾਰਨ ਵੀ ਲਿਖਤਾ ਮਹਾਰਾਜ ਨੇ, ਕਿਉਂਕਿ ਬਾਅਦ ਵਿੱਚ ਬੜੇ ਇਤਿਹਾਸ ਗਲਤ ਆਏ ਨੇ। ਇਹ ਗੁਲਾਮ ਦੀਨ ਨੇ ਲਿਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਡਾਕੇ ਮਾਰ ਦਿੰਦੇ ਤਾਂ ਫੜ ਕੇ ਉਹਨਾਂ ਨੂੰ ਸਜ਼ਾ ਦੇਤੀ। ਉਹ ਕਈ ਸਾਡੇ ਇਤਿਹਾਸਕਾਰਾਂ ਨੇ ਨਕਲ ਕਰਤੀ, ਉਹਦੀ ਬੜਾ ਰੌਲਾ ਪਿਆ ਸੀ। ਆ ਇੱਕ ਪੰਜਾਬੀ ਯੂਨੀਵਰਸਿਟੀ ਦਾ ਪ੍ਰੋਫੈਸਰ ਸੀ, ਉਹਨੇ ਵੀ ਲਿਖ ਮਾਰਿਆ। ਸੋ ਮਹਾਰਾਜ ਆਪਣੇ ਹੱਥ ਨਾਲ ਲਿਖਦੇ ਨੇ ਜਦੇ ਵੀ, ਉਹਨਾਂ ਦੀ ਕਾਰਨ ਇਹ ਸੀ, ਤਿਲਕ ਜੰਝੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਕਲੂ ਮੈਂ ਸਾ, ਸਾਧਨ ਹੇਤ ਇਤੀ ਜਿਨ ਕਿਰੀ, ਸੀਸ ਦੀਆ ਪਰ ਸੀ ਨਾ ਉਹ ਕਿਰੀ। ਸੋ ਇਸ ਤਰ੍ਹਾਂ ਧਰਮ ਹੇਤ ਸਾਕਾ ਜਿਨ ਕੀ ਆ, ਸੀਸ ਦੀਆ ਪਰ ਸਿਰ ਨਾ ਦੀਆ, ਨਾਟਕ ਚੇਟ ਕੀਏ ਕੁਲ ਕਵਾਜਾ, ਪ੍ਰਭ ਲੋਗਨ ਕੋ ਆਵਤ ਲਾਗੇ। ਸੋ ਇਸ ਤਰ੍ਹਾਂ ਨਾਲ ਸਾਧ ਸਿੰਘ ਜੀ, ਇਹ ਮਹਾਨ ਦਿਨ ਇਕੱਲਾ ਸਿੱਖਾਂ ਵਾਸਤੇ ਕੋਈ ਮਹੱਤਤਾ ਨਹੀਂ ਰੱਖਦਾ, ਨਾ ਇਕੱਲੇ ਹਿੰਦੁਸਤਾਨ ਵਾਸਤੇ ਰੱਖਦਾ, ਇਹ ਤਾਂ ਸਾਰੀ ਦੁਨੀਆ ਦਾ ਸਾਂਝਾ ਦਿਨ ਹੈ। ਜਿਸ ਦਿਨ ਇੱਕ ਐਸਾ ਕੌਤਕ ਹੋਇਆ ਕਿ ਬਗਾਨੇ ਧਰਮ ਵਾਸਤੇ ਸ਼ਹੀਦੀ ਦਿੱਤੀ ਗਈ, ਭਾਵੇਂ ਉਹ ਤੋਂ ਬਾਅਦ ਅਸੀਂ ਬਦਲਾ ਭਾਲਦੇ ਸੀ ਵੀ ਪਹਾੜੀ ਰਾਜੇ ਗੁਰੂ ਮਹਾਰਾਜ ਦੇ ਨਾਲ ਮੇਲ ਰੱਖਦੇ ਅਤੇ ਫੌਜਾਂ ਨਾ ਚਾੜਦੇ, ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦਾ ਕਾਰਨ ਨਾ ਬਣਦੇ। ਪਰ ਸੰਸਾਰ ਤਾਂ ਐਸੇ ਤਰ੍ਹਾਂ ਦਾ ਹੈ। ਗੁਰੂ ਛੇਵੇਂ ਪਾਤਸ਼ਾਹ ਨੂੰ 52 ਰਾਜਿਆਂ ਨੂੰ ਗੁਰੂ ਛੇਵੇਂ ਪਾਤਸ਼ਾਹ ਨੇ ਕੈਦ 'ਚੋਂ ਕੱਢ ਕੇ, ਉਮਰ ਕੈਦ 'ਚੋਂ ਕੱਢ ਕੇ ਮੁੜ ਕੇ ਗੱਦੀਆਂ 'ਤੇ ਬਿਠਾਇਆ, ਪਰ ਕਿੰਨੇ ਕੁ ਸੀਗੇ ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਸਹਾਇਤਾ ਕਰੀ, ਕਿੰਨੇ ਕੁ ਉਹਨਾਂ ਦੇ ਆਪਣੇ ਬੰਦੇ ਸੀਗੇ ਜਿਨ੍ਹਾਂ ਦੇ ਕੋਲ ਜਾਂਦੇ ਨੇ ਕਹਿੰਦੇ ਦਰਵਾਜ਼ਾ ਨਹੀਂ ਜੀ ਖੁੱਲ੍ਹ ਸਕਦਾ, ਦੂਜੇ ਪਾਸੇ ਇਸਲਾਮ ਵਾਲੇ ਨੇ। ਕਿਉਂ ਮੈਂ ਇਹ ਬੇਨਤੀ ਤਾਂ ਕਰ ਰਿਹਾ ਕਿ ਸਾਡੇ ਮਨਾਂ 'ਚ ਘਿਰਨਾ ਹੋ ਜਾਂਦੀ ਹੈ ਵੀ ਪਤਾ ਨਹੀਂ ਮੁਸਲਮਾਨ ਮਾੜਾ, ਨਾ ਮੁਸਲਮਾਨ ਨਹੀਂ ਮਾੜਾ, ਰਾਜ ਮਾੜਾ ਹੁੰਦਾ, ਬੰਦਾ ਕੋਈ ਮਾੜਾ ਨਹੀਂ ਹੁੰਦਾ। ਮੁਸਲਮਾਨ ਨੇ ਜਿੰਨੀ ਮਦਦ ਗੁਰੂ ਦਸ਼ਮੇਸ਼ ਪਿਤਾ ਦੀ ਕੀਤੀ ਹੈ, ਹਰ ਸੰਕਟ ਦੇ ਵਿੱਚ ਕਿਤੇ ਮੰਜੇ ਚੱਕ ਕੇ ਚੱਕੀ ਫਿਰਦੇ ਨੇ, ਕਿਤੇ ਗਵਾਹੀਆਂ ਦਿੰਦੇ ਨੇ। ਨਿਹੰਗ ਖਾਨ ਵਾਲਾ ਆਪਣੇ ਕਿਲੇ ਵਿੱਚ ਲੈ ਕੇ ਮਰਨ ਮਾਰਨ ਨੂੰ ਤਿਆਰ ਹੋ ਜਾਂਦਾ ਹੈ। ਰਾਏਕੋਟ ਵਾਲਾ ਜਿਹੜਾ ਮੀਰ ਕੱਲਾ ਸੀ ਮੁਸਲਮਾਨ, ਉਹ ਜ਼ੋਰ ਲਾ ਰਿਹਾ ਨਵਾਬ ਸੁਰੰਗ ਦਾ ਵੀ ਮੈਨੂੰ ਗੁਰੂ ਗੋਬਿੰਦ ਸਿੰਘ ਫੜਾ ਦੇ, ਨਹੀਂ ਫੜਾਇਆ। ਅੱਜ ਕਿਸੇ ਦੀ ਜ਼ਰੂਰਤ ਹੈ ਵੀ ਆਪਣੇ ਵੱਡੇ ਰਾਜ ਦੇ, ਸੈਂਟਰ ਦੇ ਰਾਜ ਦੇ ਖਿਲਾਫ਼ ਕੋਈ ਗੱਲ ਕਰ ਲਏ। ਇਹ ਉਹੀ ਸੀਗੇ ਉਹਨਾਂ ਦਾ, ਇਸ ਤਰ੍ਹਾਂ ਨਾ ਰਿਜੈਕਟ ਕਰੋ ਵੀ ਇਸਲਾਮ ਵਾਲੇ ਮਾੜੇ ਸੀ, ਨਾ ਉਹਨਾਂ 'ਚ ਵੀ ਬੜੇ ਗੁਣ ਨੇ, ਬਹੁਤ ਬੰਦੇ ਸੋਹਣੇ ਨੇ, ਹਿੰਦੂਆਂ 'ਚ ਵੀ ਬਹੁਤ ਸੋਹਣੇ ਨੇ। ਅਤੇ ਬੰਦਾ ਜਿੱਥੇ ਚੰਗਾ ਉਹ ਸਾਰਿਆਂ ਦੇ ਵਿੱਚ ਹੈ, ਇੱਕਦਮ ਕੌਮ ਨੂੰ ਰਿਜੈਕਟ ਕਰ ਦੇਣਾ 2-4-10 ਬੰਦਿਆਂ ਦੀ ਗਲਤੀ 'ਤੇ, ਉਹ ਗੱਲ ਗਲਤ ਹੋਇਆ ਕਰਦੀ ਹੈ। ਸੋ ਸਮਾਂ ਹੁਣ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਮੈਂ ਪਹਿਲਾਂ ਚਲੇ ਗਿਆ ਸੀ, 1 ਵਜੇ ਤੋਂ ਬਾਅਦ ਸ਼ੁਰੂ ਹੋਇਆ ਸੀ, ਫਿਲਮ ਬਣਨੀ ਸੀ, ਅਧੂਰਾ ਮੇਰੇ 'ਤੇ ਛੱਡਿਆ ਨਹੀਂ ਗਿਆ, ਅਤੇ ਮੈਨੂੰ ਮਾਫ਼ ਕਰਿਓ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ।
ਜਿਹੜੇ ਪ੍ਰੇਮੀਆਂ ਨੇ ਦੂਰ ਜਾਣਾ ਸਿੱਧੇ ਹੀ ਪ੍ਰਸ਼ਾਦਾ ਸ਼ਬਦੀ ਸਾਰ ਚਲੇ ਜਾਓ, ਲੋਕਲਾਂ ਨੂੰ ਕੋਈ ਫਰਕ ਨਹੀਂ ਪੈਂਦਾ, ਹੁਣ ਸਾਰੇ ਪ੍ਰੇਮੀ ਆਨੰਦ ਸਾਹਿਬ ਚ ਬੋਲੋ। ਰਾਮ ਕਲੀ ਮਹੱਲਾ ਤੀਜਾ ਆਨੰਦ ਕਿਉਂ ਕਾ ਸਤਿਗੁਰ ਪ੍ਰਸਾਦ ਸਾਰ ਨਾ ਖੁੱਲ ਕੇ ਬਜਾ